चित वृत्तियां एकाग्र करो, नेत्रां दे नाल गुरु सूर दा ध्यान करो, कन्नां दे नाल बाणी सरवण करो, बुद्धि दे नाल विचार के हिरदे च धारण करो। जदों वारी आवे तां गज वज के शब्द च बोलण दा जतन करो। सिधियां धारणा ने सब दे समझ आ जांदियां। पिछले कई दिनां तों गुरु ग्रंथ साहिब महाराज जी का जो सिद्धांत है, श्रोमणी सिद्धांत, जिस दे अंदर सब कुछ आ जाता, वह है कि सेवा करनी ते सिमरन करना। ये दोहां चीजां दे नाल सारे ही प्रॉब्लम हल हो जाते हैं। कोई भी ऐसा नहीं रहिंदा जो बकाया बच जाए, क्योंकि नाम जपन नाल अज्ञान का नाश हो जाता है, पंज भरम नाश हो जाते ने, पंज कलेशां का नाश हो जाता है, चित वृत्तियां एकाग्र हो जाती हैं, ते सारे दुखां तो वरी हो के परम आनंद दे विच लीन हो जाता है, जो इस जीव का परम मनोरथ है। सेवा इहदी सहायता करती है। सो सेवा करन दे नाल इत्थे भी माण ते दरगाह विच भी माण। सो मैं पिछले दो दिनां तों नाम दी बात कर रहा, क्योंकि नाम ही है गुरु नानक के कर केवल नाम। बाकी जे कोई होर इधरलियां उधरलियां गल्लां करे, वो कोई बहुतियां नहीं होंदियां, शरीर नाल संबंध रखण वालियां होया करदियां, वी तूं इहो जिहा कपड़ा ना पा, इहो जिहा जोड़ा ना पा। वो तो महाराज ने कह दिता, दस दिता भी जे तो नाम नाल लिव लगी रहिंदी है सब कुछ मुबारक, जे नाम दे नालों सुरत टुटदी है तो चाहे पाटे च कपड़े पाए हुए ने, नंगे पैनी फिरदा है, फिर कुछ भी नहीं है। नाम बड़ी बहुत बड़ी चीज है, जे साडी समझ किते आ जावे ना नाम की है। अभी मैं बेनती करदा कि नाम नहीं समझ आउंदा, कोई बिरला पुरश है, हो सकता भी लख च एक बंदा हो जिन्हू नाम की समझ पै जाए, बाकी नहीं पैंदी, क्योंकि नाम चीज हो रहा है। महाराज ने दस दिता कि नौने अमृत प्रभ का नाम देही मैं इसका विश्राम। जिथे टकाया हुआ नाम है ना साडे हिरदे दे अंदर, साडे शरीर दे अंदर, उस थान दे उते सुन समाध अनत है नाथ। उथे कोई फुरना नहीं है, कोई वाशना नहीं है। जदों वाशनावां नूं फतेह कर लैंदा बंदा, उस वेले उस मंडल दे विच प्रवेश करदा जिन्हों नाम दा मंडल कहिंदे ने। कह ना जाइए चार्ज विश्वास दस्या नहीं जांदा, इन्ना आनंद है, लिमिटलैस आनंद है। तो फिर सानू असी कहना जी फलाने तो नाम लै लिया, नाम लै लिया प्यारिया, फिर तां तूं राजिआं दा राजा चाहीदा। जिसनू बख्शे सिव सलाह नानक पातशाही पातशाह, जिस नाम हृदय सोई बड राजा, सब तो बड़ा राजा वह है जिदे हिरदे च नाम। ओदा कहना दरगाह मनदी है, जांगा गया दरगाह चले, देवते मनदे ने, खुशी नाल सेवा करदे ने। ये तो बहुत वड्डी चीज होई नाम। नाम दे विचे महाराज कहिंदे जिहड़ा तू दौड़िया फिरदा ना देसां प्रदेसां च पैसे वास्ते, बल छल करदा है, कपट करदा है, धोखे दिंदा है, ये कोई बात नहीं है। जे तेरे हिरदे च नाम बस जावे तां जिहड़ियां शक्तियां ने नवनिधि 18 सिद्धि, सिद्धियां कहना सिखाला है भी। हां जी रिद्धियां सिद्धियां करदा, रिद्धि सिद्धि तक पहुंचना ही बड़ा औखा है। रिध सिद्ध जा को फुरे ताके बड़भागा, वड्डियां भागां वाला जिन्हों फुर जावे। दो तरह की होंगी है, एक तो शब्दां दे चले कट कट के लैना पहुंचना, वह तो मजूर बंदा होया करदा। एक नहीं दात आपसते जो पाई है, नानक सा करामात साहिब टुटे जो मिले। जिहड़ी वाहगुरु टुट के दे दे वह शक्ति होया करदी है। जिहड़े चले कट कट के आदमी करदा है और लिमिट विच हुंदी है, अनलिमिटेड नहीं हुंदी, भंडारा मुक जांदा। एक बारी महाराज जी दे पास दवलान एक प्रेमी बैठा, मैं आया बाहरों,
ਦੂਰੋਂ ਆਇਆ ਸੀ ਤੇ ਮੈਂ ਦੇਖਿਆ ਵੀ ਬਹੁਤ ਬਰਾਗ ਕਰ ਰਿਹਾ, ਹੰਝੂ ਉਹਦੇ ਸਾਂਭੇ ਨਾ ਜਾਣ। ਮਹਾਰਾਜ ਜੀ ਬੈਠੇ ਨੇ ਕੁਰਸੀ ਤੇ, ਉਹ ਰੋ ਹੀ ਜਾਂਦਾ। ਜਦੋਂ ਚਲਿਆ ਗਿਆ ਤਾਂ ਮੈਂ ਬੇਨਤੀ ਕਰੀ, ਮਹਾਰਾਜ ਸਾਨੂੰ ਤਾਂ ਇਹੋ ਜਿਹਾ ਬਰਾਗ ਹੈ ਨਹੀਂ, ਕਿੰਨੇ ਬਰਾਗੀ ਪੁਰਸ਼ ਤੁਹਾਡੇ ਕੋਲ ਆਉਂਦੇ ਨੇ, ਕਵੀ ਤਾਂ ਅਸੀਂ ਤੁਹਾਡੇ ਨੇੜੇ ਰਹਿੰਦੇ ਹਾਂ, ਜੀ ਭਰਿਆ ਰਹਿੰਦਾ, ਪਰ ਇਹ ਤਾਂ ਬਹੁਤ ਬਰਾਗ ਕਰਦੇ ਨੇ। ਮਹਾਰਾਜ ਮੁਸਕਰਾ ਪਏ, ਕਹਿੰਦੇ ਬਰਾਗ? ਮੈਂ ਕਿਹਾ ਹਾਂ ਜੀ। ਕਹਿੰਦੇ ਨਹੀਂ ਤੈਨੂੰ ਨਹੀਂ ਪਤਾ। ਕਹਿੰਦੇ ਇਹ ਪ੍ਰੇਮੀ ਆਪਣੇ ਰਾੜੇ ਸਾਹਿਬ ਸੇਵਾ ਕਰਿਆ ਕਰਦਾ ਸੀ, ਬਰਤਨ ਮਾਂਜਦਾ ਹੁੰਦਾ। ਸੇਵਾ ਕੋਈ ਕਰਕੇ ਦੇਖ ਲਓ, ਸੇਵਾ ਦੇ ਵਿੱਚੋਂ ਸਿੱਧੀਆਂ ਆਪੇ ਹੀ ਪੈਦਾ ਹੋ ਜਾਂਦੀਆਂ ਨੇ, ਬਿਮਾਰੀਆਂ ਆਪੇ ਹੀ ਰਾਜੀ ਹੋਣ ਲੱਗ ਜਾਂਦਾ ਬੰਦਾ, ਬਗੈਰ ਦਵਾਈ ਤੇ। ਪਰਚਾਈਆਂ ਹੋਈਆਂ ਬਾਤਾਂ ਸਾਡੀਆਂ ਸਾਰੀਆਂ। ਉਹ ਵਿਸ਼ਵਾਸ ਨਾਲ ਚਾਹੀਦਾ, ਐ ਨਹੀਂ ਬਈ ਇਹਦਾ ਅੰਤ ਵਾਰਾ ਲਵੇ ਓੜ ਲਵੇ, ਨਹੀਂ, ਨਾਲ ਵਿਸ਼ਵਾਸ ਚਾਹੀਦਾ। ਜੇ ਵਿਸ਼ਵਾਸ ਨਹੀਂ ਹੈ ਤਾਂ ਗੱਲ ਨਹੀਂ ਬਣਿਆ ਕਰਦੀ, ਕਿਉਂਕਿ ਵਿਸ਼ਵਾਸ ਬੜੀ ਜ਼ਰੂਰੀ ਚੀਜ਼ ਹੈ। ਕਹਿੰਦੇ ਬਰਤਨ ਮਾਂਜਦਾ ਹੁੰਦਾ ਤੇ ਇਹਦੇ ਵਿੱਚ ਤਿੰਨ ਸਿੱਧੀਆਂ ਪ੍ਰਬਲ ਹੋ ਗਈਆਂ, ਪਤਾ ਲੱਗ ਜਾਂਦਾ ਹੁੰਦਾ ਬੰਦੇ ਨੂੰ ਕੁਛ ਹੋਰ ਤਰ੍ਹਾਂ ਉਹਦੇ ਸਰੀਰ ਵਿੱਚ ਕੁਛ ਤਬਦੀਲੀ ਆ ਜਾਂਦੀ ਹੈ, ਕੁਛ ਹੋਰ ਤਰ੍ਹਾਂ ਹੁੰਦਾ, ਦੱਸਿਆ ਨਹੀਂ ਜਾਂਦਾ। ਕਹਿੰਦੇ ਇਸ ਨੂੰ ਪਤਾ ਲੱਗ ਗਿਆ ਵੀ ਮੇਰੇ 'ਚ ਵਾਕ ਸਿੱਧੀ ਆ ਗਈ, ਇੱਕ ਅੱਧਾ ਵਾਕ ਕਰਦਾ, ਦੋ ਕਰਦੇ, ਚਾਰ ਕਰਦੇ, ਲੋਕਾਂ ਨੇ ਕਿਹਾ ਜੀ ਤੁਹਾਡੀ ਗੱਲ ਪੂਰੀ ਹੋ ਗਈ ਜਿਹੜੀ ਤੁਸੀਂ ਕਹੀ ਸੀ, ਪਤਾ ਲੱਗ ਜਾਂਦਾ ਮੇਰੇ 'ਚ ਤਾਂ ਵਾਕ ਸਿੱਧੀ ਆ ਗਈ। ਦੂਜਾ ਪ੍ਰੇਰਨਾ ਸ਼ਕਤੀ ਆ ਗਈ, ਜਿਹਨੂੰ ਯਾਦ ਕਰਿਆ ਕਰੇ ਦੂਏ ਦਿਨ ਆ ਜਾ ਕਰੇ ਜਾਂ ਜਦੇ ਹੀ ਆ ਜਾ ਕਰੇ। ਤੀਸਰਾ ਥੋੜ੍ਹੀ ਥੋੜ੍ਹੀ ਅੰਤਰਜਾਮਤਾ ਆ ਗਈ, ਗੱਲ ਬੁੱਝ ਲਿਆ ਕਰੇ। ਮਹਾਰਾਜ ਜੀ ਤਾਂ ਛੁੱਟੀ ਲੈ ਲਈ, ਕਹਿਣ ਲੱਗਿਆ ਵੀ ਮੈਂ ਮਹਾਰਾਜ ਮੈਨੂੰ ਆਗਿਆ ਦੇਵੋ, ਅਤੇ ਆਪਣੇ ਜ਼ਿਲ੍ਹੇ 'ਚ ਲੈ ਗਿਆ, ਇੱਧਰ ਸੰਗਰੂਰ ਸੀ ਉਹਦਾ, ਉੱਥੇ ਚਲਿਆ ਗਿਆ, ਖੇਤ ਦੇ ਵਿੱਚ ਕੁਟੀਆ ਬਣਾ ਲਈ, ਬਣਾਉਣ ਦੇ ਨਾਲ ਸੰਗਤਾਂ ਆਉਣ ਲੱਗ ਗਈਆਂ। ਸੰਗਤਾਂ ਦੇ ਵਿੱਚ ਬਹੁਤ ਘੱਟ ਬੰਦੇ ਨੇ ਜਿਹੜੇ ਆਪਣਾ ਰੂਹਾਨੀ ਆਪਣਾ ਪਰਮਾਰਥ ਸਿੱਧ ਕਰਨਾ ਚਾਹੁੰਦੇ ਨੇ, ਬਹੁਤ ਘੱਟ ਹੁੰਦੇ ਨੇ, ਰੇਅਰ ਹੁੰਦੇ ਨੇ, ਬਿਲਕੁਲ ਹੀ ਘੱਟ। ਜਿਹੜੇ ਆਪਣਾ ਵਿਹਾਰ ਸਿੱਧ ਕਰਨਾ ਚਾਹੁੰਦੇ ਹੈ ਉਹ ਦਰਜਣਾ ਦੀਆਂ ਦਰਜਣਾ, ਸੈਂਕੜਿਆਂ ਦੇ ਸੈਂਕੜੇ ਹੁੰਦੇ ਨੇ। ਕੋਈ ਬਿਮਾਰ ਹੈ, ਕਿਸੇ ਦਾ ਕੰਮ ਨਹੀਂ ਬਣ ਰਿਹਾ, ਕਿਸੇ ਨੂੰ ਕੋਈ ਔਕੜ ਹੈ, ਕਿਸੇ ਦੀਆਂ ਮੱਝਾਂ ਬਿਮਾਰ ਨੇ ਦੁੱਧ ਦਿੰਦੀਆਂ ਨਹੀਂ ਹੈ, ਕਿਸੇ ਬੱਚੇ ਨੂੰ ਨਜ਼ਰ ਲੱਗ ਗਈ, ਕੋਈ ਬੱਚਾ ਪੜ੍ਹਦਾ ਨਹੀਂ, ਕਿਤੇ ਥੋੜ੍ਹੇ ਪ੍ਰੋਬਲਮ ਨੇ ਆਪਾਂ ਨੂੰ। ਉਹ ਸੰਤਾਂ ਕੋਲ ਸਹਿ ਸਵਾਲ ਹੁੰਦੀ ਹੈ, ਇਹ ਕੋਈ ਬਾਤ ਨਹੀਂ ਹੋਇਆ ਕਰਦੀ। ਸੋ ਉਹ ਉਸ ਤਰ੍ਹਾਂ ਦੇ ਲੋਕ ਆਉਣ ਲੱਗ ਗਏ। ਆਉਣ ਦੇ ਨਾਲ ਕੀ ਹੋਇਆ, ਹੌਲੀ ਹੌਲੀ ਜਿਹੜਾ ਭੰਡਾਰਾ ਸੀ ਸੇਵਾ ਦਾ ਉਹ ਖਤਮ ਹੋ ਗਿਆ। ਉਹਦੇ ਬਾਅਦ ਆਪਣੇ ਆਪ 'ਚ ਘਾਟਾ ਪੈ ਗਿਆ, ਦਿਲ ਥੱਲੇ ਨੂੰ ਚਲਿਆ ਗਿਆ, ਨਰਵਸ ਸਿਸਟਮ ਜਿਹੜਾ ਸੀ ਡਾਊਨ ਹੋ ਗਿਆ, ਉਦਾਸ ਰਹਿਣਾ ਸ਼ੁਰੂ ਕਰਤਾ ਵੀ ਮੇਰਾ ਤਾਂ ਕੁਛ ਨਾ ਬਣਿਆ, ਵਚਨ ਮੇਰਾ ਹੁੰਦਾ ਨਹੀਂ ਹੁਣ ਪੂਰਾ, ਵੀ ਮੈਂ ਨੱਠ ਜਾ ਹੁਣ ਇੱਥੋਂ। ਸੋ ਕਹਿੰਦੇ ਬੇਨਤੀ ਕਰਦਾ ਸੀ ਆ ਕੇ, ਰੋਂਦਾ ਸੀ ਬਹੁਤ, ਸਾਡੇ ਖੇੜੇ ਪਿਆ ਹੋਇਆ ਸੀ ਵੀ ਮਹਾਰਾਜ ਮੈਨੂੰ ਹੋਰ ਨਹੀਂ ਦੇਣਾ ਤਾਂ ਜਿਹੜੀਆਂ ਤਿੰਨ ਸੀਗੀਆਂ ਸ਼ਕਤੀਆਂ ਉਹ ਤਾਂ ਮੈਨੂੰ ਦੇ ਦਿਓ। ਕਹਿੰਦੇ ਆਹ ਸੀ ਤੂੰ ਕਹਿੰਦਾ ਪ੍ਰੇਮ ਕਰਦਾ ਸੀ। ਉਹ ਸੇਵਾ ਕਰਨ ਦੇ ਨਾਲ ਸਹਿਸ ਵਾਏ ਚੀਜ਼ਾਂ ਆ ਜਾਇਆ ਕਰਦੀਆਂ, ਨਾਮ ਜਪਣ ਨਾਲ ਤਾਂ ਕੋਈ ਹਿਸਾਬ ਕਿਤਾਬ ਨਹੀਂ ਰਹਿੰਦਾ। ਇਹ ਤਾਂ ਹੈ ਦੁਨੀਆਂ ਦੀਆਂ ਬਾਤਾਂ, ਜਿਹੜੀ ਅੰਦਰਲੀ ਬਾਤ ਹੈ ਉਹ ਹੋਰ ਹੋਇਆ ਕਰਦੀ ਹੈ। ਸੋ ਮਹਾਰਾਜ ਕਹਿੰਦੇ ਨਾਮ ਹੈ ਤੇਰੇ ਅੰਦਰ, ਤਲਾਸ਼ ਕਰ ਲੈ ਜੇ ਤੇਤੇ ਹੁੰਦਾ ਇੱਕ ਵਾਰੀ ਸਾਨੂੰ ਸਮਝ ਪੈ ਜਾਂਦੀ ਹੈ ਕੁਛ ਸਾਖੀਆਂ ਸੁਣ ਕੇ ਕਿ ਗੱਲ ਕਿਸ ਤਰ੍ਹਾਂ ਹੋ ਸਕਦੀ ਹੈ, ਕਿਉਂਕਿ ਸਾਖੀਆਂ ਜਿਹੜੀਆਂ ਉਹ ਕਵਰ ਹੁੰਦਾ ਹੈ, ਉਹਨਾਂ ਚੀਜ਼ਾਂ ਨੂੰ ਸਮਝਾਉਣ ਵਾਸਤੇ ਦ੍ਰਿਸ਼ਟਾਂਤ ਹੋਇਆ ਕਰਦਾ। ਐਗਜੈਕਟਲੀ ਤਾਂ ਬਹੁਤ ਘੱਟ ਹੁੰਦਾ, ਲੇਕਿਨ ਹਿਊਮਨ ਸਾਈਕੋਲੋਜੀ ਨੂੰ ਡੀਲ ਕਰਨ ਵਾਸਤੇ ਉਹ ਚੀਜ਼ਾਂ ਮਹਾਂਪੁਰਸ਼ਾਂ ਨੇ ਮੋਟੀ ਬੁੱਧੀ ਨੂੰ ਸਮਝਾਉਣ ਵਾਸਤੇ ਪ੍ਰਚਲਿਤ ਕੀਤੀਆਂ ਹੋਈਆਂ। ਕਿ ਇੱਕ ਰਾਜਾ ਸੀ, ਉਹਦੇ ਔਲਾਦ ਨਹੀਂ ਸੀ ਅਤੇ ਉਸਨੇ ਇੱਕ ਬਹੁਤ ਵੱਡੀ ਸੈਰਗਾਹ ਬਣਾਈ ਹੋਈ ਸੀ, ਜਿਹਦੇ ਵਿੱਚ ਇੱਕ ਬਹੁਤ ਵੱਡੀ ਸੈਂਕੜੇ ਅਤੇ ਹਜ਼ਾਰਾਂ ਭੁੱਲ ਭੁਲਾਈਆਂ ਬਣਾਈਆਂ ਹੋਈਆਂ ਸੀ, ਝੀਲਾਂ ਸੀ, ਬਾਗ ਸੀ ਅਤੇ ਬੜੇ ਬੜੇ ਜੰਗਲ ਸੀ।
ਤੇ ਉਸਨੇ ਐਲਾਨ ਕਰਤਾ ਕਿ ਮੈਂ ਆਪਣੀ ਸੈਰਗਾਹ ਦੇ ਵਿੱਚ ਛੁਪਾਂਗਾ 10 ਵਜੇ। 10 ਵਜੇ ਗੇਟ ਖੁੱਲ ਜਾਏਗਾ ਤਾਂ ਜਿਹੜਾ ਮੈਨੂੰ ਟੋਲ ਲਏਗਾ ਉਸ ਨੂੰ ਮੈਂ ਤਖ਼ਤ ਤੇ ਬਿਠਾ ਦਾਂਗਾ। ਸਾਰਿਆਂ ਦੇ ਅੰਦਰ ਹੋ ਗਿਆ, ਡੌਂਡੀ ਪਿੱਟੀ ਗਈ ਤੇ ਪਬਲਿਸਿਟੀ ਕੀਤੀ ਗਈ। ਰਾਤ ਨੂੰ ਇਹ ਲਾਈਨਾਂ ਲੱਗ ਗਈਆਂ ਵੀ ਮੈਂ ਪਹਿਲਾਂ ਖੜਾ ਜਾ ਕੇ, ਰਾਜਾ ਕੀ ਪਤਾ ਮੈਨੂੰ ਇਹ ਲੱਭ ਜਾਵੇ। ਸੋ ਇਸ ਤਰ੍ਹਾਂ ਟਾਈਮ ਦੇ ਉੱਤੇ, ਸਹੀ ਟਾਈਮ ਦੇ ਉੱਤੇ ਦਰਵਾਜ਼ਾ ਖੁੱਲਿਆ, ਭੀੜ ਅੰਦਰ ਦਾਖਲ ਹੋਈ, ਇੱਕ ਪ੍ਰੇਮੀ ਰਹਿ ਗਿਆ। ਉਹ ਹੌਲੀ ਹੌਲੀ ਜਾ ਰਿਹਾ ਆਰਾਮ ਦੇ ਨਾਲ। ਜਿਹੜੇ ਪਹਿਲਾਂ ਦੌੜੇ, ਕੋਈ ਝੀਲਾਂ ਵੱਲ ਨੂੰ ਦੌੜ ਗਿਆ, ਕੋਈ ਮਸਨੂਈ ਪਹਾੜਾਂ ਵੱਲ ਨੂੰ ਦੌੜ ਗਿਆ, ਕੋਈ ਜਿੱਥੇ ਰਾਗ ਰੰਗ ਹੁੰਦਾ ਸੀ ਉੱਥੇ ਦੌੜ ਗਿਆ, ਕੋਈ ਸ਼ਰਾਬਾਂ ਕਬਾਬਾਂ ਮੁਫ਼ਤ ਮਿਲਦੀਆਂ ਸੀ ਉੱਥੇ ਚਲੇ ਗਿਆ, ਨਾਟਕ ਚੇਟਕ ਗਾਣੇ ਗੁਣੇ ਜਿੱਥੇ ਸੀ ਉੱਥੇ ਚਲਿਆ ਗਿਆ, ਕੋਈ ਭੁੱਲ ਭੁਲਾਈਆਂ 'ਚ ਵੜ ਗਿਆ, ਟੋਲਣਾ ਸ਼ੁਰੂ ਕਰ ਦਿੱਤਾ, ਕਿਸੇ ਨੂੰ ਨਾ ਲੱਭਿਆ। ਅਤੇ ਇੱਕ ਪ੍ਰੇਮੀ ਬੜਾ ਸਮਝਦਾਰ ਸੀ, ਉਹ ਟਿੱਕੇ ਬੈਠਾ ਰਿਹਾ ਅਤੇ ਜਿੱਥੇ ਉਸ ਬਾਗ ਦੇ ਇੰਚਾਰਜ ਦਾ ਦਫ਼ਤਰ ਸੀ ਉੱਥੇ ਬਹਿ ਗਿਆ ਜਾ ਕੇ। ਜਿਹੜਾ ਕੰਮ ਉਹ ਕਹੇ ਨੱਠ ਕੇ ਜਾ ਕੇ ਕਰਿਆ ਆਵੇ, ਜਿਹੜਾ ਕਹੇ ਨੱਠ ਕੇ ਜਾ ਕੇ ਕਰਿਆ ਆਵੇ। ਉਹ ਕਹਿਣ ਲੱਗਿਆ ਜਦ ਦੁਪਹਿਰਾ ਹੋ ਗਿਆ, ਕਹਿੰਦਾ ਉਹ ਪ੍ਰੇਮੀਆ 4 ਤਾਂ ਵੱਜਣ ਵਾਲੇ ਹੋ ਗਏ ਅਤੇ ਤੂੰ ਤਲਾਸ਼ ਨਹੀਂ ਕਰਦਾ। ਕਹਿਣ ਲੱਗਿਆ ਤਲਾਸ਼ ਮੈਂ ਕੀ ਕਰਾਂ, ਬਹੁਤ ਲੰਮੀ ਚੌੜੀ ਇਹ ਸੈਰਗਾਹ ਹੈ, ਕੋਈ 1000 ਸਕੇਅਰ ਮੀਟਰ ਦੀ ਹੈ, ਵੀ ਇੱਥੇ ਕਿੱਥੇ ਲੱਗ ਸਕਦਾ ਰਾਜਾ, ਖਬਰਾ ਕਿੱਥੇ ਛੁਪਿਆ ਹੋਵੇ। ਅਤੇ ਮੈਂ ਤਾਂ ਤੇਰੀ ਉਹ ਸੇਵਾ ਕਰਨੀ ਹੈ ਕਿਉਂਕਿ ਤੂੰ ਇੱਥੇ ਦਾ ਭੇਤੀ ਹੈ, ਭੇਤੀ ਹੋਣ ਕਰਕੇ ਤੂੰ ਮੈਨੂੰ ਕੋਈ ਜੁਗਤ ਦੱਸ ਅਤੇ ਕਿਰਪਾ ਕਰ ਮੇਰੇ ਉੱਤੇ, ਮੈਨੂੰ ਮੈਂ ਇਸ ਤਰ੍ਹਾਂ ਕਿਵੇਂ ਕਰਾਂ, ਐਡੀ ਲੰਮੀ ਚੌੜੀ ਦੇ ਵਿੱਚ ਮੈਂ ਕਿੱਥੇ ਨੱਠਾਂ। ਅਖੀਰ 1 ਘੰਟਾ ਰਹਿ ਗਿਆ, ਉਹਨੇ ਪਰਤਾਇਆ, ਝਿੜਕਿਆ ਵੀ ਬਹੁਤ, ਨਠਾਇਆ ਵੀ, ਪਰ ਉਹ ਸੇਵਾ ਹੀ ਕਰੀ ਗਿਆ। ਉਹਦੇ ਬਾਅਦ ਉਸਨੇ ਜਦ ਦੇਖਿਆ ਵੀ ਇਹ ਤਾਂ ਜਾਂਦਾ ਹੀ ਨਹੀਂ, ਕਹਿਣ ਲੱਗਿਆ ਲੈ ਬਈ ਪ੍ਰੇਮੀਆ ਤੂੰ ਫਿੱਟ ਬੰਦਾ ਹੈ ਜਿਹਨੂੰ ਮੈਂ ਭੇਤ ਦੱਸਦਾ। ਕਹਿੰਦਾ ਭੇਤ ਇਹ ਹੈ ਕਿ ਆਹ ਜਿਹੜਾ ਵੱਡਾ ਦਫ਼ਤਰ ਹੈ ਨਾ, ਇਹਦੇ ਪਿਛਲੇ ਪਾਸੇ ਇੱਕ ਮਿੱਟੀ ਦੀ ਢੇਰੀ ਹੈ, ਉਹ ਮਿੱਟੀ ਦੇ ਨਾਲ ਬੋਰੀਆਂ ਦੇ ਨਾਲ ਇਹ ਬੰਦ ਕਰੀ ਹੋਈ ਹੈ, ਉਹਦੇ ਅੰਦਰ ਹੈ ਗੇਟ ਇੱਕ, ਉਹ ਮਿੱਟੀ ਪਰੇ ਹਟਾ ਦੀ ਅਤੇ ਉਹਦੇ ਬਾਅਦ ਦਰਵਾਜ਼ਾ ਖੋਲ੍ਹ ਲਈ, ਅੰਦਰ ਚਲੇ ਗਏ। ਪਹਿਲਾਂ ਹਨੇਰਾ ਆਏਗਾ ਪਰ ਇੱਕ ਮੈਂ ਤੈਨੂੰ ਮੰਤਰ ਦੇ ਦਿੰਦਾ, ਉਸ ਮੰਤਰ ਨੂੰ ਜਪਦਾ ਜਪਦਾ ਚਲਿਆ ਜਾਈ, ਤੈਨੂੰ ਹਨੇਰੇ ਵਿੱਚ ਕੋਈ ਖਤਰਾ ਨਹੀਂ ਹੈ। ਅਤੇ ਜਦ ਤੂੰ ਕੁਛ ਦਰਵਾਜ਼ੇ ਹੋਰ ਆਉਣਗੇ ਉਹ ਲੰਘ ਜਾਏਗਾ ਤਾਂ ਫਿਰ ਇੱਕ ਦਰਵਾਜ਼ਾ ਆਏਗਾ, ਉੱਥੇ ਸੰਗੀਤ ਸੁਣੇਗਾ ਤੈਨੂੰ। ਉਹ ਸੰਗੀਤ ਸੁਣਦਾ ਚਲੇ ਗਏ, ਕਈ ਕਿਸਮ ਦਾ ਸੰਗੀਤ ਹੋਏਗਾ ਅਤੇ ਉਹਦੇ ਬਾਅਦ ਚਾਨਣਾ ਆਏਗਾ, ਸੰਗੀਤ ਵੀ ਹੋਏਗਾ ਅਤੇ ਪ੍ਰਕਾਸ਼ ਵੀ ਹੋਏਗਾ। ਜਦ ਤੂੰ ਕਾਫ਼ੀ ਅੰਦਰ ਚਲਿਆ ਜਾਏਗਾ ਅਤੇ ਉਸ ਵੇਲੇ ਇੱਕ ਭੁੱਲ ਭੁਲਾਈਆਂ ਆਉਣਗੀਆਂ, ਉੱਥੇ ਖਬਰਦਾਰ ਹੋ ਜਾਈ, ਉਹ ਸੋਹਣੀਆਂ ਬਹੁਤ ਆਉਣਗੀਆਂ, ਮਨ ਨੂੰ ਖਿੱਚਣਗੀਆਂ, ਉਹਨਾਂ 'ਚ ਨਾ ਵੜ ਜਾਈ ਕਿਤੇ। ਜੇ ਵੜ ਗਿਆ ਤਾਂ ਰਸਤਾ ਬਾਹਰ ਜੰਗਲ 'ਚੋਂ ਜਾਂਦਾ, ਉੱਥੇ ਜਾ ਕੇ ਤੂੰ ਭੁੱਖਾ ਤੇ ਆਇਆ ਮਰ ਜਾਏਗਾ, ਉੱਥੋਂ ਸਾਵਧਾਨ ਹੋ ਜਾਈ ਅਤੇ ਅੰਦਰ ਚਲਿਆ ਜਾਈ। ਅਤੇ ਅੰਦਰ ਆਇਆ ਨਿਸ਼ਾਨੀਆਂ ਫੇਰ ਆਉਣਗੀਆਂ, ਉਹਦੇ ਬਾਅਦ ਦਰਵਾਜ਼ਾ ਨੌਕ ਕਰੀ, ਨੌਕ ਕਰਦਾ ਰਹੀ, ਖੜਕਾਉਂਦਾ ਰਹੀ ਦਰਵਾਜ਼ਾ, ਦਰਵਾਜ਼ਾ ਖੁੱਲ੍ਹ ਜਾਏਗਾ। ਆਹ ਭੇਤ ਦੀ ਗੱਲ ਮੈਂ ਤੈਨੂੰ ਦੱਸਤੀ, ਨਾਲ ਮੰਤਰ ਦੇ ਤਾ। ਉਸੇ ਵੇਲੇ ਸਮਾਂ ਥੋੜ੍ਹਾ ਰਹਿੰਦਾ ਸੀ, ਦੌੜ ਕੇ ਗਿਆ ਜਾ ਕੇ ਬੋਰੀਆਂ ਪਰੇ ਕਰੀਆਂ, ਦਰਵਾਜ਼ਾ ਖੋਲ੍ਹਿਆ, ਅੰਦਰ ਦਾਖਲ ਹੋ ਗਿਆ। ਉਸੇ ਤਰ੍ਹਾਂ ਦੇ ਨਾਲ ਜਿਵੇਂ ਜਿਵੇਂ ਦੱਸਿਆ ਸੀ ਜਾਂਦਾ ਰਿਹਾ, ਜਿੱਥੇ ਭੁੱਲ ਭੁਲਾਈਆਂ ਆਈਆਂ ਉਹਦੇ 'ਚ ਵੜਿਆ ਨਾ ਅਤੇ ਅੱਗੇ ਗਿਆ, ਤਾਂ ਉੱਥੇ ਰਾਜਾ ਬੈਠਾ, ਦਰਵਾਜ਼ਾ ਖੜਕਾਇਆ, ਰਾਜੇ ਨੇ ਦੇਖਿਆ ਵੀ ਦ੍ਰਿੜ ਬੰਦਾ ਹੈ ਅਤੇ ਦਰਵਾਜ਼ਾ ਖੋਲ੍ਹ ਕੇ ਆਪਣੇ ਤਖ਼ਤ ਦੇ ਉੱਤੇ ਬਿਠਾ ਲਿਆ, ਨਾਲ ਬਿਠਾ ਲਿਆ ਅਤੇ ਬੜਾ ਪਿਆਰ ਕੀਤਾ। ਦੂਜੇ ਦਿਨ ਐਲਾਨ ਕਰਤਾ ਕਿ ਮੇਰਾ ਵਲੀ ਇਹ ਦੇ ਇਹ ਹੈ, ਸਕਸੈਸਰ ਇਹ ਹੈ ਅਤੇ ਇਹ ਤਖ਼ਤ ਦੇ ਉੱਤੇ ਬੈਠੇਗਾ। ਇਹ ਇੱਕ ਦ੍ਰਿਸ਼ਟਾਂਤ ਹੈ ਅੰਦਰਲੀ ਬਾਤ ਨੂੰ ਸਮਝਾਉਣ ਵਾਸਤੇ ਕਿ ਇਹ ਸੰਸਾਰ ਦੇ ਅੰਦਰ ਆਹ ਜਿਹੜੀ ਸਰੀਰ ਆਪਣਾ ਹੈ ਨਾ, ਇਹ ਮਿੱਟੀ ਦੀ ਢੇਰੀ 5 ਤੱਤਾਂ ਦੀ ਬਣੀ ਹੋਈ,
बाहर कहिंदे टोलन दी लोड़ नहीं है, जंगलां च ना जाओ, पहाड़ां ते ना जाओ, रब नूं टोलन ना किते जाओ, रब नूं जे टोलना रब अंदर वसदा है। काया नगर नगर गढ़ अंदर, साचा वासा पुरगग नंदर, अस्थर थान सदा नरमायल, आपे आप पाएगा। अंतर कोट छजे हट नाले, आबे लेवे बस संभाले, बजर कपाट जड़े जड़ जाने, गुर शब्दी कुलाएगा। कहिंदे दरवाजा है ते आ चाबी है, मंत्र है, ऐ वाहिगुरु मंत्र दे नाल ओ दरवाजा खुल जाना है। नौ दरवाजे काया कोट है, दसवां गुप्तर खीजे, बजर कपाट ना खुलनी, गुर शब्द कलीजे। एते बाद अनाद वाजे तो न वाजदे, तेनू नाद आउणगे, बहुत किस्म दे आउणगे, पंच शब्द तुनकार तुन वाजे शब्द निशान, पंज शब्द गिने ने इथे। लेकिन जद अंदर दूर जांदा उथे अंत नहीं है कोई, तिथा नाद विनोद कोड आनंद, नादा दा ते ना विनोदा दा ते ना आनंद ही नहीं, कहिंदे करोड़ां दी तादाद विच ने। इथे जद जीव पहुंचदा है आग्या चक्कर च, उस दे बाद त्रुप्ती आउंदी है, प्रकाश हो जांदा इहदे अंदर, फिर भुल भलाइया आउंदियां, संसार दल कमल आउंदा है दसवें द्वार ते हेठां, उथे रिद्धि सिद्धि पई है, बेअंत शक्तियां ने। जे तां गुआच गया तां महाराज कहिंदे चलिया सा रब नूं मिलण सी, पहुंच भी उच्चा गया, लेकिन फस गया रिद्ध सिद्ध सब मोह है, नाम ना बसे मन आए, हुण नाम नहीं मन चों हट गया, परचा पै गया, चाले थे अल मेरन को बीचे अटके चीचे, बहुते चेले बन गए, उन्हां दे प्रॉब्लम आ गए, सारा दिन उन्हां दे दुख नहीं दूर हुंदे, क्योंकि संसार दुखी है सारा, चलिया तां सी परमेश्वर नूं मिलण वास्ते, फर फस गया उत्थे, मानता च फस गया, कबीर माया तजी तो क्या व्या, जो मान तजा ना जाए, मान मुनि मुनवर गले, मान सभी को खाए, मान नंगा नहीं दिंदा अगे। सो इस तरह दे नाल ਇਹ ਰਿਧੀਆਂ ਸਿੱਧੀਆਂ ਦੀ ਮੈਂ ਜਿਹੜੀ ਬਾਤ ਕਰਦਾ ਸੀ, ਇਹ ਕੋਈ ਬਾਤ ਨਹੀਂ ਹੁੰਦੀ ਰੂਹਾਨੀ ਮਾਰਗ ਦੇ ਅੰਦਰ, ਇਹਦੀ ਕੋਈ ਵਿਸ਼ੇਸ਼ਤਾ ਨਹੀਂ ਹੈ, ਇਹਦੇ ਚ ਫਸਦੇ ਨੇ, ਤੇ ਜਿਸ ਵਕਤ ਹੋਰ ਅੱਗੇ ਜਾਂਦਾ ਹੈ ਤਾਂ ਗੁਰੂ ਮਿਲਦਾ ਹੈ, ਗੁਰੂ ਦੇ ਬਗੈਰ ਪਰਮੇਸ਼ਵਰ ਦਾ ਦਰਵਾਜ਼ਾ ਨਹੀਂ ਖੁੱਲਦਾ। ਸੋ ਇਹ ਕੱਲ ਮੈਂ ਬੜੇ ਵਿਸਥਾਰ ਦੇ ਨਾਲ ਬੇਨਤੀ ਕਰੀ ਸੀ, ਉਸ ਤੇ ਇੱਕ ਦਿਨ ਪਹਿਲਾਂ ਮੈਂ ਦੱਸਿਆ ਸੀ ਵੀ ਨਾਮ ਦੇ ਨਾਲ ਸਾਰੇ ਦੁੱਖਾਂ ਦਾ ਖਾਤਮਾ ਹੋ ਜਾਂਦਾ। ਹੁਣ ਸੰਸਾਰ ਹੈ ਦੁਖੀ, ਜੇ ਆਪਣਾ ਸਹੀ ਹੋਣਾ ਹੈ, ਬਹੁਤ ਵਾਰੀ ਮੈਂ ਦੱਸਿਆ ਹੈ, ਕਿਉਂਕਿ ਇੰਨਾ ਜ਼ਿਆਦਾ ਰੁਝੇਵਾਂ ਹੈ ਕਿ ਇਕੱਲੇ ਇਕੱਲੇ ਬੰਦੇ ਨਾਲ ਬਾਤ ਨਹੀਂ ਹੁੰਦੀ। ਦੀਵਾਨਾਂ 'ਚ ਮੈਂ ਕਹਿ ਦਿੰਦਾ ਕਿ ਦੇਖੋ ਭਾਈ, ਜਪਜੀ ਸਾਹਿਬ ਦੀ ਇੰਨੀ ਮਹਾਨਤਾ ਦੱਸੀ ਗਈ ਹੈ ਕਿ ਇਹਦੇ ਵਿੱਚ ਕੋਈ ਅੰਤ ਨਹੀਂ, ਜੋ ਵੀ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਜਪਜੀ ਸਾਹਿਬ ਦੇ ਪਾਠ ਵਿਧੀ ਨਾਲ ਕਰ ਲਓ, ਤੁਹਾਡਾ ਸਾਰਾ ਕਾਰਜ ਸਹੀ ਹੋ ਜਾਏਗਾ, ਬਿਮਾਰੀਆਂ ਹਟ ਜਾਣਗੀਆਂ, ਪਰੇਸ਼ਾਨੀਆਂ ਹਟ ਜਾਣਗੀਆਂ, ਕਿਉਂਕਿ ਬਾਣੀ ਬਹੁਤ ਸੱਤਿਆ ਹੈ, ਬਾਣੀ ਨੂੰ ਪਿੱਠ ਦੇ ਕੇ ਜਿਹੜਾ ਬੰਦਾ ਜਾਂਦਾ ਉਹ ਫਿਰ ਗਲਤ ਹੋ ਜਾਂਦਾ। ਸੋ ਇਸ ਤਰ੍ਹਾਂ ਦੇ ਨਾਲ ਨਾਮ ਜਿਹੜਾ ਹੈ ਇਹ ਬਾਣੀ ਦੇ ਵਿੱਚੋਂ ਪੈਦਾ ਹੁੰਦਾ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਨਾਮਾ, ਜਿਹੜਾ ਬਾਣੀ ਦਾ ਸਤਿਕਾਰ ਕਰਦਾ, ਬਾਣੀ ਨਾਲ ਪਿਆਰ ਕਰਦਾ, ਉਹਦੇ ਅੰਦਰ ਨਾਮ ਪ੍ਰਗਟ ਹੋ ਜਾਂਦਾ। ਸੋ ਗੁਰੂ ਨਾਨਕ ਦੇ ਘਰ 'ਚ ਕੇਵਲ ਨਾਮ ਹੈ, ਨਾਨਕ ਦੇ ਘਰ ਕੇਵਲ ਨਾਮ, ਉਹ ਨਾਮ ਹੈ ਅੰਦਰ, ਉਹਦੇ ਵੱਲ ਗੁਰੂ ਸਾਹਿਬ ਇਸ਼ਾਰੇ ਕਰਦੇ ਨੇ ਵੀ ਤੁਸੀਂ ਉੱਥੇ ਤੱਕ ਪਹੁੰਚੋ ਤਾਂ ਸਹੀ, ਗੁਰੂ ਵਾਲੇ ਬਣੋ ਪਹਿਲਾਂ, ਜੇ ਗੁਰੂ ਵਾਲੇ ਨਹੀਂ ਬਣਦਾ ਫਿਰ ਦੁੱਖ ਤਾਂ ਹੈਗਾ ਹੀ। ਮਹਾਰਾਜ ਕਹਿੰਦੇ ਮਨਮੁੱਖ ਦੁੱਖ ਕਾ ਖੇਤ ਹੈ, ਦੁੱਖ ਬੀਜੇ ਦੁੱਖ ਖਾਏ, ਦੁੱਖ ਵਿੱਚ ਜੰਮੈ ਦੁੱਖ ਮਰੈ ਹਮੈ ਕਰਤ ਵਿਆਏ। ਭੋਗਾਂ ਦੇ ਵਿੱਚ ਸੁੱਖ ਨਹੀਂ ਸਾਹ ਸਿੰਘ ਜੀ, ਕਿਸੇ ਭੋਗ 'ਚ ਸੁੱਖ ਨਹੀਂ, ਭੋਗਾਂ ਦਾ ਰਿਜ਼ਲਟ ਦੁੱਖ 'ਚ ਨਿਕਲਿਆ ਕਰਦਾ, ਫਰਸਟ੍ਰੇਸ਼ਨ 'ਚ ਨਿਕਲਿਆ ਕਰਦਾ। ਸੋ ਨਾਮ ਦੀ ਬਹੁਤ ਜ਼ਿਆਦਾ ਕਈ ਘੰਟੇ ਤੱਕ ਵਿਆਖਿਆ ਹੋਈ ਹੈ, ਲੇਕਿਨ ਨਾਮ ਜਿਹੜਾ ਉਹ ਮਿਲਦਾ ਕਿੱਥੋਂ ਹੈ? ਮਹਾਰਾਜ ਨੇ ਇਸ਼ਾਰਾ ਕਰਿਆ, ਜਿਸ ਵਕਰ ਕੋ ਲੈਣ ਤੂੰ ਆਇਆ ਰਾਮ ਨਾਮ ਸੰਤਨ ਕਰ ਪਾਇਆ। ਹੁਣ ਇੰਨਾ ਤਾਂ ਸਾਨੂੰ ਪਤਾ ਲੱਗ ਗਿਆ ਵੀ ਸੰਤਾਂ ਕੋਲ ਹੈ, ਹੁਣ ਸਵਾਲ ਆਉਂਦਾ ਵੀ ਸੰਤ ਕੌਣ ਹੋਇਆ? ਨਾ ਤਾਂ ਭੇਖ ਨਾਲ ਸੰਤ ਬਣ ਸਕਦਾ, ਨਾ ਕਿਸੇ ਡੇਰੇ ਤੇ ਰਹਿ ਕੇ ਸੰਤ ਬਣ ਸਕਦਾ, ਤੇ ਨਾ ਲੋਕਾਂ ਦੇ ਕਹਿਣ ਕਹਾਉਣ ਨਾਲ ਸੰਤ ਬਣ ਸਕਦਾ।
संत की जिहड़ी स्थिति है, संत जिहड़ा है वह तो परमेश्वर दे विच कोई फर्क नहीं होया करदा। वो हस्ती है जिहड़ी बनना नहीं चाहती, मिट गई है, मिटिया होया जिहड़ा कुछ नहीं है उहनूं संत कहिंदे ने, जिहड़ा कुछ हैगा वह नहीं संत। आ गल समझ लो, गल बहुत स्पष्ट है। ऐवें ना कहा करो संत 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 तां जिहड़ा है ना वह है नहीं, जिहड़ा हैगा वो संत नहीं है। इहदे विच भेत की है जिहड़ा मैं बेनती करदा कि होमै दे नाल हस्ती रहिंदी है। होमै इह जात है, द वेरी परसनैलिटी जिहड़ी है दैट इज आई एंड माई। जिस हिरदे च मैं ते मेरी होएगी वह होमै दा मंडल है, उहदे विच होमै चाहे वह आदमी है किड्डा ही उच्चा है उहदे अंदर होमै कम कर रही है। उतों उतों कहे ते नहीं हुंदा, एको एक कहे सब कोई, होमै गर्भ व्यापे अंतर बार एक पछाण है, यूं कर मैल संजापा। कहे ते तां हुंदा नहीं, मैं नहीं जी, दास कहिंदा जी दास तूं कुछ कही जा, तू सीधा ही कही जा, मैं दुनिया कहिंदी है मैं, तू भी मैं कही जा, अंदरों जाग भी मैं नहीं हाँ कुछ, मैं ना ही प्रभ सब कुछ तेरा। वो जदों मैं मिट जाती है, जब हम होते तब तू ना ही, अब तू ही मैं ना ही। वो जद मैं ना ही हो गया वो संत होंदा, संत रब नू कहंदे, संत अनंत है ना ही अंतर। संत ते रब दे विच कोई भेद नहीं हुंदा, जिन्हां ना विसरे नाम सेक नेहा, भेद ना जानो मूल साई जे। ऐसा तां रेयर मिलेगा संसार दे अंदर, मिलदा नहीं है, धोखे ते धोखा खावांगे भी आ होना है संत, आ होना है ना। संत का लक्षण गुरु ग्रंथ साहब के अंदर बहुत बड़ा है, वो रेयर है, आम नहीं मिलता भी थां थां ते तुहानूं संत मिल जाए। उहदे कोल कहिंदे ने महाराज, हुण साडी स्थिति की है भी सानू भी कोई राह लभे, असीं एवें तुर पईए हुण संतां दे नाम लैण। सानू तां महाराज ने इन्ना सिखाला करता ना के गुरु नानक पातशाह पार ब्रह्म परमेश्वर का साकार रूप से एक तो परमेश्वर का निराकार स्वरूप है, एक साकार स्वरूप से अंत कला लै ठाकर चढ़िया आ पा के गुरु नानक साहब का जिहड़ा शरीर सी उहदे च प्रकाश किया। वाहिगुरु ने कहा हे नानक मैं पार ब्रह्म परमेश्वर ते तू गुरु परमेश्वर, तेरे ते मेरे विच जिहड़ा भेद जानेगा वह मेरे तक नहीं पहुंच सकता। वह गुरु नानक गुरु अंगद साहब दे 6 साल च गुरु अंगद साहब नूं तैयार करिया, जिवें शेरनी का दुध जिहड़ा है सोने के भांडे तो बगैर गलियां कर दिंदा बाकी भांडियां च, इस तरह गुरु जोत जिस हिरदे च रखनी सी, जिस शरीर च रखनी सी, पहला वह हिरदे नूं समारिया शिंगारिया ते परखिया, उहदे च गुरु जोत गुरु नानक दे शरीर चों अगे ट्रांसप्लांट होके गुरु अंगद दे शरीर च आ गई। उहनां ने 12 साल गुरु अमरदास महाराज जी नूं परखिया, उधर आ गई। इसे तरह गुरु 10वें पातशाह तक यह गुरु जोत चलदी चलदी। हुण संसार दे अंदर उस तरह दा व्यक्ति नहीं सीगा कोई, पूरन नहीं सी। पूरन हुंदा कहां साडा सिलसिला चल पैणा सी, अगले गुरु आ जांदे। उस वेले क्योंकि गुरु दा जिहड़ा असली रूप है वह शब्द हुंदा है सतगुर वचन, वचन है सतगुर विच पादर मुक्त करावे, बाणी गुरु, गुरु है बाणी विच बाणी अमृत सार है। यह जिहड़ा शब्द है यह शब्द है गुरु होया करदा। गुरु नानक नूं जद पुछिया हे नानक तू अपने गुरु की बात नहीं करता, महाराज कहते शब्द गुरु सुरत तुन चेला, मेरा गुरु शब्द है। वो शब्द हैगा वाहिगुरु का रूप, निरंकार अकार होए एक अंकार अपार सदाया, एक अंकारों शब्द तुन, शब्द की धुन हुई जिदा ना होया ओंकार अकार पाया, और शब्द तो सब कुछ मैनीफेस्ट होया। ओंकार बर्मा उत्पत, इस शब्द के उत्तों बर्मा का उत्पत्ति हुई। ओंकार किया जिन चित, ऐसे शब्द ने आ जिहड़ी साडे अंदर अवेयरनेस है जागृत है ये पैदा कीती। की करी जाने हो, सो इस तरह के नाल
गुरु हमेशा शब्द होया करता है। मैं बोलदा बाणी बोलदा मैनू कौन जानदा है, पंज तत् दा शरीर है ते मानता ही नहीं। ਇਹ ਬਾਣੀ ਦੀ ਮਾਨਤਾ ਹੈ ਜੋ ਹੈ, ਅਸਲੀ ਚੀਜ਼ ਬਾਣੀ ਹੁੰਦੀ ਹੈ। ਸੋ ਗੁਰੂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਪਿਓਰੀਫਾਈਡ ਸ਼ਬਦ ਹੈ, ਜਿਸ ਸ਼ਬਦ ਦੇ ਅੰਦਰ ਕੋਈ ਵੀ ਮਿਲਾਵਟ ਨਹੀਂ ਹੈ, ਕੋਈ ਗਲਤ ਨਹੀਂ ਹੈ। ਇਹ ਅਕਾਲ ਪੁਰਖ ਤੋਂ ਆਇਆ ਹੋਇਆ, ਅਸੀਂ ਸਾਕਾਰ ਰੂਪ ਇਸ ਦਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦੇਖਦੇ ਹਾਂ। ਸੋ ਉਹਨਾਂ ਨੇ ਮਹਾਰਾਜ ਨੇ ਕਿਹਾ ਵੀ ਕਿੱਥੇ ਭਟਕਦੇ ਫਿਰਨਗੇ, ਸ਼ਬਦ ਦੇ ਲੜ ਸਾਨੂੰ ਲਾ ਦਿੱਤਾ ਤੇ ਨਾਲ ਜਿਹੜਾ ਸਰੀਰਕ ਤੌਰ ਤੇ ਕੰਮ ਕਰਨਾ ਸੀ ਉਹ ਮਹਾਰਾਜ ਨੇ ਕਿਹਾ ਦੇਖੋ ਪੰਜਾਂ ਦੇ ਵਿੱਚ ਮੈਂ ਵਰਤਾਂਗਾ, ਵਚਨ ਹੈ ਉਹਨਾਂ ਦਾ, ਮੈਂ ਪੰਜ ਸਿੰਘ ਭੇਜਿਆ ਕਰਦਾ ਵੀ ਜੇ ਕੋਈ ਪ੍ਰੋਬਲਮ ਕਿਸੇ ਨੂੰ ਹੋਵੇ ਪੰਜ ਸਿੰਘਾਂ ਨੂੰ ਬੁਲਾ ਲੈ, ਭਾਈ ਗੁਰੂ ਰੂਪ ਜਾਣ ਕੇ ਉਹਨਾਂ ਦੀ ਸੇਵਾ ਕਰ। ਜਦ ਤੇਰੀ ਭਾਵਨਾ ਗੁਰੂ ਰੂਪ ਦੀ ਹੋਏਗੀ ਤਾਂ ਉਹ ਗੁਰੂ ਨਾਲ ਜੁੜੇ ਹੋਏ ਨੇ, ਉੱਥੇ ਪ੍ਰਤੱਖ ਰੂਪ ਦੇ ਅੰਦਰ ਗੁਰੂ ਹੋਏਗਾ, ਤੁਹਾਡੀ ਭਾਵਨਾ ਪੂਰੀ ਹੋ ਜਾਏਗੀ। ਸੋ ਪੰਜਾਂ ਦੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਹਾਜ਼ਰ ਪੰਜ ਹੁੰਦੇ ਨੇ ਤਾਂ ਪੰਜ ਫਿਰ ਪਿਓਰੀਫਾਈ ਕਰਨ ਵਾਸਤੇ ਜਲ ਨੂੰ ਮੰਤਰਦੇ ਨੇ, ਕਿਉਂਕਿ ਜਲ ਜਿਹੜਾ ਸਭ ਤੋਂ ਜ਼ਿਆਦਾ ਪਹਿਲਾਂ ਮੰਤਰਿਆ ਜਾਂਦਾ। ਪਾਣੀ ਦਿੰਦੇ ਨੇ ਮੰਤਰ ਕੇ, ਮੰਤਰਾਂ ਵਾਲਿਆਂ ਨੂੰ ਦੇਖਿਓ ਕਦੇ ਫੂਕਾਂ ਮਾਰਦੇ ਨੇ, ਲੇਕਿਨ ਇੱਥੇ ਫੂਕਾਂ ਨਹੀਂ ਮਾਰਿਆ ਜਾਂਦਾ, ਇੱਥੇ ਖੰਡੇ ਦੇ ਨਾਲ ਇਸ ਨੂੰ ਪਿਓਰੀਫਾਈ ਕੀਤਾ ਜਾਂਦਾ। ਇੱਕ ਕਰੰਟ ਹੈ ਜਿਹੜੀ ਆਦਮੀ ਦੇ ਵਿੱਚ ਹੀ ਹੱਥਾਂ 'ਚ ਹੁੰਦੀ ਹੋਈ ਪਾਣੀ ਦੇ ਵਿੱਚ ਪਹੁੰਚ ਜਾਂਦੀ ਹੈ ਨੇਤਰਾਂ ਦੇ ਰਾਹੀਂ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਉਹ ਫਿਰ ਜਦ ਪੰਜ ਅੰਮ੍ਰਿਤ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਤਿਆਰ ਕਰਦੇ ਨੇ, ਉਸ ਵੇਲੇ ਛਕਾਉਣ ਤੋਂ ਬਾਅਦ ਫਿਰ ਪੰਜ ਇਕੱਠੇ ਬੋਲਦੇ ਨੇ, ਫਿਰ ਕਹਿੰਦੇ ਨੇ ਹੁਣ ਤੈਨੂੰ ਅਸੀਂ ਮੰਤਰ ਦਿੰਦੇ ਹਾਂ, ਜਿਹਦੇ ਜਿਹਦੇ ਮਿਹਨਤ ਕਰਨ ਦੇ ਨਾਲ ਜਪਣ ਦੇ ਨਾਲ ਤੂੰ ਨਾਮ ਤੱਕ ਪਹੁੰਚ ਜਾਏਗਾ, ਵਾਹਿਗੁਰੂ ਦਾ ਰੂਪ ਧਾਰਨ ਕਰ ਲਏਗਾ, ਵਾਹਿਗੁਰੂ ਬਣ ਜਾਏਗਾ, ਹਉਮੈ ਤੇਰੀ ਜਾਂਦੀ ਰਹੋ, ਕਿਉਂਕਿ ਦੋਵਾਂ ਦਾ ਵਿਰੋਧ ਹੈ, ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬਸੇ ਇੱਕ ਠਾਏ, ਹਉਮੈ ਤੇ ਨਾਮ ਦਾ ਵਿਰੋਧ ਹੈ, ਇਹਨੂੰ ਨਾਮ ਘੱਟ ਦਿੰਦਾ, ਨਾਮ ਤਕੜੀ ਚੀਜ਼ ਹੈ। ਸੋ ਇਸ ਤਰ੍ਹਾਂ ਸਾਨੂੰ ਤਾਂ ਬਹੁਤ ਸੁਖਾਲਾ ਹੈ, ਦੌੜਨ ਭੱਜਣ ਦੀ ਲੋੜ ਨਹੀਂ। ਕਈ ਪ੍ਰੇਮੀਆਂ ਦਾ ਖਿਆਲ ਹੁੰਦਾ ਬਈ ਅੰਮ੍ਰਿਤ 'ਚ ਕੋਈ ਸ਼ਕਤੀ ਸੱਚਮੁੱਚ ਹੁੰਦੀ ਹੈ, ਕਿਉਂਕਿ ਇਹਦੀ ਵਿਆਖਿਆ ਤਾਂ ਬਹੁਤ ਕਰਦੇ ਨੇ। ਮੈਂ ਤਾਂ ਇੱਕ ਲਿਖਤ ਦੀ ਗੱਲ ਦੱਸਦਾ, ਆਪਣੇ ਨੇੜੇ ਹੀ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨਾਰੰਗਵਾਲ ਵਾਲੇ, ਉਹਨਾਂ ਨੇ ਇੱਕ ਪੁਸਤਕ ਲਿਖੀ ਹੈ, ਉਹਦੇ 'ਚ ਲਿਖਦੇ ਨੇ ਕਿ ਅਸੀਂ ਲੁਧਿਆਣੇ ਅੰਮ੍ਰਿਤ ਛਕਾਉਣ ਲੱਗੇ, ਦਸਵੀਂ ਦੇ ਬੱਚੇ ਸਕੂਲ ਇਮਤਿਹਾਨ ਦੇ ਕੇ ਜਾਣਾ ਸੀ ਉਹਨਾਂ ਨੇ, ਸੋ ਉਦੋਂ ਪਹਿਲਾਂ ਅਸੀਂ ਖਾਲਸਾ ਸਕੂਲ ਸੀ ਵੀ ਇਹਨਾਂ ਨੂੰ ਅੰਮ੍ਰਿਤ ਛਕਾ ਦੀਏ। ਅੰਮ੍ਰਿਤ ਛਕਾਉਣ ਲੱਗੇ ਤਾਂ ਚਾਰ ਪਿਆਰੇ ਆ ਗਏ, ਪੰਜਵਾਂ ਨਾ ਆਇਆ। ਅੜਿਖਿਆ ਕਹਿੰਦੇ ਅਸੀਂ ਅੰਦਰ ਅਨੁਭਵ 'ਚ ਆ ਗਿਆ, ਕਿਉਂਕਿ ਇਹ ਮਾੜੇ ਧੀੜੇ ਗੁਰਸਿੱਖ ਨਹੀਂ ਸੀ, ਪੂਰੀਆਂ ਗੱਲਾਂ ਜਾਣਨ ਵਾਲੇ ਸੀ। ਕਹਿੰਦੇ ਕਰੋ ਅਰਦਾਸ, ਪੰਜਵਾਂ ਵੀ ਆ ਜਾਏਗਾ। ਅਰਦਾਸ ਹੋ ਗਈ ਅਤੇ ਉਹਦੇ ਬਾਅਦ ਜਦ ਦੇਖਦੇ ਨੇ ਪਿੱਛੇ ਤਾਂ ਦੌਦਪੁਰ ਵਾਲੇ ਬਾਪੂ ਜੀ ਆ ਗਏ, ਜਿਨ੍ਹਾਂ ਨੂੰ ਕੇਵਲ ਉਹਨਾਂ ਨੇ ਇੱਕ ਨੂੰ ਲਿਖਿਆ, ਸੰਤ ਹੀਰਾ ਸਿੰਘ ਲਿਖਿਆ ਉਹਨਾਂ ਨੂੰ। ਅੰਮ੍ਰਿਤ ਤਿਆਰ ਹੋ ਗਿਆ ਬਾਟਾ ਅਤੇ ਉਹਦੇ ਬਾਅਦ ਬੱਚੇ ਛਕਣ ਲੱਗ ਗਏ ਅਤੇ ਬਾਪੂ ਜੀ ਛਕਾ ਰਹੇ ਨੇ ਅੰਮ੍ਰਿਤ, ਫੱਲੇ ਵਾਲ ਦਾ ਮੁੰਡਾ ਦਸਵੀਂ ਦਾ, ਉਹ ਜਿਸ ਵਕਤ ਆ ਕੇ ਅੰਮ੍ਰਿਤ ਛਕਣ ਲੱਗਿਆ, ਪੰਜ ਚੂਲੇ ਉਹਦੇ ਸੀਸ 'ਚ ਪਾਏ, ਪੰਜ ਨੇਤਰਾਂ 'ਚ, ਪੰਜ ਪਲਾਏ ਅਤੇ ਪੰਜ ਨੇਤਰਾਂ 'ਚ। ਜਦੋਂ ਪੰਜਵਾਂ ਚੂਲਾ ਆਇਆ ਉਸ ਵੇਲੇ ਜਸਵੰਤ ਇਹ ਗੱਲ ਕਹੀ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਬੱਚਿਆਂ ਦੀ ਸਮਾਧੀ ਲੱਗ ਗਈ। ਭਾਈ ਸਾਹਿਬ ਕਹਿਣ ਲੱਗੇ ਵੀ ਕੀ ਗੱਲ, ਕਹਿਣ ਲੱਗੇ ਥੋੜ੍ਹਾ ਜਿਹਾ ਜਲਾਲ ਜ਼ਿਆਦਾ ਦੇ ਹੋ ਗਿਆ, ਤੇਜ਼ ਦੇ ਹੋ ਗਿਆ। ਕਹਿੰਦੇ ਬੱਚੇ ਨੇ ਇਹਨਾਂ ਨੇ ਸਹਿ ਨਹੀਂ ਸਕਣਾ ਤੇਜ਼, ਥੋੜ੍ਹਾ ਦਿਓ ਭਾਈ। ਕਹਿੰਦੇ ਹੁਣ ਫਿਰ ਇਹਦੀ ਸੁਰਤ, ਕਹਿੰਦੇ ਸੁਰਤ ਤਾਂ ਇਹਦੀ ਚੜ੍ਹ ਗਈ ਦਸਵੇਂ ਦੁਆਰੇ, 56 ਘੰਟੇ ਦੇ ਬਾਅਦ ਇਹਦੀ ਸੁਰਤ ਨੇ ਉਤਰਨਾ। ਬੱਚਾ ਚੱਕ ਕੇ ਕਹਿੰਦੇ ਵੱਖਰਾ ਬਿਠਾਤਾ ਤੇ ਸਾਰਿਆਂ ਨੂੰ ਅੰਮ੍ਰਿਤ ਛਕਾਉਣ ਤੋਂ ਬਾਅਦ ਅਖੰਡ ਪਾਠ ਸ਼ੁਰੂ ਕਰ ਲਿਆ ਤੇ ਜਦੋਂ ਭੋਗ ਪਿਆ ਆਸਾ ਦੀ ਵਾਰ ਪੜ੍ਹਨੀ ਸ਼ੁਰੂ ਕਰਤੀ। ਜਦੋਂ ਪੂਰੇ 56 ਘੰਟੇ ਹੋਏ ਉਸ ਵੇਲੇ ਬੱਚਾ ਹਿੱਲਿਆ, ਹਿੱਲ ਕੇ ਉੱਚਾ ਉੱਠ ਗਿਆ ਸੰਗਤ ਨਾਲੋਂ।
लतां खोल लियां ते जिवें मच्छी तैरदी है पानी चाहे संगत दे सिरां दे उत्ते दी तैरना शुरू करता। कहन साडे बाजे दे उत्ते दी हो के साडे कोल लम्मा आ के पै गया गुरु ग्रंथ साहिब दे सामने। बापू जी आए उठ के कहिंदे भाई साहब लावां दा कीर्तन शुरू करो हुण, क्योंकि लावां जिहड़ियां ने इह जीव ते रूह ते परमेश्वर दे मिलाप दियां ने। असीं ब्याह दा कम लै लैंदे आ। उस वेले भाई साहब ने लावां दा कीर्तन शुरू करता। बापू जी कहने लगे इस वेले इहदी रूह अकाल पुरख दे दर ते खड़ी संजोग मंग रही है। उहदे बाद कीर्तन की समाप्ति हुई ते उह बच्चा उठिया। उठण तो बाद अश्चर्ज बात इह उहदा पैर धरती ते लगे ना, उत्ते ही रह जावे, तुरे साडे मंगणे। सो यह बेनती करन तो मेरा मतलब है भी ना तां भाई साहब गलत लिखदे आ, बिल्कुल नहीं। कोई बंदा उहनां नूं गलत कहे गलत है, उह सही उहनां ने अखां देखी हुई बात लिखी है। सो अमृत विच कोई शक्ति हुई तां ही है जे कोई इस किरिया नूं खंडन करे भी नहीं जी एवें ही है। उहदे विच इह हुंदा है नुक्स भई पंज प्यारियां दी बिरती एकाग्र ना होवे, ਉਹਨਾਂ ਦੀ ਬਿਰਤੀ ਮਾਇਆ ਚ ਘੁੰਮਦੀ ਹੋਵੇ, ਉਹ ਸੁਰਤ ਨਾ ਲੱਗੇ, ਉਹ ਤਾਂ ਗੱਲ ਵੱਖਰੀ ਹੈ। ਲੇਕਿਨ ਇਸ ਗੱਲ ਚ ਸ਼ੱਕ ਨਹੀਂ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਿਆਈ ਨੂੰ ਕੋਈ ਚੈਲੰਜ ਕਰਦੇ ਤੇ ਜਾਂ ਦੂਰ ਰਹਿ। ਹੋਰ ਕੋਈ ਤਰੀਕਾ ਨਹੀਂ, ਗੁਰੂ ਘਰ ਦੇ ਵਿੱਚ ਨਾਮ ਲੈਣ ਦਾ ਤਰੀਕਾ ਇੱਕੋ ਹੀ ਹੈ ਕਿ ਪੰਜ ਪਿਆਰਿਆਂ ਦੇ ਹਾਜ਼ਰ ਹੋਵੋ। ਸੋ ਇਹ ਬਾਤ ਜੋ ਹੈ ਜਿਸ ਵੱਖਰ ਕੋ ਲੈਣ ਤੋਂ ਆਇਆ ਰਾਮ ਨਾਮ ਸੰਤਨ ਕਰ ਪਾਇਆ। ਤਾਜਾ ਮਾਨ ਲਿਓ ਮਨ ਮੋਲ, ਰਾਮ ਨਾਮ ਹਿਰਦੇ ਮੈਂ ਤੋਲ, ਲਾਦ ਕੇ ਬਸੰਤ ਹੈ ਸੰਗਚਾਰ। ਸੋ ਗੁਰੂ ਦੇ ਬਾਰੇ ਮੈਂ ਕੱਲ ਬੇਨਤੀ ਕਰੀ ਸੀ ਕਿ ਸਮਰੱਥ ਗੁਰੂ ਕਿਹਾ ਜਿਹਾ ਹੁੰਦਾ, ਕਿਸ ਤਰ੍ਹਾਂ ਸਿੱਖ ਦੀ ਔੜ ਨਿਭਾਉਂਦਾ। ਸਿੱਖ ਰਿੱਛ ਬਣ ਗਿਆ, ਗੁਰੂ ਨੇ ਉਹਨੂੰ ਫੇਰ ਕੱਢ ਲਿਆ। ਸੋ ਐਸੇ ਗੁਰੂ ਦੀ ਤਲਾਸ਼ ਕਰਦੇ ਬਾਬਾ ਅਮਰਦਾਸ ਇੱਕ ਹੀ ਵਾਰੀ ਗੰਗਾ ਦਾ ਇਸ਼ਨਾਨ ਕਰਨ ਗਏ ਤੇ ਇੱਕੀਵੀਂ ਵਾਰੀ ਉਹ ਬ੍ਰਹਮਚਾਰੀ ਦੇ ਨਾਲ ਮਿਲਾਪ ਹੋਇਆ। ਉਸਨੇ ਬਾਬਾ ਜੀ ਨੂੰ ਬਹੁਤ ਸਖ਼ਤ ਅੱਖਰ ਕਹੇ, ਕਹਿੰਦੇ ਤੂੰ ਤਾਂ ਨਗੋਰਾ ਹੈ, ਕੀ ਕਰੇਗਾ, ਸਮਾਂ ਤਾਂ ਬੀਤਦਾ ਜਾਂਦਾ, ਤੇਰਾ ਤਾਂ ਬਣਿਆ ਹੀ ਕੁਛ ਨਹੀਂ ਹਾਲ ਤੇ, 71 ਸਾਲ ਦਾ ਹੋ ਗਿਆ, ਹੁਣ ਕਿੰਨੀ ਕੁ ਉਮਰ ਤੇਰੀ ਬਾਕੀ ਹੈ। ਬਾਬਾ ਅਮਰਦਾਸ ਤੂੰ ਤਾਂ ਗਿਰਿਆ ਹੀ ਸੀ ਤੇ ਮੇਰੇ ਵੀ ਕਰਮ ਧਰਮ ਸਾਰੇ ਭ੍ਰਿਸ਼ਟ ਕਰ ਦਿੱਤੇ, ਕਿਉਂਕਿ ਮੈਂ ਨਗੋਰੇ ਦੇ ਹੱਥੋਂ ਖਾਣਾ ਖਾ ਲਿਆ। ਜਾਂ ਕੀ ਰਹਿਤ ਨਾ ਜਾਣੀ ਹੈ, ਗੁਰਬਾਣੀ ਨਹੀਂ ਰੀਤ, ਤਿਸਦੇ ਹੱਥੋਂ ਖਾਧਿਆਂ ਵਿਸਰੇ ਯਾਰ ਕੀ ਪ੍ਰੀਤ। ਸੋ ਇਹ ਕਹਿ ਕੇ ਚਲਿਆ ਗਿਆ। ਬਾਬਾ ਜੀ ਦੇ ਹਿਰਦੇ ਤੇ ਐਸੀ ਡੂੰਘੀ ਚੋਟ ਲੱਗੀ ਕਿ ਬੈਠ ਕੇ ਉਦਾਸੀ 'ਚ ਆ ਗਏ, ਰੋਈ ਜਾਂਦੇ ਨੇ, ਹੌਕੇ ਲੈ ਲੈ ਕੇ ਰੋਂਦੇ ਨੇ। ਅੰਦਰਲਾ ਜਿਹੜਾ 21 ਸਾਲ ਦੀ ਤਲਾਸ਼ ਸੀ ਸਾਹਮਣੇ ਆ ਗਈ, ਉਹ ਮਨਾ ਮੇਰੀ ਤਾਂ ਆਸ ਪੂਰੀ ਨਾ ਹੋਈ। ਬਾਰ ਬਾਰ ਬੇਨਤੀਆਂ ਕਰਦੀਆਂ, ਹੇ ਗੰਗਾ ਦੇ ਮਾਈ ਮੈਂ ਤੇਰੇ ਕੋਲ ਆਉਂਦਾ ਰਿਹਾ, ਵਿਧੀ ਪੂਰਵਕ ਪੂਜਾ ਕਰ ਰਿਹਾ, ਤੂੰ ਮੈਨੂੰ ਗੁਰੂ ਨਹੀਂ ਬਣਾ ਸਕਦੀ, ਮੇਰੇ ਸਾਰੇ ਜਿੰਨੇ ਜਪ ਤਪ ਨੇ ਪੁੰਨ ਨੇ ਉਹ ਇਕੱਠੇ ਕਰਕੇ ਮੈਨੂੰ ਗੁਰੂ ਮਿਲਾ ਦੇ, ਅੱਜ ਕੋਠੇ 'ਤੇ ਬੈਠੇ ਨੇ। ਬ੍ਰਹਮਚਾਰੀ ਜਾ ਚੁੱਕਿਆ, ਨਾ ਪ੍ਰਸ਼ਾਦਾ ਛਕਿਆ, ਨਾ ਕੋਈ ਸੌਣ ਦਾ ਬੰਦੋਬਸਤ ਹੈ, ਬਿਸਤਰਾ ਇਕੱਠਾ ਕਰਕੇ ਸਰਾਣੇ ਰੱਖਿਆ ਹੋਇਆ ਤੇ ਆਪ ਘਰੋੜੇ ਮੰਜੇ ਦੇ ਉੱਤੇ ਬੈਠੇ ਰੋ ਰਹੇ, ਕਦੇ ਤਾਰਿਆਂ ਵੱਲ ਦੇਖਦੇ ਨੇ, ਕਦੇ ਇੱਧਰ ਉੱਧਰ ਦੇਖਦੇ ਨੇ, ਫਿਰ ਹੋ ਕੇ ਲੈਣ ਲੱਗ ਜਾਂਦੇ। ਘਰ ਵਾਲਿਆਂ ਨੇ ਬਥੇਰਾ ਪੁੱਛਿਆ ਵੀ ਕੀ ਹੋ ਗਿਆ, ਸਮਝ ਲਿਆ ਕਿ ਬ੍ਰਹਮਚਾਰੀ ਚੱਲਿਆ ਗਿਆ, ਇਸ ਕਰਕੇ ਇਹਨਾਂ ਦੇ ਮਨ ਦੇ ਵਿੱਚ ਗਹਿਰਾ ਅਸਰ ਹੋ ਗਿਆ। ਉਸ ਵੇਲੇ ਬਾਬਾ ਜੀ ਆਪਣੇ ਆਪ ਨੂੰ ਦੇਖਦੇ ਆ ਕਿ ਮਨਾ 71 ਸਾਲ ਲੰਘ ਗਏ, ਕਾਲ ਦਾ ਕੀ ਪਤਾ ਹੈ ਕਿਹੜੇ ਵੇਲੇ ਗਲੇਲਾ ਮਾਰਦੇ, ਕਾਲ ਬਿਆਲ ਜਿਉਂ ਪਰਿਓ ਡੋਲਾ ਮੁੱਖ ਵਸਾਰੇ ਮੀਤ, ਆਜ ਕਾਲ ਫੁਨ ਤੋਹੇ ਗ੍ਰਸ ਹੈ ਸਮਝ ਰੱਖੋ ਚੀ, ਤੇ ਖੇੜੇ ਵੇਲੇ ਫਰੀਦਾ ਦਰਿਆਵੇ ਕੰਢੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਜ ਨੂੰ ਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾ ਵਿਸਰੀਆਂ, ਜੋ ਮਨ ਚੇਤਨ ਨਾ ਚੇਤੇ ਸਨ ਸਾ ਗਾਲੀ ਰੱਬ ਕੀਆਂ। ਇਹ ਸੰਸਾਰ ਦੇ ਉੱਤੇ ਤਾਂ ਕੋਈ ਰਹੇ ਨਹੀਂ, ਬੜੇ ਬੜੇ ਵੀ ਆਏ ਨੇ, ਚਲੇ ਕਿੱਥੇ ਗਏ, ਇਸ ਤਰ੍ਹਾਂ ਦੇ ਨਾਲ ਸਵਾਲ ਕਰਦੇ ਨੇ, ਕਿੱਥੇ ਗਏ ਨੇ ਪੈਗੰਬਰ ਪੀਰ ਆਲੇ, ਦਿਸਦਾ ਨਾ ਕੋਈ ਜਗ।
बेअंत शक्तियां सी शिवजी महाराज 16 करोड़ खरब साल उम्र होया कर दी। एक शिव पए गए फिर पए रामचंद्र कृष्ण के अवतार भी अनेक। कह लगे मना कोई है संसार दे उत्ते थिर, कोई चीज तां थिर होवे भी रहण वाली कोई है। जिन्नी चीज बनाई है उन्हें तां बिनसना ही बिनसना, तरत आकाश पताल है, चंद सूर बिनासी बादशाह अमराव खान, ढा डेरे जासी रंग तुंग गरीब मस्त, सब लोग सदासी काजी शेख मशायका, सबे उठ जासी पीर पैगंबर औलिए, को थिर न रासी रोजा बांग नवाज कते, बिन बूझे सब जासी लख चौरासी मेदनी, सब आवे जासी नेचल सच खदाए, खदाए बंदा बनाश। जा वाहगुरु का प्यारा महापुरुष साधु ते जा परमेश्वर दो विनाशी ने, बाकी सब नाश होने वाली। बहुत गच आंदा भी मना हुण मैं करांगी, बेबस हो गया शरीर भी क्रिश हो गया, उन्ना तकड़ा नहीं भी भारत वर्ष च घूम के टोलना गुरु नाले मेरे बस विच नहीं है। उस वेले सवाए अरदास ते कोई बात नहीं, माड़ा उवे फेरदे ने लेकिन चित नहीं लगता। हर वक्त कन्ना च आवाज आंदी है, बाबा अमरदास तू हुण थई नगुरा, केड़ा वेला जब तू गुरु धारण करेगा। गुरु ने प्रसन्न होना है सेवा तो, कर्म उपासना ज्ञान विज्ञान चार मंजिलां तय करनिया ने। शरीयत तरीकत हकीकत मार्फत दे विच ही लंघना है प्यारिया, किन्ना समा चाहिदा उसनू, ते तू तां अजे गुरु वाला ही नहीं बनिया, मौत दे कंढे बैठा है। सो इस तरह के नाल बहुत मन विच दर्द है, ते हुण हूक है होर कुछ है नहीं, ना तो गुरु का पता है, लेकिन इन्ना कंदरों आंदा है भी मैनू गुरु मिलेगा जरूर। चलो गुरु अंतरजामी हुंदा हैगा तो सही ना, जिथे हैगा उहदे कोले उहदा ही तसब्बर बनदे ने भी मैनू गुरु मिलेगा मिल जाएगा, पर की गल बई इन्ना चिर नहीं मिलिया, खबरें किन्ना चिर होर ला दे। उस वेले ऐसी अवस्था है मन की जिस तरह के नाल बाणी विच आउंदा है, गुरां दे दर्शन ताई मेरा मन तुकदा, गुरां दे दर्शन ताई I'm not afraid of the dark.
ਦਾਸੀ ਮੈਂ ਫਿਰੋ ਕਬ ਵੇਖੋ ਗੋਪਾਲ ਹੈ ਕੋਈ ਐਸਾ ਸੰਤ ਜਨ ਨਾਨਕ ਪ੍ਰਭ ਮੇਲਣ ਵਾਲ। ਸੋ ਇਸ ਤਰ੍ਹਾਂ ਦੀਆਂ ਅਰਦਾਸਾਂ ਮੇਰਾ ਮਨ ਲੋਚਿਆ ਗੁਰਦਰਸ਼ਨ ਤਾਈ ਬਿਲਪ ਕਰੇ ਚਾਤਰਕ ਹੀ ਨੇ ਚਾਤਰਕ ਦੇਖਿਆ ਹੋਣਾ ਕਦੇ ਪਾਣੀ ਦੀ ਪਿਆਸ ਬੂੰਦ ਦੀ ਲੱਗੀ ਹੁੰਦੀ ਹੈ ਮੀਂਹ ਵਰਦਾ ਹੈ ਪਰ ਉਹਨੂੰ ਉਹ ਪਾਣੀ ਨਹੀਂ ਮਿਲ ਰਿਹਾ ਜਿਹੜੇ ਪਾਣੀ ਦੀ ਉਹਨੂੰ ਤਲਾਸ਼ ਹੈ ਉਹ ਸਵਾਂਤੀ ਬੂੰਦ ਨਹੀਂ ਮਿਲਦੀ ਜਿਹੜੀ ਇੱਕੋ ਬੂੰਦ ਪੀ ਕੇ ਉਹਦੀ ਇੱਕ ਸਾਲ ਵਾਸਤੇ ਪਿਆਸ ਮਿਟ ਜਾਣੀ ਹੈ ਫਿਰੋ ਦਿਨ ਵੀ ਰਾਤ ਵੀ ਲੱਗਿਆ ਰਹਿੰਦਾ ਹੈ ਕੋਈ ਸੰਸਾਰ 'ਤੇ ਐਸਾ ਜਿਹੜਾ ਮੈਨੂੰ ਮਿਲਾ ਦੇਵੇ ਮੇਰਾ ਮਨ ਲੋਚਿਆ ਗੁਰਦਰਸ਼ਨ ਤਾਂ ਹੀ ਬਿਲਪ ਕਰੈ ਚਾਤਰ ਕੀ ਨਿਆਈ ਤ੍ਰਿਕਾ ਨਾ ਉਤਰੈ ਸ਼ਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀਓ ਹਉ ਘੋਲੀ ਜੀਓ ਘੋਲ ਗਵਾਈ ਗੁਰਦਰਸ਼ਨ ਸੰਤ ਪਿਆਰੇ ਜੀ ਇਹਨੂੰ ਬਿਰਾ ਕਹਿੰਦੇ ਨੇ ਜਿਹਦੇ ਅੰਦਰ ਬਿਰਾ ਨਾ ਪੈਦਾ ਹੋਵੇ ਬਿਰਾ ਹਮੇਸ਼ਾ ਪਿਆਰ ਵਾਲੇ ਹਿਰਦੇ 'ਚ ਪੈਦਾ ਹੋਇਆ ਕਰਦਾ ਪਿਆਰ ਤੋਂ ਬਗੈਰ ਜਿਹੜਾ ਹਿਰਦਾ ਹੈ ਉਹ ਮੁਰਦਾ ਹੋਇਆ ਕਰਦਾ ਉਹ ਜਿਉਂਦਿਆਂ 'ਚ ਨਹੀਂ ਹੁੰਦਾ ਅਤ ਸੁੰਦਰ ਕਲੀਨ ਚਤਰ ਮੁੱਖ ਗਿਆਨੀ ਧਨਵੰਤ ਮਿਰਦ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ ਪਿਆਰ ਤੋਂ ਜਿਹੜੇ ਸੁੰਨੇ ਹਿਰਦੇ ਆ ਉਹਦੇ 'ਚ ਖਿੱਚ ਨਹੀਂ ਹੁੰਦੀ ਪਿਆਰ ਵਾਲੇ ਹਿਰਦੇ 'ਚ ਹੁੰਦੀ ਆ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਘਰ ਆਰਾਮ ਨਾ ਬਹਿੰਦੇ ਨਿਉਂ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪਏ ਬਹਿੰਦੇ ਇੱਕੋ ਲਗਨ ਲੱਗੀ ਲਈ ਜਾਂਦੀ ਟੋਰ ਅਨੰਤ ਜਿਨ੍ਹਾਂ ਦੀ ਮਸਲਾਂ ਉਰੇ ਮੁਕਾਮ ਨਾ ਕੋਈ ਟੋਰ ਪਏ ਨਿਤ ਰਹਿੰਦੇ ਮਹਾਰਾਜ ਕਹਿੰਦੇ ਜੇ ਬਿਰਾ ਹੀ ਨਹੀਂ ਤੇਰੇ ਅੰਦਰ ਪੈਦਾ ਹੋਇਆ ਪਿਆਰਿਆ ਫਰੀਦ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤਨ ਬਿਰਹਾ ਨਾ ਉਪਜੈ ਸੋ ਤਨ ਜਾਨ ਮਸਾਣ ਉਹ ਤਾਂ ਮਸਾਣ ਜਲਿਆ ਹੋਇਆ ਸੋ ਪਿਆਰ ਜਿਹੜਾ ਪਿਆਰ ਦੀ ਪਿਆਰ ਦਾ ਅਸਰ ਵੀ ਹੋਇਆ ਕਰ ਇੱਕ ਮਹਾਤਮਾ ਉਹਦੇ ਮਰੀਦ ਨੇ ਪੁੱਛਿਆ ਕਿ ਪੀਰ ਜੀ ਪਿਆਰ ਵਾਲਿਆਂ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਉਹ ਕਹਿਣ ਲੱਗੇ ਦੇਖੋ ਨਿਸ਼ਾਨੀਆਂ ਤਾਂ ਬਹੁਤ ਹੁੰਦੀਆਂ ਪਰ ਬਾਹਰਲੀ ਨਿਸ਼ਾਨੀਆਂ 8-9 ਸਿਆਣਿਆਂ ਨੇ ਗਿਣੀਆਂ ਆਸ਼ਕਾਰਾ ਨਵ ਨਿਸ਼ਾਨੀ ਹੈ ਪਿਸਰ ਆ ਸਰਦੋ ਰੰਗ ਜ਼ਰਦੋ ਚਸ਼ਮ ਤਰ ਕੰਮ ਗੁਫਤਨੀ ਕੰਮ ਖੁਰਦਨੀ ਖੁਆਬਿਸ਼ੇ ਹਰਾਮ ਇੰਤਜ਼ਾਰੀ ਬੇਕਰਾਰੀ ਦਸਤੇ ਸਰ ਕਹਿੰਦੇ 9 ਨੇ ਇਹ ਨਿਸ਼ਾਨੀਆਂ ਰੰਗ ਪੀਲਾ ਪੈ ਜਾਂਦਾ ਅੱਖਾਂ ਦੇ ਵਿੱਚ ਪਾਣੀ ਸਿਮਦਾ ਰਹਿੰਦਾ ਹੋ ਕੇ ਆਉਂਦੇ ਨੇ ਬੋਲਦਾ ਨਹੀਂ ਕਿਸੇ ਨਾਲ ਖਾਂਦਾ ਨਹੀਂ ਕੁਛ ਬਹੁਤਾ ਰਾਤ ਨੂੰ ਨੀਂਦ ਨਹੀਂ ਆਉਂਦੀ ਇੰਤਜ਼ਾਰ ਵਿੱਚ ਰਹਿੰਦਾ ਬੇਕਰਾਰੀ ਲੱਗ ਜਾਂਦੀ ਹੈ ਅਤੇ ਵਾਰ ਵਾਰ ਮੱਥੇ 'ਤੇ ਹੱਥ ਰੱਖਦਾ ਕਹਿੰਦੇ ਨਿਸ਼ਾਨੀਆਂ ਹੋਇਆ ਕਰਦੀਆਂ ਪਿਆਰ ਵਾਲੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਮਿਸਾਲ ਦਿੱਤੀ ਹੈ ਪਿਆਰ ਦੀ ਮਹਾਰਾਜ ਇੱਕ ਸਰੋਵਰ ਦੇ ਕੰਢੇ ਬਹੁਤ ਸੁਥਰਾ ਸਰੋਵਰ ਹੈ ਉਹਦੇ 'ਚ ਕਮਲ ਫੁੱਲ ਉੱਗੇ ਹੋਏ ਨੇ ਬੇਅੰਤ ਪੰਛੀ ਛੋਟੇ ਛੋਟੇ ਜੀਵ ਟਿੱਡੀਆਂ ਆਪਣੀਆਂ ਬਹੁਤ ਸਾਰੀਆਂ ਛੋਟੀਆਂ ਛੋਟੀਆਂ ਚੀਜ਼ਾਂ ਉੜ ਉੜ ਕੇ ਫੁੱਲਾਂ 'ਤੇ ਬੈਠਦੀਆਂ ਭੰਬੀਰੀਆਂ ਰੌਣਕ ਲੱਗੀ ਪਈ ਹੈ ਗੁੰਜਾਰ ਹੋ ਰਹੀ ਹੈ ਸ਼ਹਿਦ ਦੀਆਂ ਮੱਖੀਆਂ ਘੁੰਮਦੀਆਂ ਫਿਰਦੀਆਂ ਬੱਸਦਾ ਲੱਗਦਾ ਜਿਵੇਂ ਬੱਸਦਾ ਹੁੰਦਾ ਇੱਕ ਉਜਾੜ ਹੁੰਦਾ ਇੱਕ ਬੱਸਦਾ ਹੁੰਦਾ ਉਹ ਸਾਰਾ ਹੀ ਰੌਣਕ ਹੀ ਰੌਣਕ ਲੱਗਦੀ ਹੈ ਜਿੱਥੇ ਬੱਸਦਾ ਹੋਵੇ ਉੱਥੇ ਰੌਣਕਾਂ ਹੁੰਦੀਆਂ ਜਿੱਥੇ ਉਜਾੜ ਹੋਵੇ ਉੱਥੇ ਉੱਲੂ ਹੁੰਦੇ ਨੇ ਖਾਲੀ ਹੁੰਦਾ ਥਾਂ ਕੁਛ ਸਮੇਂ ਤੋਂ ਬਾਅਦ ਗੁਰੂ ਨਾਨਕ ਪਾਤਸ਼ਾਹ ਮੁੜ ਕੇ ਆਉਂਦੇ ਨੇ ਉਹਨਾਂ ਨੇ ਸਵਾਲ ਕਰਿਆ ਕਹਿਣ ਲੱਗੇ ਤੈਨੂੰ ਹੋ ਕੀ ਗਿਆ ਤੂੰ ਤਾਂ ਬਹੁਤ ਹਰਿਆ ਭਰਿਆ ਸੀ ਅਤੇ ਅੱਜ ਤੂੰ ਜਲ ਕੇ ਧਰਤੀ 'ਚ ਗਿਰਿਆ ਪਿਆ ਅਤੇ ਨਾ ਇੱਥੇ ਕੋਈ ਸ਼ਹਿਦ ਦੀਆਂ ਮੱਛੀਆਂ ਦੀ ਗੁੰਜਾਰ ਹੈ ਨਾ ਭੌਰੇ ਗੂੰਜਦੇ ਨੇ ਨਾ ਹੋਰ ਕੋਈ ਫਿਰਦਾ ਹੈ ਇੱਥੇ ਤਾਂ ਰੌਣਕਾਂ ਸੀ ਬਹੁਤ ਇਹ ਹੋ ਕੀ ਗਿਆ ਅਤੇ ਸਵਾਲ ਕਰਦੇ ਹਾਂ ਪੱਬਰ ਤੂੰ ਹਰਿਆਵਲਾ ਕਵਲਾ ਕਾਂਚਨ ਬਣ ਤੇਰਾ ਤਾਂ ਉਹ ਕਮਲ ਫੁੱਲ ਸੀ ਖਿੜਿਆ ਹੋਇਆ ਅਤੇ ਕਾਂਚਨ ਵਰਗਾ ਤੇਰਾ ਪ੍ਰਭਾਵ ਪੈਂਦਾ ਸੀ ਕੈਦ ਓਖੜੇ ਸੜਿਓ ਕਾਲੀ ਹੋਇਆ ਦੇਹਰੀ ਨਾਨਕ ਮਨ ਤਰਪਾ ਤੈਨੂੰ ਦੁੱਖ ਕੀ ਲੱਗ ਗਿਆ ਤੇਰੀ ਦੇਹ ਕਾਲੀ ਹੋ ਗਈ ਅਤੇ ਤੇਰਾ ਮਨ ਅਤੇ ਤਨ ਭੰਗ ਹੋ ਗਿਆ ਤੂੰ ਤਾਂ ਬੜਾ ਖਿੜਿਆ ਹੋਇਆ ਸੀ ਕਹਿਣ ਲੱਗਿਆ ਹੇ ਨਾਨਕ ਪ੍ਰੀਤ ਹੁੰਦੀ ਹੈ ਮੇਰੀ ਪ੍ਰੀਤ ਹੈ ਪਾਣੀ ਨਾਲ ਪਾਣੀ ਆਇਆ ਨਹੀਂ ਮੈਨੂੰ ਜਾਣਾ ਪਾਣੀ ਨਾਲ ਹਾਂ ਜੈ ਸੇਤੀ ਮੇਰਾ ਸਨ ਮੇਰੇ ਪਿਆਰੇ ਨੇ ਦਰਸ਼ਨ ਨਹੀਂ ਦਿੱਤੇ ਬੜੀ ਦੇਰ ਹੋ ਗਈ ਅਤੇ ਉਹਦੇ ਨਾਲ ਹੋਣ ਕਰਕੇ ਮੇਰਾ ਹਾਲ ਹੋ ਗਿਆ
ਜਿੱਤ ਡਿੱਠਾ ਪਰ ਫੜਾ ਚੜ੍ਹਾ ਚ ਬਗਣ ਬੰਨ ਉਹਨੂੰ ਦੇਖਦੀ ਸਾਰ ਮੈਂ ਖੇੜੇ ਚ ਆ ਜਾਂਦਾ। ਉਹ ਮੇਰਾ ਜਿਹੜਾ ਜੀਵਨ ਸੀ, ਮੇਰਾ ਜਿਹੜਾ ਧੁਰਾ ਸੀ, ਉਹ ਹਟ ਗਿਆ। ਬਾਬਾ ਫਰੀਦ ਜੀ ਜਦ ਬਹੁਤ ਬਿਰਾਜ ਵਿੱਚ ਆਏ, ਉਸ ਵੇਲੇ ਇੱਕ ਆਵਾਜ਼ ਸੁਣੀ, ਚੇਤ ਦਾ ਮਹੀਨਾ, ਅੰਬਾਂ ਦੇ ਉੱਤੇ ਬੂਰ ਪਿਆ ਹੋਇਆ, ਆਵਾਜ਼ ਆ ਰਹੀ ਹੈ ਕੂ ਕੂ, ਬਹੁਤ ਇਹ ਦਰਦ ਹਿਰਦਾ ਬਿੰਨਣ ਵਾਲੀ। ਆਪ ਉੱਠ ਕੇ ਉਸ ਆਵਾਜ਼ ਵੱਲ ਨੂੰ ਚਲੇ ਗਏ, ਬਈ ਕਿੱਡਾ ਦਰਦ ਹੈ, ਮੇਰੇ ਹਿਰਦੇ 'ਚ ਵੀ ਐਡਾ ਹੀ ਦਰਦ ਹੈ ਅਤੇ ਇਹਨੂੰ ਵੀ ਦਰਦ ਹੈ, ਕਿਹੜਾ ਪੰਛੀ ਹੈ? ਕੋਲ ਜਾ ਕੇ ਦੇਖਿਆ, ਰੰਗ ਕਾਲਾ ਹੋਇਆ ਹੋਇਆ ਪੰਛੀ ਹੈ, ਜਿਹਨੂੰ ਅਸੀਂ ਕੋਇਲ ਕਹਿੰਦੇ ਹਾਂ। ਬਾਬੇ ਫਰੀਦ ਨੇ ਉੱਧਰ ਦੇਖਿਆ, ਦੇਖ ਕੇ ਇਸ ਤਰ੍ਹਾਂ ਦਾ ਦੀ ਬੇਨਤੀ ਕਰੀ, ਦੱਸੀ ਕੋਇਲੇ ਰੰਗ ਕਾਲਾ ਹੋ ਗਿਆ, ਦੱਸੀ ਕੋਇਲੇ ਰੰਗ ਕਾਲਾ ਸਵਾਲ ਕਰਤਾ ਬਾਬਾ ਜੀ ਨੇ, ਵੀ ਤੂੰ ਉਦਾਸ ਕਿਉਂ ਹੈ, ਐਡੀ ਉਦਾਸੀ ਦੀ ਬੋਲੀ ਕਿਉਂ ਬੋਲਦੀ ਹੈ, ਅਤੇ ਤੇਰਾ ਰੰਗ ਵੀ ਕਾਲਾ ਹੋ ਗਿਆ। ਕਹਿਣ ਲੱਗੀ ਫਰੀਦਾ, ਮਿਲਾਪ ਨਹੀਂ ਮੇਰਾ ਹੁੰਦਾ, ਸਾਰੇ ਪੰਛੀ ਜੋੜਿਆਂ ਦੇ ਵਿੱਚ ਬੈਠਦੇ ਨੇ, ਦੇਖ ਲਓ ਨਿਗਾਹ ਮਾਰ ਕੇ, ਜਿੰਨੇ ਪੰਛੀ ਤੁਹਾਨੂੰ ਉੱਡਣ ਵਾਲੇ ਲੱਗਣਗੇ ਦਿਖਣਗੇ, ਸਭ ਜੋੜੇ ਹੋਣਗੇ। ਕਹਿੰਦੇ ਪਿਆਰਿਆ, ਮੇਰਾ ਵੀ ਹਾਲ ਤੇਰੇ ਵਾਲਾ ਹੀ ਹੋਇਆ, ਤੂੰ ਵੀ ਕਿਸੇ ਨੂੰ ਖੋਜਦਾ ਹੱਡਾਂ ਦੀ ਮੁੱਠੀ ਬਣਿਆ ਬੈਠਾ, ਅਤੇ ਮੈਨੂੰ ਤਾਂ ਤੁਰ ਦਰਗਾਹ ਤੋਂ ਹੀ ਮੇਰੇ ਨਸੀਬਾਂ 'ਚ ਹੀ ਇਹ ਲਿਖ ਦਿੱਤਾ ਕਿ ਮੈਂ ਤਾਂ ਦੁੱਖ ਸਹਿਣਾ ਹੀ ਸਹਿਣਾ। ਜਾਲੀ ਪਿਆਰਿਆ ਮੈਂ ਤਾਂ ਪ੍ਰੀਤਮ ਦੇ ਜੋਗ ਨੇ, ਜਾਲੀ ਪਿਆਰਿਆ ਓਏ ਮੈਂ ਤਾਂ ਪ੍ਰੀਤਮ ਦੇ ਜੋਗ ਨੇ, ਆਹ
ਕਾਲੀ ਆਪਣੇ ਪ੍ਰੀਤਮ ਕਿਹੋ ਬਿਰਹੋ ਜਾਲੀ। ਫਰੀਦਾ ਮੈਨੂੰ ਵਿਰ ਹੈ, ਦਰਦ ਹੈ ਮੇਰੇ ਅੰਦਰ, ਮੇਰਾ ਪਿਆਰਾ ਨਹੀਂ ਮੈਨੂੰ ਮਿਲਦਾ ਜ਼ਿੰਦਗੀ ਭਰ, ਮੈਂ ਇਕੱਲੀ ਕੱਟਦੀ ਹਾਂ। ਸਾਰੇ ਜਿੰਨੇ ਪੰਛੀ ਨੇ ਜੋੜੇ ਹੁੰਦੇ ਨੇ, ਮੇਰੀ ਮੇਰੇ ਨਸੀਬਾਂ 'ਚ ਜੋੜਾ ਨਹੀਂ ਲਿਖਿਆ, ਇਸ ਕਰਕੇ ਮੇਰਾ ਰੰਗ ਕਾਲਾ। ਇਸੇ ਖਿਆਲ ਨੂੰ ਭਾਈ ਵੀਰ ਸਿੰਘ ਜੀ ਨੇ ਇੱਕ ਰਵਾਈ ਦੇ ਵਿੱਚ ਦੱਸਣ ਦਾ ਯਤਨ ਕੀਤਾ ਕਿ ਕੋਲੇ ਨੂੰ ਪੁੱਛਿਆ ਕਿ ਤੂੰ ਕਿਉਂ ਕਾਲਾ। ਕਹਿਣ ਲੱਗੇ ਅਸੀਂ ਤੈਨੂੰ ਖੁੰਬਣ ਵੀ ਚਾੜਿਆ, ਰੰਗ ਵੀ ਦਿੱਤਾ, ਪਰ ਤੂੰ ਰੰਗ ਬਿਠਾਇਆ ਨਹੀਂ, ਤੂੰ ਭੇਤ ਦੀ ਗੱਲ ਦੱਸ, ਕਿਉਂ ਤੇਰੇ ਉੱਤੇ ਕਾਲਸ ਆਈ ਹੋਈ ਹੈ? ਸਾਬਣ ਲਾ ਲਾ ਧੋਤਾ, ਕੋਲਾ ਦੁੱਧ ਦਹੀਂ ਵਿੱਚ ਪਾਇਆ, ਖੁੰਬ ਚਾੜ ਰੰਗਣ ਵੀ ਚੜਿਆ, ਰੰਗ ਨਾ ਉਸ ਬਟਾਇਆ। ਵਿਛੜ ਕੇ ਕਹਿਣ ਲੱਗਿਆ, ਕਹਿੰਦਾ ਵਿਛੜ ਕੇ ਕਾਲਖ ਸੀ ਆਈ, ਬਿਨ ਮਿਲਿਆ ਨਹੀਂ ਲੈਂਦੀ। ਮੈਨੂੰ ਜਿਹੜਾ ਵਿਛੋੜੇ ਦਾ ਦੁੱਖ ਹੈ ਉਹਦੇ ਨਾਲ ਮੈਨੂੰ ਕਾਲਖ ਆ ਗਈ, ਅਤੇ ਮੇਰੇ ਪਿਆਰੇ ਦੇ ਨੇੜੇ ਤਾਂ ਲਿਆ ਕੇ ਦੇਖੋ, ਮੈਨੂੰ ਅੰਗ ਅੱਗ ਦੇ ਲਾ ਕੇ ਦੇਖੋ, ਚੜ੍ਹਦਾ ਰੂਪ ਸਵਾਇਆ, ਅੱਗ ਦੇ ਨੇੜੇ ਲਾ ਕੇ ਦੇਖੋ ਮੇਰਾ ਕਿਹਾ ਜਿਹਾ ਰੂਪ ਬਣੇਗਾ, ਕਿਉਂਕਿ ਵਿਛੋੜਾ ਹੈ। ਖੱਖੜੀਆਂ ਸਵਾਵੜੀਆਂ ਲੱਗੀਆਂ ਲੱਗੀਆਂ ਅੱਕ ਕੰਠ, ਅੱਕ ਅੱਕ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਖੱਖੜੀਆਂ ਹੁੰਦੀਆਂ ਨੇ, ਸੋਹਣੀਆਂ ਲੱਗਦੀਆਂ, ਪਰ ਜਦ ਵਿਛੜ ਗਈਆਂ ਉਸ ਕਿਹੜੇ ਕੀ ਹੋਇਆ ਕਿ ਬਿਰੋਂ ਵਿਛੋੜਾ ਤਣੀ ਸਿਓ ਨਾਨਕ ਸਹਿ ਸਹਿ ਕੰਠ। ਉਸ ਵੇਲੇ ਉੜ ਗਈਆਂ, ਹਵਾ ਦੇ ਵਿੱਚ ਉੜੀਆਂ ਫਿਰਦੀਆਂ, ਕਿਉਂਕਿ ਵਿਛੋੜਾ ਹੋ ਗਿਆ ਆਪਣੇ ਪ੍ਰੀਤਮ ਨਾਲ। ਇਸ ਤਰ੍ਹਾਂ ਦੇ ਨਾਲ ਇਹ ਜੋ ਅਵਸਥਾਵਾਂ ਨੇ ਇਹਨਾਂ ਨੂੰ ਬਿਰਹਾ ਕਹਿੰਦੇ ਨੇ, ਬਿਰਹਾ ਫਰੀਦਾ। ਇਹ ਜਿਹੜੇ ਫਰੀਦਾ, ਜੇ ਤਨ ਬਿਰਹਾ ਨੂੰ ਉਪਜੈ ਸੋ ਤਨ ਜਾਣ ਵਸਾਂ, ਜਿੱਥੇ ਹੂਕ ਨਹੀਂ, ਖਿੱਚ ਨਹੀਂ ਹੈ, ਦਰਦ ਨਹੀਂ ਹੈ, ਉਹ ਤਾਂ ਜਲਿਆ ਹੋਇਆ ਹਿਰਦਾ ਹੈ, ਮੁਰਦਾ ਹੈ। ਉੱਥੇ ਜਿਉਂਦੇ ਬੰਦੇ ਦੇ ਵਿੱਚ ਰੁਮਕ ਹੋਇਆ ਕਰਦੀ ਹੈ, ਚਾਰ ਹੋਇਆ ਕਰਦੀ ਹੈ, ਖਿੱਚ ਹੋਇਆ ਕਰਦੀ, ਪਿਆਰ ਦੀ ਨਿਸ਼ਾਨੀ ਖਿੱਚ ਹੈ, ਖਿੱਚ ਪੈਂਦੀ ਹੈ। ਸੋ ਐਸੀ ਗੁਰੂ ਅਮਰਦਾਸ, ਬਾਬਾ ਅਮਰਦਾਸ ਜੀ ਮਹਾਰਾਜ ਦੇ ਹਿਰਦੇ 'ਚ ਖਿੱਚ ਪਈ ਹੋਈ ਹੈ ਵੀ ਮੈਨੂੰ ਕਦ ਗੁਰੂ ਮਿਲੇ, ਮੇਰਾ ਤਾਂ ਸਮਾਂ ਲੰਘ ਗਿਆ। ਇੰਨਾ ਵਿਰਾਗ ਪ੍ਰਬਲ ਹੋ ਗਿਆ ਜਿਸ ਦਾ ਅੰਦਾਜ਼ਾ ਕੋਈ ਲਾ ਨਹੀਂ ਸਕਦਾ। ਜਿਸ ਤਨ ਲੱਗਿਆ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣੇ। ਕਿਸੇ ਨੇ ਵਿਰੇ ਦਾ ਜੀਵਨ ਕੱਟ ਕੇ ਦੇਖਿਆ ਹੋਵੇ ਉਹਦਾ ਅੰਦਾਜ਼ਾ ਲਾ ਸਕਦਾ। ਜਿਸ ਨੇ ਵਿਰਾ ਦੇਖਿਆ ਹੀ ਨਹੀਂ ਹੈ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕੀ ਗੱਲਾਂ ਕਰਦੇ ਨੇ, ਕਿੰਨੀ ਖਿੱਚ ਹੁੰਦੀ ਹੈ, ਕਿਉਂਕਿ ਉਹ ਜਲਿਆ ਹੋਇਆ ਮਸਾਨ ਹਿਰਦਾ ਹੋਇਆ ਕਰਦਾ।
ਇਸ ਤਰ੍ਹਾਂ ਇੱਕ ਦਿਨ ਲੰਘ ਗਿਆ, ਦੂਆ ਦਿਨ ਵੀ ਲੰਘ ਗਿਆ, ਕੁਝ ਨਹੀਂ ਖਾਧਾ, ਕਿਸੇ ਨਾਲ ਬੋਲਦੇ ਨਹੀਂ ਹੈ, ਤੇ ਬਾਲ ਬੱਚੇ ਹੈਰਾਨ ਹੋ ਗਏ ਕਿ ਪਿਤਾ ਜੀ ਕਿਉਂ ਰੋਂਦਾ ਹੈ, ਕਦੇ ਚੁੱਪ ਕਰ ਜਾਂਦੇ ਨੇ, ਬੋਲਦੇ ਨਹੀਂ ਹੈ, ਕਦੇ ਫੇਰ ਗੱਚ ਉੱਠਦਾ, ਫੇਰ ਹੰਝੂ ਜਾਣੇ ਸ਼ੁਰੂ ਹੋ ਜਾਂਦੇ, ਫੇਰ ਹੋ ਕੇ ਲੈਣ ਲੱਗ ਜਾਂਦੇ ਨੇ, ਖਾਣ ਪੀਣ ਵਾਸਤੇ ਲੈ ਕੇ ਜਾਂਦੇ ਨੇ, ਹੱਥ ਨਾਲ ਪਰੇ ਕਰ ਦਿੰਦੇ, ਆਵਾਜ਼ ਨਹੀਂ ਦਿੰਦੇ ਵੀ ਲੈ ਜਾਓ, ਬੋਲ ਨਹੀਂ ਹੁੰਦਾ। ਸੋ ਐਸਾ ਵੈਰਾਗ ਹਿਰਦੇ ਦੇ ਵਿੱਚ ਪੈਦਾ ਹੋ ਗਿਆ ਕਿ ਖਤਮ ਹੋਣ 'ਚ ਨਹੀਂ ਆਉਂਦਾ। ਇੱਕੋ ਹੀ ਗੱਲ ਆਈ ਜਾਂਦੀ ਹੈ ਵੀ ਮੈਂ ਗੁਰਾ ਬਣੇਗਾ ਕੀ ਮੇਰਾ, ਮਾਨਸ ਜਨਮ ਮਿਲਿਆ ਤੇ ਵੀ ਤਾਂ ਬਰਬਾਦ ਹੋ ਜਾਣਾ, ਕੀ ਪਤਾ ਕਿਹੜੇ ਵੇਲੇ ਕਾਲ ਗਲੇਲਾ ਮਾਰੇ, ਕੁਛ ਨਹੀਂ ਪਤਾ, ਨਾ ਬਾਰਕ ਨਾ ਜੋਬ ਨੇ ਨਾ ਬਿਰਦੀ, ਕਛ ਬੰਦ ਹੋ ਵੇਰਾ ਨਾ ਬੁਝੀਏ ਜੋ ਆਏ ਪਰੇ ਜਮ ਫਲ, ਕੀ ਪਤਾ ਕਿਹੜੇ ਵੇਲੇ ਪੈ ਜੇ, ਕੋਈ ਵੀ ਨਹੀਂ ਦੇਖ ਸਕਦਾ। ਅਰ ਕਿੱਡਾ ਝਪਟਾ ਪੈਂਦਾ, ਇੱਕ ਵਾਰੀ ਜਦ ਮੈਂ ਇੱਥੇ ਸੀ ਸੈਕਟਰੀਏਟ, ਉਹ ਇੱਕ ਪ੍ਰੇਮੀ ਟਾਈਪ ਦੀ ਮਸ਼ੀਨ 'ਤੇ ਝਗੜਾ ਕਰੀ ਜਾਵੇ ਦੂਏ ਨਾਲ, ਉਹ ਕਹਿੰਦਾ ਮੈਂ ਕਰਨੀ ਹੈ ਚਿੱਠੀ, ਉਹ ਕਹਿੰਦਾ ਮੈਂ ਕਰਨੀ ਹੈ, ਦੋਵਾਂ ਨੇ ਫੜੀ ਹੋਈ। ਉਹ ਕਹਿੰਦੇ ਐਂ ਕਰੋ ਇਹਦੀ ਛੋਟੀ ਹੈ ਇਹਨੂੰ ਦੇ ਦਿਓ, ਇੱਕ ਇੱਕ ਬਾਬੂ ਨੂੰ ਫੜਾਤੀ, ਉਹ ਲੈ ਕੇ ਟਾਈਪ ਰਾਈਟਰ ਬੈਠ ਗਿਆ ਟੇਬਲ 'ਤੇ, ਕਾਗਜ਼ ਪਾ ਲਿਆ, ਰੋਲਰ ਘੁਮਾ ਲਿਆ, ਕਾਰਬਨ ਪਾ ਲਿਆ, ਉਂਗਲੀਆਂ ਰੱਖ ਲਈਆਂ ਉਹਨੇ ਟਾਈਪ ਕਰਨ ਵਾਸਤੇ, ਉਹ ਕੁਰਸੀ ਦੇ ਨਾਲ ਪਿੱਠ ਲਾ ਕੇ ਐਂ ਬਹਿ ਗਿਆ। ਉਹ ਦੂਜਾ ਕਹਿਣ ਲੱਗਿਆ ਵੀ ਦੇਖ ਮੈਂ ਮਸ਼ੀਨ ਚੱਕ ਲੈਣੀ ਆ, ਤੂੰ ਟਾਈਪ ਕਿਉਂ ਨਹੀਂ ਕਰਦਾ। ਉਧਰੋਂ ਜਵਾਬ ਕੋਈ ਨਾ ਆਇਆ। ਉਹਦੇ ਬਾਅਦ ਜਦ ਦੁਬਾਰਾ ਕਿਹਾ, ਉਹ ਮਸ਼ੀਨ ਚੱਕਣ ਗਿਆ ਤਾਂ ਹੈਰਾਨ ਹੋ ਗਿਆ ਵੀ ਉਹਦੇ ਤਾਂ ਸਾਏ ਨਹੀਂ ਹੈ ਵਿੱਚ, ਇੰਨੀ ਛੇਤੀ ਕੋਈ ਪਤਾ ਨਹੀਂ ਕਿਹੜੇ ਵੇਲੇ ਕਾਲ ਦਾ ਗਲੇਲਾ ਲੱਗ ਜੇ। ਤੋ ਇਹ ਅਫਸੋਸ ਹੈ ਕਿ ਮੇਰਾ ਬਣਿਆ ਕੁਛ ਨਹੀਂ। ਜਿਹੜੇ ਬੰਦੇ ਸੋਝੀ ਵਾਲੇ ਨੇ ਸੱਚਮੁੱਚ ਉਹਨਾਂ ਦੇ ਉੱਤੇ ਅਸਰ ਹੁੰਦਾ ਵੀ ਬਣਿਆ ਨਾ ਕੁਛ। ਮਾਨਸ ਜਨਮ ਵੀ ਤਾਰਿਆ ਤੇ ਗੁਰੂ ਵੀ ਧਾਰਨ ਕਰਿਆ ਤੇ ਬਣਿਆ ਕੁਛ ਨਾ, ਅਧੂਰੇ ਰਹਿ ਗਏ। ਉਹ ਤਾਂ ਗੱਲਾਂ ਲੱਭੀਆਂ ਨਾ ਜਿਹੜੀਆਂ ਗੁਰੂ ਗ੍ਰੰਥ ਸਾਹਿਬ 'ਚ ਆਉਂਦੀਆਂ, ਉੱਤੇ ਉੱਤੇ ਹੀ ਅਸੀਂ ਸੰਤੁਸ਼ਟ ਹੋ ਗਏ ਵੀ ਅਸੀਂ ਕੀ ਰਹਿਤ ਰੱਖ ਲਈ, ਸਾਨੂੰ ਮਿਲ ਵੀ ਹੋਏ ਜੇ ਗਏ। ਕਹਿੰਦੇ ਬਸ ਹੁਣ ਤੇਰਾ ਕੰਮ ਬਣ ਗਿਆ, ਕਿਉਂ ਆਪ ਵੀ ਹੋਏ ਜੇ ਤੇ ਉਪਦੇਸ਼ ਦੇਣ ਵਾਲੇ ਵੀ ਹੋਏ ਜੇ। ਮਹਾਰਾਜ ਕਹਿੰਦੇ ਇਹ ਨਾ ਅੰਧੇ ਗੁਰ ਤੇ ਭਰਮ ਨਾ ਜਾਈ, ਮੂਲ ਛੋੜ ਲਾਗੇ ਦੂਜੇ ਪਾਏ, ਬੇਕਾ ਮਾਤਾ ਲਿਖਮਾਏ ਸਮਾਏ। ਸੋ ਉਹਨੂੰ ਆਪ ਹੀ ਨਹੀਂ ਰਸਤੇ ਦਾ ਪਤਾ, ਉੱਥੇ ਹੀ ਸਾਨੂੰ ਠੁੜਾ ਦਿੰਦਾ ਵੀ ਬਸ ਪੜ ਗਿਆ। ਜਿਹੜਾ ਚਾਰ ਜਮਾਤਾਂ ਪੜ੍ਹਿਆ ਹੋਇਆ ਮਾਸਟਰ ਹੈ ਉਹਨੇ ਕਹਿਣਾ ਪੜ੍ਹ ਗਿਆ, ਤੂੰ ਹੋਰ ਕੀ ਲੈਣਾ, ਪੜ੍ਹ ਕੇ ਮੈਂ ਵੀ ਇੰਨਾ ਹੀ ਪੜ੍ਹਿਆ ਹੈ। ਜਿਹੜਾ PhD ਹੈ D.Litt ਹੈ ਉਹ ਕਹਿੰਦਾ ਚੱਲ ਅੱਗੇ ਬਹੁਤ ਕੁਝ ਪਿਆ, ਅਜੇ ਤਾਂ ਰਾਹ ਤੇਰਾ ਕੁਛ ਨਹੀਂ, ਜੇ 10ਵੀਂ ਕਰ ਲਈ, BA ਕਰ ਲਈ, MA ਕਰ ਲਈ, ਕੁਛ ਨਹੀਂ ਬਣਿਆ ਅਜੇ, ਅੱਗੇ ਚੱਲ ਅੱਗੇ ਪੜ੍ਹਾਈ ਹੋਰ ਹੈ। ਸੋ ਜਿਹਨਾਂ ਨੂੰ ਪਤਾ ਹੁੰਦਾ ਉਹ ਗਾਹਾਂ ਵੱਧਦੇ ਜਾਂਦੇ ਨੇ, ਗਾਹਾਂ ਕੂਤਰਾਂਗ ਪਿੱਛੇ ਫੇਰ ਨਾ ਮੋਟਣਾ, ਉਹਨਾਂ ਨੂੰ ਲਗਨ ਲੱਗੀ ਹੁੰਦੀ ਹੈ, ਉਹਨਾਂ ਦੇ ਮਨ 'ਚ ਅਫਸੋਸ ਹੁੰਦਾ ਵੀ ਅਜੇ ਤਾਂ ਪਤਾ ਹੀ ਨਹੀਂ ਲੱਗਿਆ, ਅਜੇ ਤਾਂ ਮੇਰੇ ਰਾਗ ਤੇ ਦੁਆਇਸ਼ ਦੂਰ ਨਹੀਂ ਹੋਏ। ਮਹਾਰਾਜ ਕਹਿੰਦੇ ਆ ਜਬ ਲਗ ਧਾਰੈ ਬੈਰੀ ਮੀਤ, ਤਬ ਲਗ ਨੇ ਚਲ ਨਾਈ ਚੀਤ। ਮੈਨੂੰ ਤਾਂ ਅਜੇ ਫਲਾਣਾ ਬੈਰੀ ਲੱਗ ਰਿਹਾ, ਉਹਨੂੰ ਦੇਖ ਕੇ ਮੈਨੂੰ ਗੁੱਸਾ ਆ ਜਾਂਦਾ ਵੀ ਮੇਰਾ ਤਾਂ ਬਣਿਆ ਹੀ ਕੁਛ ਨਾ, ਮੈਂ ਧਰਮ ਵੀ ਇੰਨਾ ਚਿਰ ਹੋ ਗਿਆ ਧਾਰਨ। ਜਬ ਲਗ ਜਾਣਾ ਮੈਂ ਕੁਛ ਫਿਰ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਵੀ ਮੈਂ ਮਹਾਰਾਜ ਕਹਿੰਦੇ ਇਹ ਕਹਿੰਦਾ ਮੈਂ ਕੁਛ ਕਰਦਾ, ਮੈਨੂੰ ਤਾਂ ਗੁੱਸਾ ਆ ਜਾਂਦਾ ਜੇ ਮੇਰੀ ਪ੍ਰਸ਼ੰਸਾ ਨਾ ਕੋਈ ਕਰੇ, ਵੀ ਇਹ ਤਾਂ ਜੀ ਬਹੁਤ ਵੱਡੇ ਸੇਵਾਦਾਰ ਨੇ, ਮੈਂ ਤਾਂ ਰਹਿ ਗਿਆ ਵਿਚਾਲੀ ਕੁਛ ਨਹੀਂ ਬਣ ਸਕਿਆ, ਮੈਂ ਤਾਂ ਗਰਭ ਜੋਨ 'ਚ ਫਿਰ ਅਜੇ ਫਿਰਦਾ। ਸੋ ਉਹਦੇ ਉਹਨੂੰ ਲਗਨ ਦਾ ਪਤਾ ਹੁੰਦਾ, ਉਹਨੂੰ ਪਤਾ ਇਹਨਾਂ ਗੱਲਾਂ ਦਾ, ਦੂਏ ਨੂੰ ਨਹੀਂ ਪਤਾ ਲੱਗਦਾ। ਲਾਗੀ ਹੋਏ ਸੋ ਜਾਣੇ ਪੀਰ ਰਾਮ ਭਗਤਣ ਯਾਲੇ ਤੀ। ਸੋ ਅੱਜ ਤੀਸਰੀ ਰਾਤ ਜਾ ਰਹੀ ਹੈ, ਬਿਸਤਰਾ ਇਕੱਠਾ ਕਰਕੇ ਦੌਣ ਵੱਲ ਰੱਖਿਆ ਹੋਇਆ ਤੇ ਆਪ ਬੈਠੇ ਨੇ। ਨੀਂਦ ਨਾਮ ਦੀ ਚੀਜ਼ 2 ਦਿਨ ਰਾਤਾਂ ਤੋਂ ਅੱਖਾਂ 'ਚੋਂ ਉੜ ਗਈ, ਜੇ ਹੈ ਤਾਂ ਹੋ ਕੇ ਹੀ ਨੇ, ਹੋਰ ਕੁਛ ਨਹੀਂ ਹੈ। ਇਹਨੇ ਨੂੰ ਕੀ ਦੇਖਦੇ ਨੇ, ਕੰਨਾਂ ਨੇ ਸੁਣਿਆ ਕਿ ਖੜਕਾ ਹੋਇਆ ਕੁਛ, 2 ਵਜੇ ਨੇ ਅੰਮ੍ਰਿਤ ਵੇਲਾ ਹੈ, ਅੰਦਾਜ਼ਾ ਲਾਇਆ ਵੀ ਕਿੱਥੇ ਹੋਇਆ ਖੜਕਾ, ਸੁਰ ਤੋਂ ਉੱਧਰ ਚਲੀ ਗਈ। ਕੀ ਦੇਖਦੇ ਹਾਂ ਕਿ ਭਰਾ ਦੇ ਘਰ
ਨਾਲ ਜੋ ਸੀ ਕਿਉਂਕਿ ਤਿੰਨ ਭਰਾ ਸੀ ਤੇ ਨਾਲ ਦੇ ਭਰਾ ਦੇ ਘਰ ਦਰਵਾਜ਼ਾ ਖੁੱਲਣ ਦੀ ਆਵਾਜ਼ ਆਈ ਹੈ। ਪਹਿਲਾਂ ਜਿਹੜੇ ਤਖਤੇ ਹੁੰਦੇ ਉਹ ਚੂਲਿਆਂ ਵਾਲੇ ਹੋਇਆ ਕਰਦੇ ਸੀ, ਉਹ ਜਦ ਘੁਮਾਉਣਾ ਤਾਂ ਚੀਂ ਦੀ ਆਵਾਜ਼ ਆਉਂਦੀ ਹੁੰਦੀ, ਜਿਹੜੇ ਤੇਲ ਨਹੀਂ ਸੀ ਪਾਉਂਦੇ ਉਹ ਚੀਂ ਦੀ ਆਵਾਜ਼ ਆਈ ਤੇ ਕਹਿਣ ਲੱਗੇ ਭਰਾ ਦਾ ਦਰਵਾਜ਼ਾ ਖੁੱਲਿਆ। ਕੀ ਹੁੰਦਾ ਹੈ, ਕੁਦਰਤੀ ਖਿਆਲ ਆ ਗਿਆ ਮਨ ਦੇ ਅੰਦਰ। ਉਹਦੇ ਬਾਅਦ ਕੀ ਦੇਖਦੇ ਨੇ ਕਿ ਸੁਣਦੇ ਨੇ ਕਿ ਡੋਲ ਫਰਾਇਆ ਤੇ ਭੌਣੀ ਨੇ ਆਵਾਜ਼ ਦਿੱਤੀ ਹੈ। ਉਹ ਡੋਲ ਪਾਣੀ 'ਚ ਗਿਆ ਤੇ ਪਾਣੀ ਨਾਲ ਭਰਿਆ, ਉਹਦੀ ਵੀ ਆਵਾਜ਼ ਆਈ। ਫੇਰ ਖਿੱਚਿਆ, ਖਿੱਚ ਕੇ ਬਰਤਨ 'ਚ ਪਾਇਆ, ਉਹਦੀ ਵੀ ਆਵਾਜ਼ ਆਈ। ਦੁਬਾਰਾ ਫੇਰ ਫਰਾਇਆ, ਅੰਦਾਜ਼ਾ ਲਾ ਲਿਆ ਵੀ ਕਿਸੇ ਨੇ ਇਸ਼ਨਾਨ ਕਰਨਾ। ਹੁਣ ਮਨ 'ਚ ਸੋਚਦੇ ਨੇ ਵੀ ਸਾਡੇ ਘਰ 'ਚ ਕਿਹੜਾ ਹੈ ਜਿਹੜਾ ਅੰਮ੍ਰਿਤ ਵੇਲੇ ਜਾਗਦਾ, ਕਿਉਂਕਿ ਅੰਮ੍ਰਿਤ ਵੇਲੇ ਜਾਗਣਾ ਜਿਹੜਾ ਹੈ ਗੁਰੂ ਘਰ ਦੇ ਅੰਦਰ, ਜਿਹੜੇ ਪਰਮੇਸ਼ਰ ਦੇ ਪਿਆਰੇ ਹੁੰਦੇ ਨੇ ਜਿਨ੍ਹਾਂ ਦੇ ਸੀਨੇ 'ਚ ਖਿੱਚ ਪਈ ਹੋਈ ਹੈ, ਉਹ ਟਿੱਕੇ ਨਹੀਂ ਬਹਿੰਦੇ, ਉਹ ਉੱਠਦੇ ਨੇ। ਉਹਦੇ ਬਾਰੇ ਐਸਾ ਫਰਮਾਨ ਹੈ, ਪੜੋ ਪਿਆਰ ਨਾਲ। ਸੰਤ ਜਨਾ ਮੇਰੇ ਰਾਮ ਪਿਆਰੇ,
राम प्यारे सदा जागे नाम सिमरा अंदनो चरण कमल ध्यान हिरदे प्रभ विसर नाही हेकेनो तज मान मोह विकार मन का कलमला दुख जारे बिनवंत नानक सदा जागे हरदास संत प्यारे। जिन्होंने इस जिंदगी दे अंदर इस रूहानी सफर नू मुकाउना है ते छेती छेती अपने मंजिले मुस्तूर ते पहुंचना है वह जागते हैं सतसंग जी, क्योंकि अमृत वेला 24 घंटिया दे विचों सब तो ज्यादा फल देने वाला होंदा। बत लगती है उस वेले, बत लगी सच्चे नाम की जो बीजे सो खाए। बत वेले जिहड़ा बीज दिंदा है उहदी फसल हुंदी है, जिहड़ा बत लंघा के बीजे उते दाणा ही नहीं जमदा। गुरु नानक पातशाह नूं गुरु अंगद साहब महाराज ने पुछया कि सच्चे पातशाह ऐसे फरमान आउंदे है कि पिछल रात ना जागियो जीवदड़ो मोयो, भी तू तां जिउंदा ही मर गया पिछली रात नहीं जागदा। महाराज कोई पिछली रात दे जागण दा विशेष फल है? कहिंदे पुरखा तां भली बात पुछी, केवल जागण दा ते इशनान करन दा तैनूं असीं फल दसदे हां कि जिहड़ा अमृत वेले जाग के विधि पूर्वक इशनान करदा, क्योंकि हर चीज की विधि होया करदी है। विधि ते बगैर, फार्मूले ते बगैर मेहनत बहुत करनी पैंदी है। जिस तरह मैं दस्या सी कि एक स्टूडेंट नूं सवाल पा दो भी 999 नूं 9 वारी 9 रकम नूं 999 वारी जमा करो। फार्मूला ना जानने वाला 999 लिखता ही चले जाएगा 999 तक, बड़ा टाइम लगेगा, सारा दिन ला देगा जमा करदा। वो जिहदे कोल फार्मूला है वह 9000 चो 9 कट देगा, वह उस वेले उन्हें सवाल खत्म करना, उन्हें जवाब दे देने। सो हर चीज का विधि होया करती है, फार्मूला होया करता। नाम जपण का जिहड़ा वेला है, जब तो साडे आर्यन संस्कृति होई चाहे कुछ होया दुए भी होए अमृत वेले नाम जपते ने। एक तो उस वेले साइंटिफिकली होंदा है कि जिस वक्त अद्धी रात होंदी है उदों बाद ऑक्सीजन पानी विच एंटर करना शुरू कर देंदी है, वो पानी दे विच ऑक्सीजन मिल जाती है 2 बजे दे टाइम तक मैक्सिमम मकदार होंदी है उहदी, नालो शरीर दे विच तंदरुस्ती आउण लग जाती है। जदों उठ के फिर असीं बंदगी करदे हां, वाहिगुरू की याद विच बैठे हाँ, तो फिर साडे उत्ते दो इफेक्ट होंदे ने, दो असर होंदे ने। एक तो यह होंदा कि शरीर का रोग हटना शुरू हो जाता है, रोगी तो ही है जे परमेश्वर नाल टुटिया होया बंदा, रोग हटता है। दूसरा होंदा मन का रोग हटना शुरू हो जाता, मन का रोग बहुत भयानक, उहदे बारे ऐसा फरमान है महाराज जी का। करे स्नान सिमर प्रभ अपना मन तन पै अरोगा, करे स्नान सिमर प्रभ अपना मन तन पै अरोगा, करे स्नान सिमर प्रभ अपना मन तन पै अरोगा जी।
ਇਸ਼ਨਾਨ ਕਰਨਾ ਤੇ ਫਿਰ ਪਰਮੇਸ਼ਵਰ ਦਾ ਨਾਮ ਜਪਣਾ, ਉਹਦਾ ਇਫੈਕਟ ਕੀ ਹੁੰਦਾ ਸੀ? ਮਨ ਵੀ ਅਰੋਗ ਤੇ ਸਰੀਰ ਵੀ ਅਰੋਗ, ਰਾਜੀ ਹੋ ਜਾਂਦੇ ਸੀ। ਸਾਰੇ ਰੋਗਾਂ ਦਾ ਖਾਤਮਾ ਜਿਹੜਾ ਹੈ ਪਰਮੇਸ਼ਵਰ ਦੀ ਯਾਦ ਵਿੱਚ ਹੈ। ਸਿਮਰੋ ਸਿਮਰ ਸਿਮਰ ਸੁੱਖ ਪਾਵੋ, ਕੱਲ ਕਲੇਸ਼ ਤਨ ਮਾਏ ਮਿਟਾਓ। ਮਨ ਚੋਂ ਵੀ ਤੇ ਤਨ ਦੇ ਵਿੱਚੋਂ ਵੀ ਸਾਰੇ ਕਲੇਸ਼ਾਂ ਦਾ ਖਾਤਮਾ ਕਰਦਾ। ਇਸੇ ਕਰਕੇ ਕਿਹਾ ਕਿ ਪਿਛਲੀ ਰਾਤ ਨਾ ਜਾਗਿਓ, ਜੀਵਦੜੋ ਮੋਇਓ। ਤੂੰ ਤਾਂ ਜਿਉਂਦਾ ਹੀ ਮਰ ਗਿਆ, ਪਿਛਲੀ ਰਾਤ ਨਹੀਂ ਜਾਗਦਾ। ਜਿਉਂਦਿਆਂ 'ਚ ਨਹੀਂ ਹੈ, ਜਿਉਂਦਿਆਂ 'ਚ ਤਾਂ ਉਹ ਹੈ ਜਿਹਦੇ ਅੰਦਰ ਨਾਮ ਵਸ ਗਿਆ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵਿਆ ਕੋਏ। ਜੋ ਜੀਵ ਹੈ ਪਤ ਲੱਥੀ ਜਾਏ, ਸਭ ਆਰਾਮ ਚੇਤਾ ਕੁਛ ਪਤ ਲੈਂਦੀ ਹੈ, ਬਿਨ ਆਵੇ ਪਤ ਜਾਏ। ਨਾਮ ਜਿਹਦੇ ਅੰਦਰ ਨਹੀਂ ਵਸਦਾ, ਉਹਦੀ ਪਤ ਲਈ ਹੋਈ ਹੈ। ਸੋ ਮਹਾਰਾਜ ਕਹਿੰਦੇ, ਪੁਰਖਾ ਤੈਂ ਬਹੁਤ ਚੰਗੀ ਗੱਲ ਪੁੱਛੀ, ਤੇਰੇ ਪ੍ਰਸ਼ਨ ਦਾ ਉੱਤਰ ਅਸੀਂ ਦਿੰਦੇ ਹਾਂ ਧਿਆਨ ਨਾਲ ਸਰਵਣ। ਕਹਿਣ ਲੱਗੇ, ਜਿਹੜਾ ਕੇਵਲ ਇਸ਼ਨਾਨ ਕਰਨਾ ਹੈ ਅੰਮ੍ਰਿਤ ਵੇਲੇ ਉੱਠ ਕੇ, ਉਹਦੀ ਵਿਧੀ ਹੈ ਮੂਲ ਮੰਤਰ ਪੜ੍ਹ ਕੇ ਕਰ ਲਓ, ਜੈਸੇ ਦੀ ਵਾਰ ਪੜ੍ਹ ਕੇ ਕਰ ਲਓ, ਇਸ਼ਨਾਨ ਕਰ ਲਓ। ਅਤੇ ਉਹਦਾ ਕੇਵਲ ਇਸ਼ਨਾਨ ਦਾ ਅਤੇ ਵਿਧੀ ਪੂਰਵਕ ਕੀਤੇ ਦਾ ਫਲ ਸਵਾ ਮਨ ਸੋਨੇ ਦਾ ਹੁੰਦਾ ਹੈ। ਜਿਹਾ ਜਿਹਾ ਸਵਾ ਮਨ ਸੋਨਾ ਦਾਨ ਕਰਤਾ, ਜਿਹਾ ਜਿਹਾ ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰ ਲਿਆ। ਜੇ ਉਹ ਤੇ ਦੋ ਘੜੀਆਂ ਬਾਅਦ ਕਰਦਾ ਤਾਂ ਸਵਾ ਮਨ ਚਾਂਦੀ ਦੇ ਪੁੰਨ ਦਾ ਫਲ ਮਿਲ ਜਾਂਦਾ। ਉਹ ਤੋਂ ਦੋ ਘੜੀਆਂ ਜਿਹੜੀ 50 ਮਿੰਟ ਬਾਅਦ ਜਿਹੜਾ ਫੇਰ ਕਰਦਾ, ਉਹਨੂੰ ਸਵਾ ਮਨ ਤਾਂਬੇ ਦੇ ਪੁੰਨ ਦਾ ਮਿਲ ਜਾਂਦਾ। ਜਿਹੜਾ ਫੇਰ ਘੜੀ ਬਾਅਦ ਕਰਦਾ, ਉਹਨੂੰ ਜਿੰਨਾ ਸਵਾ ਮਨ ਅਨਾਜ ਪੁੰਨ ਕਰੇ ਦਾ ਫਲ ਹੈ, ਉਹਨਾਂ ਕੇਵਲ ਇਸ਼ਨਾਨ ਦਾ ਫਲ ਮਿਲ ਜਾਏਗਾ। ਜਿਹੜਾ ਦਿਨ ਚੜੇ ਕਰਦਾ, ਉਹ ਨਾ ਕੋਈ ਪਾਪ ਨਾ ਕੋਈ ਪੁੰਨ, ਸਰੀਰ ਦੀ ਸੋਧ ਵਾਸਤੇ ਕਰਦਾ, ਮਨ ਨਾਲ ਨਹੀਂ ਉਹਦਾ ਕੋਈ ਤਲਕ। ਸੋ ਪੁਰਖਾ ਜੇ ਉਸ ਵੇਲੇ ਬੰਦਗੀ ਕਰੇ ਤਾਂ ਫਲਦੀ ਹੈ ਬਹੁਤ ਜ਼ਿਆਦਾ। ਕਿਉਂ ਫਲਦੀ ਹੈ? ਕਿਉਂਕਿ ਆਦਮੀ ਨੂੰ 84% ਗਿਆਨ, 83% ਗਿਆਨ ਅੱਖਾਂ ਨਾਲ ਹੁੰਦਾ। 100-100 ਦੀ ਮਾਤਰਾ ਲਾ ਲਓ ਗਿਆਨ ਦੀ, ਇਹਦੇ 'ਚੋਂ 83% ਅੱਖਾਂ ਵਾਲਿਆਂ ਨੂੰ ਹੋਊ, ਅੰਨੇ ਨੂੰ ਨਹੀਂ ਹੁੰਦਾ। 14% ਗਿਆਨ ਸੁਣ ਕੇ ਹੋਇਆ ਕਰਦਾ, 97.1% ਹੋਇਆ ਕਰਦਾ ਟੱਚ ਕਰਨ ਦੇ ਨਾਲ, ਵੀ ਮੈਂ ਕਿਸ ਗਰਮ ਚੀਜ਼ ਹੈ, ਠੰਡੀ ਹੈ, ਕੂਲੀ ਹੈ ਕਿ ਸਖਤ ਹੈ। 1% ਗਿਆਨ ਹੈ, 1% ਗਿਆਨ ਹੁੰਦਾ ਟੇਸਟ ਕਰਨ ਦੇ ਨਾਲ, ਵੀ ਕੌੜੀ ਹੈ ਕਿ ਮਿੱਠੀ ਹੈ, ਫਿੱਕੀ ਹੈ। 1% ਗਿਆਨ ਹੋਇਆ ਕਰਦਾ ਸੁੰਘਣ ਦੇ ਨਾਲ, ਵੀ ਮੇਰੇ ਕੋਲੋਂ ਕੀ ਲੰਘ ਰਿਹਾ, ਬਦਬੂਦਾਰ ਚੀਜ਼ ਲੰਘ ਰਹੀ ਹੈ ਜਾਂ ਚੰਗੀ ਖੁਸ਼ਬੂ ਵਾਲੀ ਹੈ, ਮੈਂ ਕਿਸੇ ਬਾਗ ਵਿੱਚ ਆ ਗਿਆ ਅਤੇ ਜਾਂ ਮੈਂ ਬੁੜੀਆਂ ਦੇ ਕੋਲ ਹਾਂ। ਉਹ ਜਿਹੜੀ 83% ਗਿਆਨ ਅਤੇ 14% ਦਾ ਹੈਗਾ ਸੁਣਨ ਨਾਲ, 97% ਅੰਮ੍ਰਿਤ ਵੇਲੇ ਜਦ ਨੇਤਰ ਬੰਦ ਕਰਕੇ ਬੈਠਾ ਹੈ, ਉਸ ਵੇਲੇ ਆਲੇ ਦੁਆਲੇ ਤਾਂ ਦਿਸਦਾ ਹੀ ਨਹੀਂ ਵੀ ਕਾਰਾਂ ਜਾ ਰਹੀਆਂ, ਮੋਟਰਾਂ, ਕਿਹੜਾ ਬੰਦਾ ਲੰਘ ਰਿਹਾ, ਕਿਹੜਾ ਨਹੀਂ ਲੰਘ ਰਿਹਾ। ਉਹ ਵਾਸ਼ਨਾਵਾਂ ਨਹੀਂ ਬਣਦੀਆਂ, ਮਨ ਟਿਕਿਆ ਹੋਇਆ ਹੁੰਦਾ। ਸੁਣਦਾ ਬੋਲਦਾ ਵੀ ਕੋਈ ਨਹੀਂ ਹੁੰਦਾ, ਇਸ ਕਰਕੇ ਉਹ ਵੀ 14% ਜਿਹੜਾ ਹੈ ਉਹ ਵੀ ਸਟਿਲ ਹੁੰਦਾ। ਬਾਕੀ ਜਿਹੜਾ ਹੈ 3 ਚੀਜ਼ਾਂ ਦਾ, ਉਹਨਾਂ ਦਾ ਹੁੰਦਾ ਹੀ ਨਹੀਂ ਹੈ, ਕਿਉਂਕਿ ਅਸੀਂ ਟੱਚ ਕੁਛ ਨਹੀਂ ਕਰ ਰਹੇ। ਇਸ ਕਰੇ ਸ਼ਾਂਤੀ ਹੁੰਦੀ ਹੈ। ਸ਼ਾਂਤੀ ਦੇ ਵਿੱਚ ਜਦ ਅਸੀਂ ਨਾਮ ਜਪਦੇ ਹਾਂ, ਫਿਰ ਸਾਨੂੰ ਨਾਮ ਦੀ ਧੁਨ ਸੁਣਨ ਲੱਗ ਜਾਂਦੀ ਹੈ ਅੰਦਰੋਂ ਹੀ। ਹੁਣ ਨਹੀਂ ਸੁਣਦੀ, ਬੈਠ ਕੇ ਸੁਣ ਕੇ ਦੇਖੋ, ਬਿਲਕੁਲ ਨਹੀਂ ਸੁਣਦੀ। ਇਕਾਗਰ ਚਿੱਤ ਹੋ ਕੇ ਜਦ ਬੈਠੋਗੇ, ਇਕਾਂਤ ਵਿੱਚ ਬੈਠੋਗੇ, ਅੰਮ੍ਰਿਤ ਵੇਲੇ ਬੈਠੋਗੇ, ਉਸ ਵੇਲੇ ਨਾਮ ਧੁਨ ਸੁਣੇਗੀ। ਜਦ ਉਹਦੇ ਵਿੱਚ ਧਿਆਨ ਹੋਏਗਾ, 93 ਧਿਆਨ 93 ਜਾਣਿਆ ਗੁਰਮੁਖ ਕਤ ਕਹਾਣੀ, ਉਸ ਵੇਲੇ ਜਿਹੜਾ ਵਾਹਿਗੁਰੂ ਹੈ ਉਹਦਾ ਰਸਤਾ ਲੱਭ ਜਾਂਦਾ ਅੰਮ੍ਰਿਤ ਵੇਲੇ। ਸੋ ਇਸ ਕਰਕੇ ਅੰਮ੍ਰਿਤ ਵੇਲੇ ਜਾਗਣਾ, ਪਿੰਨੀ ਰੈਨੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਉਹ ਰਾਮ ਦੇ ਪਿਆਰੇ ਜਾਗਦੇ ਨੇ। ਇੱਕ ਵਾਰੀ ਮਰਦਾਨਾ ਮਹਾਰਾਜ ਕੋਲ ਬੈਠਾ ਹੈ, ਦੇਖ ਹੀ ਜਾਂਦਾ ਹੈ। ਮਹਾਰਾਜ ਕਹਿੰਦੇ, ਕੀ ਦੇਖਦਾ ਮਰਦਾਨਿਆ? ਕਹਿੰਦਾ, ਸੱਚਾ ਪਾਤਸ਼ਾਹ ਇਹੋ ਜਿਹਾ ਬੰਦਾ ਮੈਂ ਨਹੀਂ ਦੇਖਿਆ, ਐਡੇ ਕੱਦ ਵਾਲਾ, ਆਰੇ ਸਿਰ ਦੇ ਉੱਤੇ ਕਿੰਨਾ ਬੋਝ ਚੁੱਕੀ ਜਾਂਦਾ। ਕੌਣ ਹੋਇਆ? ਮਹਾਰਾਜ ਕਹਿੰਦੇ, ਬੁਲਾ ਲੈ, ਆਵਾਜ਼ ਦੇਤੀ, ਕੋਲ ਆ ਗਿਆ। ਹੱਥਾਂ 'ਚ ਕੀ ਦੇਖਦੇ ਨੇ? ਛੁਰੀਆਂ ਹੀ ਛੁਰੀਆਂ ਚੱਕੀਆਂ ਹੋਈਆਂ। ਕਹਿੰਦੇ, ਕੌਣ ਹੈ ਭਾਈ? ਕਹਿੰਦੇ, ਮੈਂ ਕਲਜੁਗਾ। ਕਹਿੰਦੇ, ਆਹ ਕੀ ਚੱਕਿਆ ਤਾਂ ਸਿਰ ਦੇ ਉੱਤੇ? ਰੱਖ ਦੇ ਥੱਲੇ, ਹੇਠਾਂ ਲਾ ਤਾ ਅਤੇ ਖੋਲ੍ਹ ਕੇ ਦੇਖਿਆ ਮਰਦਾਨੇ ਨੇ, ਵਿੱਚ ਗਲੀਆਂ ਨੇ।
ਕਹਿਣ ਲੱਗਿਆ ਭਾਈ ਇਹ ਕੀ ਹੈ? ਕਹਿੰਦਾ ਇਹ ਮੇਰੇ ਕੋਲ ਆਲਸ ਦਾ ਜੁੱਲੜ ਹੈ। ਕੰਮ ਕੀ ਕਰਦਾ ਹੁੰਦਾ ਇਹਨੂੰ, ਕੀ ਵਰਤਦਾ? ਕਹਿੰਦਾ ਮੈਂ ਨਾ ਆਹ ਮੇਰੇ ਕੋਲ ਛੁਰੀਆਂ ਨੇ, ਮਨਮੁੱਖਾਂ ਨੂੰ ਮੈਂ ਪਹਿਲੀ ਰਾਤ ਸੌਣ ਨਹੀਂ ਦਿੰਦਾ, ਬੱਖੀਆਂ 'ਚ ਚੋਬੀ ਜਾਂਦਾ, ਗੱਲਾਂ ਮਾਰੀ ਜਾਣਗੇ, ਖਾਈ ਪੀ ਜਾਣਗੇ, ਸ਼ਰਾਬ ਪੀ ਜਾਣਗੇ, ਇਹਦੇ ਘਰ ਚਲੇ ਗਏ, ਉਹਦੇ ਚਲੇ ਗਏ, ਗੱਲਾਂ ਬਾਤਾਂ ਦੇ ਵਿੱਚ 10-11 ਵਜਾ ਦਿੰਦੇ ਨੇ, 12 ਵਜਾ ਦਿੰਦੇ ਨੇ। ਫਿਰ ਕਹਿੰਦੇ ਜਦੋਂ ਪੈ ਜਾਂਦੇ ਨੇ ਮੈਂ ਜੁੱਲੜ ਉੱਤੇ ਦੇ ਦੇਣਾ ਸੰਸਾਰ ਦੇ ਸਾਰੇ ਦੇ। ਕਹਿੰਦੇ ਆ ਗਲੀਆਂ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਸਿੱਖ ਨੇ ਪਰਮੇਸ਼ੁਰ ਦਾ ਪਿਆਰ ਜਿਹਨਾਂ ਦੇ ਹਿਰਦੇ 'ਚ ਸਮਾਇਆ, ਕਹਿੰਦਾ ਇਹ ਜੁੱਲੜ ਨੂੰ ਪਾੜ ਕੇ ਬਾਹਰ ਨਿਕਲ ਜਾਂਦੇ ਨੇ। ਇਸੇ ਕਰਕੇ ਗੁਰੂ ਮਹਾਰਾਜ ਨੇ ਕਿਹਾ ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠਰ ਨਾਮ ਤੇ ਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਜਿਹੜਾ ਕਹਿੰਦਾ ਮੈਂ ਸੁੱਖ ਸਿੱਖ ਹਾਂ, ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ, ਫਿਰ ਉਦਮ ਕਰਕੇ ਉੱਠ ਕੇ ਇਸ਼ਨਾਨ ਕਰਕੇ ਫਿਰ ਮਨ ਨੂੰ ਅੰਮ੍ਰਿਤ ਦੇ ਸਰੋਵਰ 'ਚ ਇਸ਼ਨਾਨ ਕਰਾਵੇ। ਸਰੋਵਰ ਅੰਮ੍ਰਿਤ ਦਾ ਕਿੱਥੇ ਹੈ? ਦੋ, ਬਾਹਰ ਵੀ ਹੈ ਅੰਦਰ ਵੀ ਹੈ। ਬਾਹਰ ਤਾਂ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਅੰਦਰ ਜਿਹੜਾ ਉਹਦੇ ਬਾਰੇ ਮਹਾਰਾਜ ਦੱਸਦੇ ਆ, ਕਰ ਹੀ ਮੈਂ ਅੰਮ੍ਰਿਤ ਭਰਪੂਰ ਹੈ ਮਨਮੁੱਖਾਂ ਸਾਧ ਨਾ ਪਾਇਆ, ਜਿਉਂ ਕਸਤੂਰੀ ਮਿਰਗ ਨਾ ਜਾਣੇ ਭਰਮ ਦਾ ਭਰਮ ਪਲਾਇਆ, ਅੰਮ੍ਰਿਤ ਤਜ ਬਿਖ ਸੰਗ੍ਰਹਿ ਕਰਤਾ ਆਪ ਖੁਆਇਆ। ਉਹ ਅੰਮ੍ਰਿਤ ਸਾਡੇ ਅੰਦਰ ਹੈ ਜਿਹਨੂੰ ਨਾਮ ਕਹਿੰਦੇ। ਨਾਮ ਦੀ ਧੁਨ ਦੇ ਵਿੱਚ ਮਨ ਦਾ ਇਸ਼ਨਾਨ ਕਰਾਵੇ, ਨਾਮ ਦੇ ਜਾਪ ਦੇ ਵਿੱਚ ਮਨ ਦਾ ਇਸ਼ਨਾਨ ਕਰਾਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਪ ਹੈ, ਜਿਹੜਾ ਪੰਜ ਪਿਆਰਿਆਂ ਨੇ ਉਪਦੇਸ਼ ਦਿੱਤਾ ਹੈ ਉਹਦਾ ਜਾਪ ਕਰੇ, ਮੂਲ ਮੰਤਰ ਹੈ। ਪਹਿਲਾਂ ਮੂਲ ਮੰਤਰ 'ਤੇ ਮਨ ਟਿਕਦਾ ਹੈ, ਨਾਮ 'ਤੇ ਨਹੀਂ ਟਿਕਦਾ ਹੁੰਦਾ। ਜਦ ਮੂਲ ਮੰਤਰ ਦਾ ਅਭਿਆਸ ਪੱਕ ਜਾਵੇ ਫਿਰ ਨਾਮ 'ਤੇ ਆ ਜਾਂਦਾ ਹੁੰਦਾ। ਕਹਿੰਦੇ ਇਹਦਾ ਰਿਜ਼ਲਟ ਕੀ ਹੋਏਗਾ, ਫਾਇਦਾ ਕੀ ਹੋਏਗਾ? ਸਭ ਕਿਲ ਵਿਖ ਪਾਪ ਦੁੱਖ ਲੈ ਜਾਵੇ, ਟੋਟਲ ਦੁੱਖ, ਟੋਟਲ ਕਰਮਾਂ ਦਾ ਨਾਸ਼ ਹੋ ਜਾਏਗਾ। ਇੱਕ ਵਾਰੀ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਸੰਗਤ 'ਚ ਬੈਠੇ ਨੇ, ਇੱਕ ਸਿੰਘ ਨੇ ਸਵਾਲ ਕਰਿਆ ਉੱਠ ਕੇ, ਕਹਿੰਦਾ ਸੱਚੇ ਪਾਤਸ਼ਾਹ ਆਹ ਕਰਮਾਂ ਦਾ ਬੜਾ ਰੌਲਾ ਹੈ, ਇਹ ਸਾਡੀ ਸਮਝ ਤੋਂ ਬਾਹਰਲੀ ਬਾਤ ਹੈ, ਕਿਰਪਾ ਕਰਕੇ ਸਾਨੂੰ ਸਮਝਾਓ ਤਾਂ ਸਹੀ। ਜਦ ਕਹਿੰਦੇ ਤੇਰੇ ਕਰਮਾਂ ਦਾ ਫਲ ਹੈ ਭਾਈ, ਪਿਛਲੇ ਕਿਸੇ ਕਰਮ ਦਾ ਫਲ ਭੋਗ ਰਿਹਾ, ਮਹਾਰਾਜ ਸਾਡੀ ਸਮਝ 'ਚ ਨਹੀਂ ਪੈਂਦੀ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਰਮ ਕਰੋ, ਐਸਾ ਕੰਮ ਉਲੇ ਨਾ ਕੀਚਾ ਜੇ ਤੰਤ ਪਛੋਤ ਆਈਏ, ਇਹਦਾ ਮਤਲਬ ਹੈ ਸਾਡੇ ਇਖਤਿਆਰ ਵੀ ਹੈਗਾ। ਇੱਕ ਪਾਸੇ ਤੁਸੀਂ ਕਹਿੰਦੇ ਹੋ ਇਹਦੇ ਹੱਥ ਵਿੱਚ ਕੁਛ ਨਹੀਂ, ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ, ਉਹ ਤਾਂ ਭੋਗਣਾ ਹੀ ਪੈਣਾ, ਸਾਡੀ ਸਮਝ ਤੋਂ ਪਰੇ ਦੀ ਬਾਤ ਹੋ ਗਈ। ਮਹਾਰਾਜ ਕਹਿੰਦੇ ਭਾਈ ਦਿਆ ਸਿੰਘ ਜੀ ਤੁਸੀਂ ਮੇਰਾ ਹੀ ਰੂਪ ਹੋ, ਤੁਸੀਂ ਸਮਝਾਓ ਇਹਨਾਂ ਨੂੰ। ਭਾਈ ਦਿਆ ਸਿੰਘ ਜੀ ਨੇ ਨਮਸਕਾਰ ਕਰੀ ਕਰਕੇ ਕਹਿਣ ਲੱਗੇ ਪਿਆਰਿਓ, ਕਰਮ ਬਿਲਕੁਲ ਸਮਝਣ ਵਾਲੀ ਚੀਜ਼ ਹੈ। ਕਹਿੰਦੇ ਦੇਖੋ ਜਿਸ ਵਕਤ ਆਦਮੀ ਸੰਸਾਰ, ਤਿੰਨ ਕਿਸਮ ਦੇ ਕਰਮ ਹੁੰਦੇ ਨੇ, ਵੈਸੇ ਤਾਂ ਬਹੁਤ ਕਿਸਮ ਦੇ ਨੇ, ਕਾਇਕ ਕਰਮ ਹੈ, ਨਿੱਤ ਕਰਮ ਹੈ, ਪਸ਼ਚਾਤਾਪ ਕਰਮ ਹੈ, ਕਾਮਨਾ ਪ੍ਰਾਪਤ ਕਰਨ ਵਾਸਤੇ ਕਰਮ ਹੈ, ਸਕਾਮ ਕਰਮ ਕਹਿੰਦੇ ਨੇ। ਵੈਸੇ ਜਿਹੜੇ ਕਰਮਾਂ ਦੀ ਤੁਸੀਂ ਗੱਲ ਕਰਦੇ ਹੋ ਤਿੰਨ ਕਿਸਮ ਦੇ ਕਰਮ ਨੇ। ਇੱਕ ਕਰਮ ਉਹ ਨੇ ਜਿਸ ਵਕਤ ਜੀਵ ਸੰਸਾਰ 'ਤੇ ਆਉਂਦਾ ਹੈ ਉਸ ਵੇਲੇ ਇਹਨੂੰ ਇੱਕ ਤਾਂ ਲਾਈਫ ਸਪੈਨ ਦਿੱਤਾ ਜਾਂਦਾ ਵੀ ਇੰਨੇ ਘੰਟੇ ਇੰਨੇ ਮਿੰਟ ਇਸ ਨੇ ਇੰਨੇ ਸਾਲ ਦੁਨੀਆ 'ਤੇ ਜਿਉਣਾ। ਫਿਰ ਨਾਲ ਮਿਥ ਦਿੱਤਾ ਜਾਂਦਾ ਵੀ ਇਹਨੇ ਸਰੀਰ ਛੱਡਣਾ ਫਲਾਣੇ ਥਾਂ ਫਲਾਣੇ ਕਾਰਨ ਕਰਕੇ ਇਸ ਸਮੇਂ ਸਰੀਰ ਛੱਡਣਾ, ਤਿੰਨ ਇਕੱਠੇ ਹੁਣ ਤਾਂ ਸਰੀਰ ਛੱਡ ਹੁੰਦਾ, ਥਾਂ ਆ ਜਾਵੇ ਉਹ ਕਾਰਨ ਆ ਜਾਵੇ ਉਹ ਸਮਾਂ ਆ ਜਾਵੇ। ਇੱਕ ਤਾਂ ਇਹ ਲਿਖ ਦਿੱਤਾ ਜਾਂਦਾ ਵੀ ਲਾਈਫ ਸਪੈਨ ਕਿੰਨਾ, ਕਿੰਨਾ ਚਿਰ ਧਰਤੀ 'ਤੇ ਰਹੇਗਾ। ਦੂਸਰਾ ਇਹ 'ਤੇ ਲਿਖਿਆ ਜਾਂਦਾ ਹੈ ਵੀ ਇਹਦੀ ਕਿੰਨੇ ਖਾਣ ਪੀਣ ਵਾਸਤੇ ਇਹਨੂੰ ਕਿੰਨਾ ਦੇਣਾ, ਉਹ ਕਰਮ ਲਿਖ ਦਿੱਤੇ ਨਾਲ ਬੰਨ੍ਹ ਦਿੱਤੇ ਜਾਂਦੇ ਨੇ। ਤੀਸਰਾ ਹੁੰਦਾ ਵੀ ਇਹਨੇ ਦੁੱਖ ਸੁੱਖ ਕਿੰਨਾ ਭੋਗਣਾ, ਦੁੱਖ ਕਿੰਨੇ, ਕਿਹਦੋਂ ਕਿਹਦੋਂ ਇਹਨੂੰ ਦੁੱਖ ਮਿਲਣਾ, ਕਿਹਦੋਂ ਕਿਹਦੋਂ ਇਹਨੂੰ ਸੁੱਖ ਮਿਲਣਾ, ਕਿਹਨੇ ਇਹਦੇ ਨਾਲ ਧੋਖਾ ਕਰਨਾ, ਕਿਹਨੇ ਇਹਨੂੰ ਫਾਇਦਾ ਦੇਣਾ। ਇਹਨਾਂ ਕਰਮਾਂ ਨੂੰ ਜਿਹੜੇ ਜੀਵ ਦੇ ਨਾਲ ਆਉਂਦੇ ਨੇ ਇਹਨਾਂ ਨੂੰ ਪਰਾਲਬਧ ਕਰਮ ਕਹਿੰਦੇ। ਕਹਿੰਦੇ ਐਂ ਲਾ ਲਓ ਵੀ ਇੱਕ ਤਾਂ ਜਿਵੇਂ ਪੱਥਾ ਹੁੰਦਾ ਉਹਦੇ 'ਚ ਤੀਰ ਪਏ ਨੇ, ਕਮਾਣ ਦੇ ਉੱਤੇ ਤੀਰ ਚਾੜ ਲਏ,
ਕੋਈ ਹੌਲੀ ਸਪੀਡ ਨਾਲ ਆ ਰਿਹਾ, ਕੋਈ ਤੇਜ਼ ਨਾਲ ਅਰਬਾਂ ਮੀਲ ਤੋਂ, ਉਹਨਾਂ ਨੇ ਆਪਣੇ ਸਮੇਂ ਸਮੇਂ ਸਿਰ ਆ ਕੇ ਲੱਗਦਾ ਹੀ ਰਹਿਣਾ, ਉਹ ਤਾਂ ਨਹੀਂ ਟਲਿਆ ਕਰਦੇ। ਭੋਗੇ ਬਿਨ ਭਾਗੇ ਨਹੀਂ ਕਰਮ ਗਤੀ ਬਲਵਾਨ। ਉਸੇ ਨੂੰ ਮਹਾਰਾਜ ਨੇ ਕਿਹਾ ਕਿ ਦੱਦਾ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜਾ ਵਰਜਨਾ। ਇਹ ਤਾਂ ਮੈਂ ਕਰੇ ਹੋਏ ਸੀ, ਉਹੀ ਭੁਗਤ ਰਿਹਾ। ਕਹਿੰਦੇ ਭੋਗੇ ਬਿਨ ਨਹੀਂ ਇਹ ਜਾਂਦੇ ਹੈਗੇ, ਇਹ ਤਾਂ ਭੋਗਣੇ ਹੀ ਪੈਣੇ ਆ, ਚਾਹੇ 100 ਸਾਲ ਬਾਅਦ ਭੋਗ ਲੈ, ਚਾਹੇ 1000 ਸਾਲ ਬਾਅਦ, ਚਾਹੇ 10,000 ਸਾਲ ਬਾਅਦ। ਜਿਸ ਵਕਤ ਮਹਾਂਭਾਰਤ ਦਾ ਯੁੱਧ ਹੋ ਕੇ ਹਟਿਆ, ਕ੍ਰਿਸ਼ਨ ਮਹਾਰਾਜ 5 ਪਾਂਡਵਾਂ ਨੂੰ ਲੈ ਕੇ ਅਫਸੋਸ ਕਰਨ ਵਾਸਤੇ ਜਾਂਦੇ ਨੇ, ਤੇ ਉੱਥੇ ਜਾ ਕੇ ਕ੍ਰਿਸ਼ਨ ਮਹਾਰਾਜ ਨੇ ਕਿਹਾ ਕਿ ਰਾਜਨ, ਅਸੀਂ ਆਪਦੇ ਪਾਸ ਆਏ ਹਾਂ ਤੇ ਅਸੀਂ ਪਰਚਾਉਣੀ ਕਰਨ ਵਾਸਤੇ ਆਏ। ਬੈਠ ਗਏ ਸਾਰੇ, ਰਾਜਾ ਬੈਠ ਗਿਆ, ਧਰਤਰਾਸ਼ਟਰ। ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਦੇਖੋ ਰਾਜਨ, 100 ਪੁੱਤਰ ਤੇਰਾ ਮਾਰਿਆ ਗਿਆ, 100 ਨੌ ਤੇਰੀ ਵਿਧਵਾ ਹੋ ਗਈ, ਬੱਚੇ ਯਤੀਮ ਹੋ ਗਏ, ਰਾਜ ਤੇਰਾ ਜਾਂਦਾ ਰਿਹਾ, ਕੱਲ ਦਾ ਰਾਜਾ, ਅੱਜ ਤੂੰ ਕੁਛ ਵੀ ਨਹੀਂ ਰਿਹਾ, ਬੜਾ ਹੀ ਅਫਸੋਸ ਹੈ ਸਾਨੂੰ, ਤੇਰੇ ਗਮ ਦੇ ਨਾਲ ਅਸੀਂ ਸ਼ਰਕਤ ਕਰਦੇ ਹਾਂ, ਬੜੀ ਮਾੜੀ ਗੱਲ। ਕਹਿੰਦਾ ਦੇਖੋ ਮਹਾਰਾਜ, ਇਹ ਇੰਨੀ ਮਾੜੀ ਗੱਲ ਨਹੀਂ, ਯੁੱਧ ਹੋਇਆ, ਇੱਕ ਨੇ ਜਿੱਤਣਾ ਸੀ, ਇੱਕ ਨੇ ਹਾਰਨਾ ਸੀ, ਮੇਰੇ ਪੁੱਤਰ ਸਨਮੁਖ ਜੂਝ ਕੇ ਮਰੇ ਨੇ, ਨੱਠਿਆ ਨਹੀਂ, ਕੋਈ ਪਿੱਠ ਤੇ ਜਗਮ ਨਹੀਂ ਕਰਦਾ, ਇਸ ਕਰਕੇ ਉਹ ਸਵਰਗ ਦੇ ਲੋਕ ਤੇ ਅਧਿਕਾਰੀ ਨੇ। ਮੈਨੂੰ ਜਿਹੜਾ ਰਾਂਝੇ ਇਸ ਤੋਂ ਵੀ ਜ਼ਿਆਦਾ ਹੈ, ਉਹ ਹੈ ਕਿ ਮੈਨੂੰ ਮੇਰੇ ਨਾਲ ਪਰਮੇਸ਼ਰ ਨੇ ਨਜਾਇਜ਼ ਗੱਲ ਕਰੀ, ਇਹ ਗੱਲ ਗਲਤ ਹੋਈ ਹੈ। ਕ੍ਰਿਸ਼ਨ ਮਹਾਰਾਜ ਕਹਿੰਦੇ, ਇਹ ਤਾਂ ਗੱਲ ਹੀ ਨਹੀਂ ਹੁੰਦੀ, ਇਹ ਨਾ ਇਹ ਕਦੇ ਨਹੀਂ ਗੱਲ ਹੁੰਦੀ। ਗੁਰੂ ਨਾਨਕ ਪਾਤਸ਼ਾਹ ਵੀ ਇਸੇ ਤਰ੍ਹਾਂ ਕਹਿੰਦੇ ਆ, ਪਿਆਰੇ ਦੋਸ਼ ਨਾ ਕਿਸੇ
ਕਰਮ ਜੋ ਸਾਡੇ ਨਾਲ ਛੱਡ ਦਿੱਤੇ ਗਏ ਉਹਨਾਂ ਨੇ ਆਪਣੇ ਟਾਈਮ ਦੇ ਉੱਤੇ ਆਪਣਾ ਕੰਮ ਕਰਨਾ ਹੀ ਹੈ, ਉਹਦੇ ਚ ਦੂਸਰੇ ਨੂੰ ਨਹੀਂ ਦੋਸ਼ ਦੇਣ ਦੀ ਲੋੜ, ਉਹ ਤਾਂ ਤੇਰੇ ਕੀਤੇ ਹੋਏ ਦਾ ਫਲ ਭੁਗਤਾ ਰਹੇ। ਕਹਿਣ ਲੱਗਿਆ ਮਹਾਰਾਜ ਮੈਨੂੰ ਇਹ ਰਾਂਝਾ ਹੈ ਕਿ ਪਰਮੇਸ਼ਰ ਨੇ ਮੇਰੇ ਨਾਲ ਵਧੀਕੀ ਕਰੀ। ਕ੍ਰਿਸ਼ਨ ਮਹਾਰਾਜ ਕਹਿੰਦੇ ਤੈਨੂੰ ਕਿਵੇਂ ਰਾਂਝਾ? ਕਹਿੰਦਾ ਮਹਾਰਾਜ ਮੈਂ ਜਮਾਂਦਰੂ ਅੰਨਾ, ਮੇਰੀ ਸੁਰਤ ਸੁਖਮਨਾ ਨਾਲੀ ਦੇ ਵਿੱਚ ਰਹਿੰਦੀ ਹੈ। ਸੁਖਮਨਾ ਨਾਲੀ ਚ ਜਿਸਦੀ ਵੀ ਸੁਰਤ ਜਾਏਗੀ, ਜਿਸ ਵਕਤ ਮਾਂ ਦੇ ਪੇਟ ਵਿੱਚ ਬੱਚਾ ਹੁੰਦਾ ਹੈ, ਬੱਚੇ ਦੀ ਸੁਰਤ ਸੁਖਮਨਾ ਨਾਲੀ ਚ ਹੁੰਦੀ ਹੈ। ਸੁਖਮਨਾ ਨਾਲੀ ਦੇ ਵਿੱਚ ਨਾਮ ਦੀ ਧੁਨ ਸੁਣਿਆ ਕਰਦੀ ਹੈ ਤੇ ਨਾਲ ਇਹ 100 ਜਨਮ ਦਾ ਗਿਆਨ ਹੁੰਦਾ, ਪ੍ਰਕਾਸ਼ ਹੁੰਦਾ। ਕਹਿੰਦਾ ਮਹਾਰਾਜ ਮੈਂ ਯੋਗ ਦੇ ਨਾਲ ਸੁਰਤੀ ਆਪਣੀ ਸੁਖਮਨਾ ਨਾਲੀ ਚ ਚੜਾਈ ਹੋਈ ਹੈ, ਕੁੰਡਲਨੀ ਮੈਂ ਜਾਗਰਤ ਕਰਕੇ ਸਾਰੇ 6 ਚੱਕਰ ਭੰਨ ਕੇ ਤ੍ਰੁਪਟੀ ਵਿੱਚ ਜਾ ਕੇ ਮੈਂ ਐਂਡ ਤੇ ਰਹਿਣਾ ਤੇ ਮੈਨੂੰ 100 ਜਨਮ ਦਾ ਗਿਆਨ ਹੈ। 100 ਜਨਮ ਚ ਮੈਂ ਦੇਖਿਆ ਮੈਂ ਕੋਈ ਪਾਪ ਨਹੀਂ ਕਰਿਆ, ਜਿਹਦਾ ਮੈਨੂੰ ਇਹ ਫਲ ਮਿਲਦਾ ਵੀ ਮੇਰੇ ਸਾਹਮਣੇ ਮੇਰਾ 100 ਬੱਚਾ ਮਾਰਿਆ ਜਾਂਦਾ। ਕ੍ਰਿਸ਼ਨ ਮਹਾਰਾਜ ਕਹਿੰਦੇ ਇਹ ਤਾਂ ਨਹੀਂ ਗਰੰਟੀ ਆ ਵੀ 100 ਜਨਮ ਤੇ ਬਾਅਦ ਬਦਲਾ ਨਹੀਂ, ਪਹਿਲਾਂ 200 ਜਨਮ ਪਹਿਲਾਂ ਕਰਮ ਕਰਿਆ ਹੋਵੇ। ਕਹਿੰਦਾ ਫਿਰ ਮੈਨੂੰ ਦਿਖਾ ਦਿਓ। ਕਹਿੰਦੇ 107ਵਾਂ ਜਨਮ ਦਿਖਾਉਂਦੇ ਹਾਂ, ਹੋ ਸਾਵਧਾਨ। ਸਿਰ ਤੇ ਹੱਥ ਰੱਖਤਾ, ਕੀ ਦੇਖਦਾ? ਰਾਜਾ ਹੈ ਬਹੁਤ ਵੱਡਾ, ਮਾਸ ਖਾਂਦਾ, ਬਹੁਤ ਸ਼ੌਕੀਨ ਹੈ ਮਾਸ ਖਾਣ ਦਾ, ਇੱਕ ਦਿਨ ਕਿੱਥੋਂ ਮਿਲਿਆ ਨਾ। ਕਹਿਣ ਲੱਗੇ ਬਵਰਚੀ ਵੀ ਮਹਾਰਾਜ ਅੱਜ ਕਿੱਥੋਂ ਸ਼ਿਕਾਰ ਨਹੀਂ ਮਿਲਿਆ। ਕਹਿਣ ਲੱਗੇ ਆਪਣੇ ਹੰਸ ਕਿੰਨੇ ਨੇ? ਕਹਿੰਦੇ ਜੀ 100 ਹੈ। ਕਹਿੰਦੇ ਇੱਕ ਮਾਰ ਲਓ। ਉਹ ਹੰਸ ਦਾ ਬੱਚਾ ਮਾਰ ਲਿਆ, ਮਾਸ ਖਾਧਾ, ਕਹਿੰਦਾ ਇਹ ਤਾਂ ਬੜਾ ਟੇਸਟੀ ਹੈ, ਇਹ ਹੀ ਬਣਾਇਆ ਕਰੋ। 3 ਮਹੀਨੇ 10 ਦਿਨ ਦੇ ਅੰਦਰ ਸਾਰੇ ਹੀ ਹੰਸ ਖਾ ਗਿਆ। ਉਹ ਜਿਹੜੇ ਉਹਦੇ ਪੇਰੈਂਟਸ ਸੀ, ਮਾਂ ਬਾਪ, ਉਹ ਮਾਨਸਰੋਵਰ ਝੀਲ ਵੱਲ ਨੂੰ ਗਏ ਹੋਏ ਸੀ, ਕਿਉਂਕਿ ਜਿਹੜੇ ਪੰਛੀ ਨੇ ਮੌਸਮ ਦੇ ਉੱਤੇ ਆ ਜਾਇਆ ਕਰਦੇ ਨੇ, ਫਿਰ ਚਲੇ ਜਾਇਆ। ਇਹਨਾਂ ਨੂੰ ਮਾਈਗ੍ਰੇਟਡ ਕਹਿੰਦੇ ਨੇ, ਮਾਈਗ੍ਰੇਟ ਕਰਨ ਵਾਲੇ ਪੰਛੀ। ਉਹ ਜਿਸ ਵਕਤ ਆਏ ਉਹਨਾਂ ਨੇ ਦੇਖਿਆ ਵੀ ਬੱਚੇ ਕਿੱਥੇ ਚਲੇ ਗਏ। ਹੰਸ ਦਾ ਆਪਣੇ ਬੱਚੇ ਨਾਲ ਬੜਾ ਜ਼ਬਰਦਸਤ ਮੋਹ, ਇੱਕ ਬਾਂਦਰ ਦਾ ਅਤੇ ਇੱਕ ਹੰਸ ਦਾ, ਇੱਕ ਸਾਰਸ ਦਾ। ਸਾਰਸ ਵੀ ਬੱਚੇ ਤੋਂ ਬਗੈਰ ਜਿਉਂਦੀ ਨਹੀਂ ਰਹਿੰਦੀ। ਬਾਂਦਰ ਜਿਹੜਾ ਇਹ ਬਾਂਦਰੀ ਮਰੇ ਹੋਏ ਦੇ ਕਰੰਗ ਨੂੰ ਚੱਕੀ ਫਿਰਦੀ ਰਹਿੰਦੀ ਹੈ ਜਦ ਤੱਕ ਚੜ ਕੇ ਗਿਰ ਨਾ ਜਾਵੇ, ਆਖਰੀ ਵੀ ਨਾਲੇ ਰੱਖੂ ਹੱਥ 'ਚ। ਸੋ ਇਹ ਜਦ ਹੰਸ ਆਏ, ਇਹਨਾਂ ਨੇ ਦੇਖ ਲਿਆ ਵੀ ਬੱਚੇ ਤਾਂ ਮਾਰ ਦਿੱਤੇ ਇਹਨਾਂ ਨੇ, ਉਹ ਮਹਿਲਾਂ ਦੇ ਉੱਤੇ ਘੁੰਮਦੇ ਘੁੰਮਦੇ ਗਿਰ ਕੇ ਉਹ ਵੀ ਮਰ ਗਏ, ਉਹ ਮਰੇ। ਕ੍ਰਿਸ਼ਨ ਮਹਾਰਾਜ ਕਹਿੰਦੇ ਕਿਉਂ ਰਾਜਨ, ਕਿੰਨਾ ਕੁ ਦੁੱਖ ਮਿਲਿਆ ਇਹਨਾਂ ਨੂੰ? ਕਹਿੰਦਾ ਜੀ ਬਹੁਤ ਦੁੱਖ। ਕਹਿੰਦੇ ਆ 107 ਜਨਮ ਬਾਅਦ ਤੇਰੇ ਤੋਂ ਬਦਲਾ ਲਿਆ ਗਿਆ। 107 ਜਨਮ ਬਣਾਂਗੇ, ਕਰਮ ਆਪਣਾ ਫਲ ਦੇਣ ਤੋਂ ਨਹੀਂ ਕਦੇ ਵੀ ਹਟਦਾ। ਜਿਵੇਂ 100 ਗਊ ਹੋਵੇ ਤੇ ਬੱਛੇ ਸਾਰੇ ਅੱਡ ਬੰਨੇ ਹੋਣ, ਬੱਛਾ ਛੱਡ ਦੋ, ਨੱਠ ਕੇ ਜਾ ਕੇ ਆਪਣੀ ਮਾਂ ਨੂੰ ਸਿਆਣ ਲੈਂਦਾ, ਇਵੇਂ ਜਿਵੇਂ ਜਿਹੜਾ ਕਰਮ ਹੈ ਸਮੇਂ ਸਿਰ ਆ ਕੇ ਆਪਣੇ ਨੂੰ ਸਿਆਣ ਲੈਂਦਾ ਵੀ ਇਹ ਜੀਵ ਨੇ ਕਰਿਆ ਹੋਇਆ ਇਹਨੇ ਭੋਗਣਾ ਹੈ। ਕਹਿੰਦਾ ਮਹਾਰਾਜ ਫਿਰ ਮੈਂ ਅੱਖਾਂ ਤੋਂ ਮਨਾਖਾ, ਉਹ ਵੀ ਕਿਰਪਾ ਕਰਕੇ ਦੱਸ ਦਿਓ। ਕਹਿੰਦੇ 104th ਜਨਮ ਦੇਖ। ਜਦ 104th ਜਨਮ ਦੇਖਦਾ ਕੀ ਦੇਖਦਾ? ਕਿ ਬੱਚਿਆਂ ਨਾਲ ਖੇਲਦਾ ਫਿਰਦਾ, ਬੱਚਿਆਂ ਨੇ ਅੱਕ ਦੇ ਉੱਤੋਂ ਟਿੱਡਾ ਫੜ ਲਿਆ। ਉਹ ਸਿਆਣੇ ਸੀ ਬੱਚੇ, ਉਹਨਾਂ ਨੇ ਕੱਚਾ ਧਾਗਾ ਬੰਨਤਾ ਤੇ ਬੰਨ ਕੇ ਉਡਾਉਣ ਲੱਗ ਗਏ, ਧਾਗਾ ਟੁੱਟ ਗਿਆ, ਉਹ ਦੂਰ ਚਲਿਆ ਗਿਆ। ਇਹਨੇ ਕੀ ਕਰਿਆ? ਇੱਕ ਫੜ ਲਿਆ, ਫੜ ਕੇ ਸੂਲ ਤੋੜੀ, 2 ਅੱਖਾਂ ਦੇ ਵਿੱਚ ਹੀ ਸਾਰ ਪਾਰ ਨੰਘਾ ਕੇ ਉੱਤੇ ਨੂੰ ਭਗਾ ਕੇ ਮਾਰਿਆ। ਉਹ ਤੜਫ ਤੜਫ ਕੇ ਜਾਨ ਦਿੱਤੀ। ਕਹਿੰਦੇ ਕਿਉਂ ਰਾਜਨ, ਆਹ ਕਰਮ ਕਰਿਆ ਸੀ ਨਾ, 104 ਜਨਮ ਬਾਅਦ ਤੈਨੂੰ ਭੋਗਣਾ ਪੈ ਗਿਆ। ਭੋਗੇ ਬਿਨ ਭਾਗੇ ਨਹੀਂ, ਕਲਮ ਕਰਮ ਗਤੀ ਬਲਵਾਨ, ਉਹ ਤਾਂ ਭੋਗਣੀ ਉਹ ਪੈਂਦੀ ਹੈ ਹਰ ਹਾਲਤ 'ਚ। ਇਹ ਨਹੀਂ ਅਕਲ ਦੇ ਕਹੇ ਨਾ ਵੀ ਅਕਲ ਦੇ ਨਾਲ ਮੈਂ ਹਟ, ਇਹ ਨਹੀਂ ਅਕਲ ਦੇ ਕਹੇ ਨਾ ਵੀ ਅਕਲ ਦੇ ਨਾਲ ਮੈਂ ਹਟਾ ਦੂੰ, ਬਿਲਕੁਲ ਨਹੀਂ ਹਟਦੀ। ਮਹਾਰਾਜ ਕਹਿੰਦੇ ਰਾਜਾ ਜਨਮੇਜਾ
दे मती ब्रज व्यास पढ़ाया तिन कर जग अठारह काए कीर्तना चले चलाया। जेड़ा मथे च लेख लिख दिता ओह नहीं बदलिया करदा, लेख ना मिटी है सकी जो लिखिया करता। इनू परालब्ध कर्म कहिंदे ने, इह तां भाई भुगने ही पैणे ने वड्डिआं नूं भी छोटिआं नूं भी, इत्थे जोर नहीं चलिया करदा। बड़े बड़े जो हार गए भी मैं नहीं भुगदा। एक बारी राजा जनक वीर यात्रा करदा करदा जिस वक्त एक पिंड कोल गया, सड़क दे उत्ते लोग कट्ठे खड़े ने, की देखिया एक बीबी चढ़ाई कर गई ते उहदा 6 महीने का बच्चा कदे इधरला दुध मूह च पाउंदा कदे उधरला पाउंदा ते दुध निकलदा नहीं, फिर रो पैंदा, फिर दूजे वल नूं ध्यान दिंदा। सारे अफसोस च बैठे ने। एक लड़की दे सिर दे उत्ते गागर चुकी हुई है, वह आई वह देख के उची उची हस पी। राजा जनक नूं बड़ी बुरी लगी, हस के जदे तुर पीए राजा जनक काली काली पिछे हो लिया, कहन लग्या बीबा ਇਹ ਜਿਹਾ ਦਰਦਨਾਕ ਸੀਨ ਹੈ ਤੇ ਤੂੰ ਹੱਸੀ। ਕਹਿਣ ਲੱਗੀ ਮੈਂ ਭਾਵੀ ਨੂੰ ਦੇਖ ਕੇ ਹੱਸੀ ਕਿ ਵਰਤਣੀ ਹੱਸੀ, ਇੱਥੇ ਹੀ ਵਰਤਣੀ ਸੀ, ਇਹਦੇ ਨਾਲ ਐਵੇਂ ਹੀ ਵਰਤਣੀ ਸੀ। ਇਹ ਕਹਿੰਦੀ ਟਲਿਆ ਨਹੀਂ ਕਰਦੀ, ਕਹਿੰਦਾ ਟਲਦਾ ਨਹੀਂ, ਜੇ ਪਤਾ ਹੋਵੇ ਬੰਦਾ ਟਾਲ ਲੈਂਦਾ, ਕਹਿੰਦੇ ਬਿਲਕੁਲ ਨਹੀਂ। ਉਹ ਗੱਲਾਂ ਬਾਤਾਂ ਕਰਨ ਲੱਗਿਆ, ਉਹ ਕਹਿਣ ਲੱਗੀ ਦੇਖ ਮੇਰੇ ਪਤੀ ਦਾ ਮੈਂ ਇਸ਼ਨਾਨ ਕਰਾਉਣਾ, ਪਤੀ ਵਰਤਾ ਇਸਤਰੀਆਂ ਮੈਂ, ਤੇ ਉਹਦਾ ਟਾਈਮ ਹੋ ਗਿਆ ਇਸ਼ਨਾਨ ਦਾ, ਤੇ ਮੈਂ ਆਪ ਇਸ਼ਨਾਨ ਕਰਨਾ ਨਦੀ ਚ, ਤੂੰ ਮੈਨੂੰ ਬੁਲਾ ਨਾ ਕਿਉਂਕਿ ਮੇਰਾ ਅੰਤ ਸਮਾਂ ਨੇੜੇ ਆ ਗਿਆ। ਮੈਂ ਆਪਣੇ ਪਤੀ ਦਾ ਇਸ਼ਨਾਨ ਕਰਾਉਣ ਤੋਂ ਬਾਅਦ ਅੰਦਰ ਜਾਣਾ ਤੇ ਛੱਤ ਮੇਰੇ ਤੇ ਗਿਰ ਪੈਣੀ ਹੈ, ਮੈਂ ਮਰ ਜਾਣਾ। ਸੋ ਸਮਾਂ ਨੇੜੇ ਆ ਗਿਆ, ਮੈਨੂੰ ਪ੍ਰਭੂ ਦੇ ਨਾਲ ਲਿਵ ਲਾ ਲੈਣ ਦੇ, ਕਿਉਂ ਜੇ ਮੇਰੀ ਲਿਵ ਲੱਗ ਗਈ ਤਾਂ ਮੇਰਾ ਮੈਂ ਸੱਚਖੰਡ ਚਲੀ ਜਾਵਾਂਗੀ। ਉਹ ਕਹਿਣ ਲੱਗਿਆ ਬੀਬਾ ਤੂੰ ਟਾਲ ਦੇ, ਮੈਂ ਤੈਨੂੰ ਫੜ ਲੈਂਦਾ। ਕਹਿੰਦੀ ਫੜ ਨਹੀਂ ਸਕਦਾ ਤੂੰ, ਤੈਨੂੰ ਪ੍ਰੇਰਨਾ ਹੀ ਨਹੀਂ ਹੋਣੀ ਪਰਮੇਸ਼ਰ ਵੱਲ, ਚੱਲ ਮੈਂ ਤੈਨੂੰ ਮੇਰਾ ਖਹਿੜਾ ਛੱਡ, ਮੈਂ ਤੈਨੂੰ ਦੱਸਦੀ ਹਾਂ ਕਿ ਰਾਵਣ ਦੇ ਨਾਲ ਭਾਵੀ ਬੀਤਣੀ ਹੈ, ਉਹ ਟਾਲ ਲਵੇ ਜੇ ਟਲਦਾ ਉਹ ਤੇ। ਕਹਿਣ ਲੱਗਿਆ ਕੀ ਬੀਤਣੀ ਹੈ? ਕਹਿੰਦੇ ਉਹਦੇ ਇੱਕ ਲੜਕੀ ਜਨਮ ਲੈ ਰਹੀ ਹੈ ਤੇ ਉਹਦਾ ਜਿਹੜਾ ਵਿਆਹ ਹੈ ਉਹਦੇ ਘਰ ਦੇ ਸਫਾਈ ਕਰਨ ਵਾਲੇ ਦੇ ਬੱਚੇ ਨਾਲ ਹੋਣਾ, ਜਿਹੜਾ ਉਹਦੇ ਮਲਮੂਤਰ ਚ ਸਾਫ ਕਰਦੇ ਨੇ ਉਹਦੇ ਪੁੱਤਰ ਨਾਲ ਉਹਦਾ ਵਿਆਹ ਹੋਣਾ, ਜਾਂ ਉਹਨੂੰ ਰਾਵਣ ਨੂੰ ਕਹਿ ਦੇ ਵੀ ਹਟਾ ਲਵੇ ਜੇ ਹਟਦੀ ਹੈ, ਮੇਰਾ ਨਾ ਤੂੰ ਖੜਾ, ਮੇਰੇ ਖੜੇ ਨਾ ਪਾ, ਮੈਨੂੰ ਫੁਰਨਾ ਨਾ ਬਣ ਦੇ, ਮੈਂ ਆਪਣਾ ਮੌਜ ਨਾਲ ਪ੍ਰਭੂ ਦੇ ਚਰਨਾਂ 'ਚ ਬਿਰਤੀ ਲਾਵਾਂ। ਇਸ਼ਨਾਨ ਕਰਕੇ ਗਾਗਰ ਭਰ ਕੇ ਚੱਲ ਪਈ, ਰਾਜਾ ਜਨਕ ਵੀ ਪਿੱਛੇ ਹੋ ਲਿਆ ਦੂਰ, ਉਹਨੇ ਜਾ ਕੇ ਇਸ਼ਨਾਨ ਕਰਾਇਆ, ਨੇੜੇ ਆ ਗਿਆ ਵੀ ਹੁਣ ਇਹ ਕਹਿੰਦੀ ਆ ਇਸ਼ਨਾਨ ਕਰਕੇ ਮੈਂ ਅੰਦਰ ਜਾਊਂ, ਕਈ ਵਾਰੀ ਆਵੇ ਮੈਂ ਫੜ ਲਾਂ ਇਹ ਕੁੜੀ ਨੂੰ, ਅੰਦਰ ਜਾਣ ਨਾ ਦੇਵਾਂ। ਉਹ ਪ੍ਰੇਰਨਾ ਹੀ ਨਹੀਂ ਹੁੰਦੀ, ਅੰਦਰੋਂ ਹੀ ਜਵਾਬ ਆ ਜਾਂਦਾ। ਉਸ ਵੇਲੇ ਜਿਸ ਵਾਰ ਅੰਦਰ ਗਈ ਦੜਾਮ ਦੇ ਕੇ ਛੱਤ ਗਿਰ ਗਈ ਤੇ ਮਰ ਗਈ ਵਿਚਾਰੀ। ਬੜਾ ਇਹਨੂੰ ਅਫਸੋਸ ਹੋਇਆ, ਇਹਨੇ ਕਿਹਾ ਵੀ ਗੱਲ ਰਾਵਣ ਨੂੰ ਵੀ ਦੱਸਦੀ। ਰਾਵਣ ਨੂੰ ਮਿਲਿਆ, ਰਾਵਣ ਨੂੰ ਸਾਰੀ ਗੱਲ ਦੱਸੀ। ਰਾਵਣ ਕਹਿੰਦਾ ਇਹ ਹੋ ਹੀ ਨਹੀਂ ਸਕਦੀ, ਕਹਿੰਦਾ ਮੈਂ ਤਾਂ ਸੁਣੀ ਸੁਣਾਈ ਦੱਸਦਾ ਤੈਨੂੰ, ਤੂੰ ਬੰਦੋਬਸਤ ਕਰ ਲੈ। ਉਹਨੇ ਵਰਮਾ ਦਾ ਆਹਵਾਨ ਕਰਿਆ, ਵਰਮਾ ਨੂੰ ਕਹਿਣ ਲੱਗਿਆ ਮੇਰੇ ਔਲਾਦ ਕੀ ਆ ਰਹੀ ਹੈ? ਕਹਿੰਦੇ ਲੜਕੀ। ਤੇ ਉਹਦਾ ਸੰਜੋਗ ਕਿੱਥੇ ਹੈ? ਕਹਿੰਦੇ ਸੰਜੋਗ ਹੈ ਤੇਰੇ ਕਰਮ ਦਾ, ਘਰ ਦਾ ਜਿਹੜਾ ਸਫਾਈ ਕਰਦਾ ਨਾ ਉਹ 6 ਮਹੀਨੇ ਦਾ ਮੁੰਡਾ ਹੈ, ਉਹਦੇ ਨਾਲ ਸੰਜੋਗ ਹੈ ਉਹਦਾ। ਕਹਿੰਦਾ ਇਹ ਕੱਟ ਦਿਓ, ਮੈਂ ਬ੍ਰਾਹਮਣ ਤੇ ਮੈਂ ਬਾਦਸ਼ਾਹ, ਇੰਨਾ ਨੀਵਾਂ ਮੇਰੀ ਲੜਕੀ ਦਾ ਸੰਜੋਗ ਹੋਏਗਾ? ਕਹਿੰਦੇ ਹਾਂ, ਇਹ ਨਹੀਂ ਟਲਣਾ, ਇਹਦੇ ਲੇਖ ਹੈ ਸਿਰ। ਕਹਿਣ ਲੱਗਿਆ ਮੈਂ ਟਾਲ ਕੇ ਦਿਖਾਉਂ। ਕਹਿੰਦੇ ਟਾਲ ਲੈ ਜੇ ਤੇਰੇ ਜ਼ੋਰ ਲੱਗਦਾ, ਸਾਡੇ 'ਚ ਨਹੀਂ ਤਾਕਤ ਹੈ, ਕਿਸੇ ਦੇਵਤੇ ਦੇ ਅੰਦਰ ਤਾਕਤ ਨਹੀਂ ਵੀ ਰੱਬ ਦਾ ਲਿਖਿਆ ਹੋਇਆ ਮੋੜ ਦੇਵੇ। ਜੈਸੀ ਕਲਮ ਬੁੜੀ ਹੈ ਮਸਤਕ ਹਰ ਜੀਰੇ ਤੈਸੀ ਪਾ, ਇਹ ਜੀਵ ਉਹੀ ਕਲਮ ਲੈ ਕੇ ਆਇਆ ਹੋਇਆ ਜਿਹੜੀ ਇਹਦੇ ਮੱਥੇ 'ਚ ਲਿਖ ਦਿੱਤੀ ਗਈ, ਇਹਨੂੰ ਨਹੀਂ ਕੋਈ ਟਾਲ ਸਕਦਾ। ਮਹਾਰਾਜ ਦੇ ਅੰਦਰ ਬੜੇ ਇਸ ਤਰ੍ਹਾਂ ਦੇ ਸ਼ਬਦ ਆਉਂਦੇ। ਅਖੀਰ ਜਿਸ ਵਕਤ ਲੜਕੀ ਪੈਦਾ ਹੋ ਗਈ, ਵਿਆਹ ਮਾਤਾ ਆਈ, ਅਵਾਨੇ ਨੇ ਕਰਿਆ ਤੇ ਵਿਆਹ ਮਾਤਾ ਨੂੰ ਪ੍ਰਗਟ ਕਰ ਲਿਆ। ਕਹਿਣ ਲੱਗੀ ਕੀ ਗੱਲ ਹੈ? ਕਹਿੰਦਾ ਤੂੰ ਕੀ ਲਿਖਣ ਜਾ ਰਹੀ ਹੈ? ਕਹਿੰਦੀ ਮੈਨੂੰ ਨਹੀਂ ਪਤਾ ਮੈਂ ਕੀ ਲਿਖਣ ਜਾ ਰਹੀ, ਤੂੰ ਨਹੀਂ ਲਿਖਦੀ ਹੁੰਦੀ? ਕਹਿੰਦੀ ਨਹੀਂ, ਮੈਂ ਤਾਂ ਕਲਮ ਰੱਖਦੀ ਹਾਂ ਮੱਥੇ ਤੇ, ਲਿਖਣ ਵਾਲਾ ਕੋਈ ਹੋਰ ਹੈ, ਆਪੇ ਆਟੋਮੈਟਿਕ ਚੱਲਦੀ ਹੈ। ਜਦ ਵਾਪਸ ਆਈ ਕਹਿੰਦਾ ਕੀ ਲਿਖਿਆ? ਉਹ ਕਹਿੰਦੀ ਬੜੀ ਭਾਗਸ਼ਾਲੀ ਹੋਏਗੀ, ਰਾਜੇ ਨਾਲ ਵਿਆਹੀ ਜਾਏਗੀ, ਸੁੱਖ ਹੋਣਗੇ। ਕਹਿੰਦਾ ਸੰਜੋਗ ਇਹਦਾ ਕਿਹਦੇ ਨਾਲ ਹੈ? ਕਹਿੰਦੇ ਸੰਜੋਗ ਤਾਂ ਤੇਰੇ ਘਰ ਦਾ ਜਿਹੜਾ ਸਫਾਈਦਾਰ ਹੈ ਉਹਦੇ ਲੜਕੇ ਨਾਲ।
ਕਹਿੰਦਾ ਇਹ ਕੱਟਦੇ, ਕਹਿੰਦੀ ਮੇਰੇ ਚ ਨਹੀਂ ਤਾਕਤ ਕੱਟਣ ਦੀ, ਇਹ ਸਿਰਫ ਵੀਟੋ ਪਵਰ ਜੇ ਪਰਮੇਸ਼ਰ ਨੇ ਦਿੱਤੀ ਹੈ ਗੁਰੂ ਪਰਮੇਸ਼ਰ ਨੂੰ ਜਾਂ ਮਹਾਂਪੁਰਸ਼ਾਂ ਭੇਦ ਅਵਸਥਾ ਵਾਲੇ ਮਹਾਂਪੁਰਸ਼ਾਂ ਨੂੰ ਦਿੱਤੀ ਹੈ, ਹੋਰ ਕਿਸੇ ਕੋਲ ਨਹੀਂ ਹੈ ਵੀਟੋ ਪਵਰ। ਉਹ ਰੇਖ ਵਿੱਚ ਮੇਖ ਮਾਰ ਦਿੰਦੇ ਨੇ, ਬਾਕੀ ਨਹੀਂ ਕਰ ਸਕਦਾ ਸੰਸਾਰ, ਕੋਈ ਦੇਵਤਾ ਕੋਈ ਸ਼ਕਤੀ ਸੰਸਾਰ ਦੀ ਨਹੀਂ ਮਿਟਾ ਸਕਦੀ। ਕਹਿੰਦਾ ਮੈਂ ਮਿਟਾਉਣਾ, ਕ੍ਰੋਧ ਚ ਆ ਗਿਆ ਵਜ਼ੀਰ ਬੁਲਾ ਲਏ, ਕਹਿੰਦਾ ਐਂ ਕਰੋ ਉਹਦਾ ਜਿਹੜਾ ਹੈ ਨਾ ਸਫਾਈ ਕਰਮਚਾਰੀ ਸਾਡਾ, ਕਹਿੰਦਾ ਉਹਦੇ ਬੱਚੇ ਨੂੰ ਲਿਆਓ, ਉਹਦੇ ਟੁਕੜੇ ਟੁਕੜੇ ਕਰਕੇ ਸਮੁੰਦਰ ਸੁੱਟ ਦਿਓ, ਮੱਛੀਆਂ ਖਾ ਜਾਣਗੀਆਂ, ਫਿਰ ਮੈਂ ਦੇਖਦਾ ਕਿਹੜਾ ਵਿਆਹੁੰਦਾ ਮੇਰੀ ਲੜਕੀ ਨੂੰ, ਮੇਰਾ ਯੁੱਧ ਹੋ ਗਿਆ ਦੇਵਤਿਆਂ ਨਾਲ। ਵਜ਼ੀਰ ਕਹਿਣ ਲੱਗੇ ਮਹਾਰਾਜ ਤ੍ਰੇਤਾ ਯੁੱਗ ਚੱਲ ਰਿਹਾ ਹੈ, ਪਰਜਾ ਦਾ ਜ਼ੋਰ ਬਹੁਤ ਹੈ ਅਤੇ ਪਰਜਾ ਖਿਲਾਫ਼ ਹੋਜੂ ਸਾਰੀ, ਗੱਦੀ ਤੋਂ ਲਾ ਦੂ ਤੁਹਾਨੂੰ, ਇਹ ਨਾ ਕੰਮ ਕਰੋ, ਕਿਸੇ ਜੁਗਤ ਤੋਂ ਕੰਮ ਲਓ, ਬੱਚੇ ਨੂੰ ਮਾਰੋ ਨਾ ਕਿਸੇ ਨਿਰਜਨ ਬਣ ਦੇ ਵਿੱਚ ਛੱਡ ਦਿਓ, ਆਪੇ ਮਰ ਜਾਏਗਾ ਭੁੱਖਾ। ਸਕੀਮ ਮਨ ਨੂੰ ਭਾ ਗਈ, ਬੱਚਾ ਲਿਆਂਦਾ ਅਤੇ ਲਿਆ ਕੇ ਇੱਕ ਨਿਰਜਨ ਜੰਗਲ ਦੇ ਵਿੱਚ ਛੱਡ ਦਿੱਤਾ ਅਤੇ ਨਾਲ ਇਹ ਕਹਿਤਾ ਕਿ ਇਸ ਬੱਚੇ ਦੀਆਂ ਚਾਰ ਉਂਗਲਾਂ ਪੈਰ ਦੀਆਂ ਵੱਢ ਕੇ ਲਿਆਓ। ਜਲਾਦਾ ਨੇ ਚਾਰ ਉਂਗਲਾਂ ਵੱਢ ਲਈਆਂ ਅਤੇ ਬੱਚੇ ਨੂੰ ਛੱਡਿਆ ਹੈ, ਬੱਚਾ ਰੋਂਦਾ ਹੈ। ਕੋਈ ਮਹਾਂਪੁਰਸ਼ ਨੇੜੇ ਤਪ ਕਰਦੇ ਸੀ, ਆਵਾਜ਼ ਸੁਣੀ, ਆ ਕੇ ਬੱਚਾ ਦੇਖਿਆ, ਖੂਨ ਉਂਗਲੀਆਂ 'ਚ ਚੱਲਦਾ, ਪੱਟੀ ਬੰਨੀ, ਆਸ਼ਰਮ 'ਚ ਲੈ ਗਏ, ਰਾਜੀ ਕਰਿਆ, ਵੱਡਾ ਹੋ ਗਿਆ, ਪੜ੍ਹਾਇਆ ਲਿਖਾਇਆ, 14 ਵਿੱਦਿਆ ਪੜ੍ਹਾ ਕੇ। ਮਹਾਤਮਾ ਕਹਿਣ ਲੱਗੇ ਲੈ ਵੀ ਲੜਕੇ, ਤੇਰੀ ਕਿਸਮਤ ਬੜੀ ਪਰਵਲ ਹੈ, ਤੇਰੀ ਕਿਸਮਤ 'ਚ ਰਾਜ ਲਿਖਿਆ ਹੋਇਆ, ਪਰ ਤੂੰ ਐਂ ਕਰ ਸਮੁੰਦਰ ਦਾ ਸਫ਼ਰ ਕਰ। ਜਹਾਜ਼ ਲੈ ਲਿਆ ਉਸਨੇ ਅਤੇ ਸਮੁੰਦਰ ਦਾ ਸਫ਼ਰ ਕਰਕੇ ਇੱਕ ਟਾਪੂ 'ਤੇ ਉਤਰ ਗਿਆ, ਉਸ ਟਾਪੂ ਦਾ ਰਾਜਾ ਮਰ ਗਿਆ ਅਤੇ ਉਹਨਾਂ ਨੇ ਫੈਸਲਾ ਕਰ ਲਿਆ ਵੀ ਜਿਹੜਾ ਸਭ ਤੋਂ ਪਹਿਲਾਂ ਆ ਕੇ ਉਤਰੂਗਾ ਉਹਨੂੰ ਰਾਜਾ ਬਣਾ ਦਾਂਗੇ। ਸੋ ਉਸਨੇ ਉਤਰਿਆ ਅਤੇ ਰਾਜਾ ਬਣਾ ਤਾ, ਪੜ੍ਹਿਆ ਲਿਖਿਆ ਬਹੁਤ ਸੀ ਅਤੇ ਉਹਨੇ ਰਾਜ ਪ੍ਰਬੰਧ ਬਹੁਤ ਵਧੀਆ ਚਲਾਇਆ, ਦੂਰ ਦੂਰ ਤੱਕ ਖਬਰਾਂ ਪਹੁੰਚ ਗਈਆਂ, ਰਾਵਣ ਦੀ ਲੜਕੀ ਤੱਕ ਵੀ ਪਹੁੰਚ ਗਈ। ਇੱਧਰੋਂ ਵਰਯੋਗ ਹੋਈ ਤਾਂ ਉਹਨੇ ਭੇਜੇ, ਉਹ ਵੀ ਉੱਥੇ ਹੀ ਆ ਗਏ, ਵਾਪਸ ਗਏ, ਕਹਿੰਦੇ ਕੋਈ ਦੇਖਿਆ, ਕਹਿੰਦੇ ਜੀ ਆ ਰਾਜਕੁਮਾਰ ਫਲਾਣੇ ਟਾਪੂ ਦਾ, ਆਈਸਲੈਂਡ ਦਾ, ਬਹੁਤ ਹੀ ਸੁੰਦਰ ਅਤੇ ਬਹੁਤ ਕਾਬਲ ਹੈ। ਕਹਿੰਦੇ ਠੀਕ ਹੈ, ਲੜਕੀ ਨੂੰ ਪੁੱਛੋ। ਲੜਕੀ ਨੂੰ ਪੁੱਛਿਆ, ਲੜਕੀ ਕਹਿੰਦੀ ਠੀਕ ਹੈ। ਵਿਆਹ ਹੋ ਗਿਆ, ਸਾਰੇ ਦੇਵਤੇ ਵਿਆਹ 'ਚ ਬੁਲਾਏ। ਉਸ ਵੇਲੇ ਬੜੇ ਗਰੂਰ ਦੇ ਨਾਲ ਮਗਰੂਰ ਹੋ ਕੇ ਕਹਿੰਦਾ ਹੈ ਦੇਵ ਜਨੋ, ਬੜੀਆਂ ਬੜੀਆਂ ਸ਼ਕਤੀਆਂ, ਤੁਹਾਡੀ ਪੂਜਾ ਹੁੰਦੀ ਹੈ ਦੁਨੀਆ 'ਚ, ਪਰ ਜਿਹੜਾ ਕੰਮ ਤੁਸੀਂ ਨਹੀਂ ਕਰ ਸਕੇ ਮੈਂ ਕਰਤਾ। ਕਹਿੰਦੇ ਕੀ ਕਰਤਾ? ਕਹਿੰਦਾ ਮੈਨੂੰ ਤੁਸੀਂ ਸਾਰੇ ਕਹਿੰਦੇ ਸੀ ਬਈ ਤੇਰੀ ਲੜਕੀ ਦੀ ਸ਼ਾਦੀ ਹੋਣੀ ਹੈ ਇਹਦੇ ਕਰਮਚਾਰੀ ਦੇ ਲੜਕੇ ਨਾਲ, ਛੋਟੀ ਜਾਤ ਦੇ, ਅਤੇ ਮੈਂ ਦੇਖੋ ਰਾਜੇ ਦੇ ਨਾਲ ਕਰੀ ਨਾ ਆਪਣੀ ਲੜਕੀ ਦੀ ਸ਼ਾਦੀ। ਉਹ ਕਹਿੰਦੇ ਰਾਜਨ ਇਹ ਗੱਲ ਹੋਏ ਨਹੀਂ ਸਕਦੀ, ਬੰਦੇ ਦੇ ਇਖਤਿਆਰ ਨਹੀਂ, ਇਸ ਕਾ ਬਲ ਨਹੀਂ, ਸਾਥ ਕਰਨ ਕਰਾਵਨ ਸਰਵ ਕੋ ਨਾਥ। ਕਹਿੰਦੇ ਕੋਈ ਨਿਸ਼ਾਨੀ ਰੱਖੀ ਸੀ? ਕਹਿੰਦਾ ਹਾਂ, ਚਾਰ ਉਂਗਲੀਆਂ ਵੱਟੀਆਂ ਸੀ। ਕਹਿੰਦਾ ਜਰਾਬ ਲਾ ਕੇ ਦੇ। ਜਰਾਬ ਲਾਈ ਤਾਂ ਹੈਰਾਨ ਹੋ ਗਿਆ, ਕਹਿੰਦੇ ਹੁਣ ਹੈਰਾਨ ਹੋਣ ਦੀ ਬਾਤ ਨਹੀਂ, ਭੋਗੇ ਬਿਨ ਭਾਗੇ ਨਹੀਂ, ਕਰਮ ਗਤੀ ਬਲਵਾਨ ਹੈ, ਤਾਂ ਗਰਭ ਗਤੀ ਬਹੁਤ ਬਲਵਾਨ ਹੈ। ਸੋ ਭਾਈ ਦਿਆਲ ਸਿੰਘ ਕਹਿਣ ਲੱਗੇ ਕਿ ਪਿਆਰਿਓ, ਇੱਕ ਤਾਂ ਉਹ ਕਰਮ ਨੇ ਜਿਹੜੇ ਆਦਮੀ ਦੇ ਪੈਦਾ ਹੋਣ ਵੇਲੇ ਤੋਂ ਨਾਲ ਆਉਂਦੇ ਨੇ, ਦੂਸਰੇ ਕਰਮ ਉਹ ਨੇ ਜਿਹੜੇ ਸਟੋਰ 'ਚ ਪਏ ਨੇ, ਅਜੇ ਉਹਨਾਂ ਦੀ ਵਾਰੀ ਨਹੀਂ ਆਈ, ਜਮ੍ਹਾਂ ਕਰੇ ਪਏ ਨੇ। ਜਿਵੇਂ ਕਿਸਾਨ ਆਪਣਾ ਬੀਜ ਰੱਖ ਲੈਂਦਾ ਹੈ, ਉਹਦੀ 6 ਮਹੀਨੇ ਸਾਲ ਤੋਂ ਬਾਅਦ ਵਾਰੀ ਆਉਂਦੀ ਹੈ ਖੇਤ 'ਚ ਬੀਜਣ ਦੀ, ਐਂ ਉਹ ਜਮ੍ਹਾਂ ਪਏ ਨੇ, ਉਹਨਾਂ ਨੂੰ ਸੰਚਿਤ ਕਰਮ ਕਹਿੰਦੇ ਨੇ। ਤੀਸਰੇ ਕਰਮ ਉਹ ਨੇ ਜਿਹੜੇ ਬੰਦੇ ਦੇ ਆਪਣੇ ਅਖਤਿਆਰ ਵਿੱਚ ਨੇ, ਇਹਨੇ ਕਰਮ ਕਰਨੇ ਨੇ। ਇਹ ਜਿਹੇ ਜਿਹੇ ਕਰਮ ਕਰੂਗਾ ਉਹ ਜਿਹਾ ਭੋਗਣਾ ਪੈਣਾ ਹੈ, ਉਹ ਇਹਦੇ ਅਖਤਿਆਰ ਵਿੱਚ ਹੈ। ਐਸੀ ਕਲਾ ਨਾ ਖੇਡੀਏ ਜਿੱਤ ਦਰ ਕੇ ਗਿਆ ਹਾਰੀਏ। ਕਹਿੰਦੇ ਇਹੋ ਜਿਹਾ ਕਰਮ ਨਾ ਕਰੋ ਜਿਹੜਾ ਦਰਗਾਹ 'ਚ ਜਾ ਕੇ ਜਵਾਬਦੇਹ ਹੋਣਾ ਪਵੇ। ਸੋ ਇਸ ਤਰ੍ਹਾਂ ਦੇ ਨਾਲ ਇਹ ਜਿਹੜੇ ਕਰਮ ਚੱਲਦੇ ਨੇ ਆਦਮੀ ਦੇ, ਇਹ ਬੰਦੇ ਦੇ ਨਾਲ ਚੱਲਦੇ ਨੇ। ਦੁੱਖ ਅਤੇ ਸੁੱਖ ਇਹਨਾਂ ਦੇ ਨਾਲ ਮਿਲਦਾ, ਇਹਨੂੰ ਕੋਈ ਮਿਟਾ ਨਹੀਂ ਸਕਦਾ। ਸਿਰਫ ਇੱਕ ਸ਼ਕਤੀ ਹੈ, ਜਦੋਂ ਬੰਦਗੀ ਕਰਦਾ, ਨਾਮ ਜਪਦਾ, ਸੁਰਤੀ ਚੜ੍ਹਦੀ ਹੈ ਇਹਦੀ, ਇਹ ਅੰਦਰੋਂ ਚੜ੍ਹਾਈ ਕਰਕੇ ਬ੍ਰਹਮ ਗਿਆਨ ਦੇ ਮੰਡਲ 'ਚ ਪਹੁੰਚਦਾ, ਜਿਹਨੂੰ ਵਿਵੇਕ ਮੰਡਲ ਪੈਂਦੇ ਨੇ। ਉੱਥੇ ਇੰਨਾ ਸੇਕ ਹੈ ਤਪ ਦਾ ਕਿ ਉਹ ਜਿਹੜੇ ਸਟੋਰ ਹੋਏ ਪਏ ਨੇ ਉਹ ਜਲ ਜਾਂਦੇ ਨੇ, ਜਿਵੇਂ ਅੱਗ ਸੇਕ ਦੇ ਦਈਏ ਦਾਣਿਆਂ ਨੂੰ,
ਨਤੀਜਾ ਕਿ ਉਹ ਜਮਨ ਸ਼ਕਤੀ ਉਹਨਾਂ ਦੀ ਖਤਮ ਹੋ ਜਾਂਦੀ। ਦੂਸਰੇ ਨੇ ਜਿਹੜੇ ਅਸੀਂ ਕਰਦੇ ਹਾਂ ਉਹ ਕਰਮ ਮਾੜਾ ਨਾ ਕਰੋ, ਵੀ ਭੋਗਣਾ ਪਵੇ ਪਹਿਲਾਂ ਧਿਆਨ ਰੱਖੋ। ਜਲ ਉਹ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤਰੇ। ਪਤ ਨੂੰ ਸਾਹਮਣੇ ਰੱਖੋ, ਮੇਰੀ ਪਤ ਰਹਿ ਜੇ ਦਰਗਾਹ ਜਾ ਕੇ। ਉਹ ਕਰਮ ਨਾ ਕਰੋ ਜਿੱਥੇ ਜਾ ਕੇ ਫਿਰ ਜਵਾਬ ਦੇਣਾ ਪੈ ਜੇ, ਉਹ ਤਾਂ ਬਹੁਤ ਔਖਾ ਹੋ ਜਾਂਦਾ। ਸੋ ਇਸ ਕਰਕੇ ਉਹ ਜਿਹੜੇ ਜਮਾਂ ਨੇ ਉਹ ਜਲ ਗਏ, ਅਤੇ ਜਿਹੜੇ ਕਰਨੇ ਸੀ ਉਹ ਅਸੀਂ ਸੰਭਾਲ ਲਏ। ਜਿਹੜੇ ਭੋਗਣੇ ਨੇ ਉਹ ਭੋਗਣ ਤੋਂ ਬਾਅਦ, ਸਾਨੂੰ ਕਰਮ ਫਿਰ ਜੰਮਣ ਮਰਨ 'ਚ ਨਹੀਂ ਲਿਆ ਸਕਦਾ, ਅਸੀਂ ਮੁਕਤ ਹੋ ਜਾਵਾਂ। ਸੋ ਭਾਈ ਦਿਆਲ ਸਿੰਘ ਕਹਿਣ ਲੱਗੇ ਕਿ ਪਿਆਰਿਓ, ਇਹ ਕਰਮ ਇਸ ਤਰ੍ਹਾਂ ਕੰਮ ਕਰਦੇ ਨੇ। ਸੋ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਉਹਦੇ ਨਾਲ ਕੀ ਹੁੰਦਾ, ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠਾ ਨਾਮ ਤੇ ਆਵੇ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ, ਉਪਦੇਸ਼ ਗੁਰੂ ਹਰ ਹਰ ਜਪ ਜਾਪੇ। ਇਹਦੇ ਨਾਲ ਕੀ ਹੋਵੇਗਾ, ਸਭ ਕਿਲ ਵਿਖ ਪਾਪ ਦੋਖ ਲੈ ਜਾਵੇ। ਜਿੰਨੇ ਕਰਮ ਸਾਡੇ ਪਏ ਨੇ ਫਲ ਦੇਣ ਵਾਲੇ, ਮਹਾਰਾਜ ਕਹਿੰਦੇ ਸਭ ਮਿਟ ਜਾਣੇ ਨੇ, ਇੱਕ ਵੀ ਨਹੀਂ ਰਹਿਣ। ਸੋ ਇਸ ਤਰ੍ਹਾਂ ਨਾਲ ਅੰਮ੍ਰਿਤ ਵੇਲੇ ਜਾਗਣਾ ਗੁਰੂ ਘਰ ਚ ਵਿਧਾਨ ਹੈ। ਪਿੰਨੀ ਰਹਿਣੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆ। ਉਹ ਬੀਬੀ ਜਾਗੀ, ਜਾ ਕੇ ਹੁਣ ਸੋਚਦੇ ਨੇ ਵੀ ਕੌਣ ਹੋਈ। ਕਹਿਣ ਲੱਗੇ ਸਾਡੇ ਘਰ ਚ ਤਾਂ ਜਾਗਣ ਵਾਲਾ ਕੋਈ ਹੈ ਹੀ ਨਹੀਂ, ਇਹ ਤਾਂ ਜਿਹੜੀ ਨਵੀਂ ਬੀਬੀ ਹੈ, ਨੋਹ ਹੈ ਸਾਡੀ ਲੱਗਦੀ, ਹੋ ਸਕਦਾ ਉਹ ਹੋਵੇ। ਆਪਨੇ ਮੰਜਾ ਜਿਹੜਾ ਸੀ ਉਹ ਤਾਂ ਛੱਡ ਦਿੱਤਾ, ਇੱਕ ਕੱਪੜਾ ਚੁੱਕ ਕੇ ਨੇੜੇ ਆ ਗਏ ਵੀ ਇਹ ਕੀ ਕਰਦੀ ਹੈ, ਦੇਖਾਂ ਤਾਂ ਸਹੀ ਮੈਂ। ਬੀਬੀ ਨੇ ਇਸ਼ਨਾਨ ਕਰਿਆ ਬਾਥਰੂਮ 'ਚ, ਉਹਦੇ ਬਾਅਦ ਆਪ ਬਾਹਰ ਆਏ, ਆਸਣ ਵਿਛਾਇਆ, ਖੁੱਲ੍ਹੇ ਥਾਂ 'ਤੇ ਚੌਂਕੜਾ ਮਾਰਿਆ, ਸਵੱਛ ਥਾਂ 'ਤੇ ਚੌਂਕੜਾ ਮਾਰ ਕੇ ਸਿੱਧੇ 90 ਡਿਗਰੀ ਜਿਹੜੀ ਹੁੰਦੀ ਹੈ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਆਪ ਐਂ ਬੈਠ ਗਏ। ਉਹਦੇ ਬਾਅਦ ਸਮਝ ਲਿਆ ਵੀ ਕੋਈ ਯੋਗ ਕਰ ਰਹੀ ਹੈ, ਕੋਈ ਸਾਧਨ ਕਰ ਰਹੀ। 2 ਘੰਟੇ ਇਸ ਤਰ੍ਹਾਂ ਬੈਠਣ ਤੋਂ ਬਾਅਦ ਆਪ ਫਿਰ ਉੱਠੇ, ਅਤੇ ਉੱਠ ਕੇ ਜਾ ਕੇ ਕਾੜਨੀ ਦੇ ਵਿੱਚੋਂ ਚਾਟੀ ਵਿੱਚ ਦੁੱਧ ਪਾਇਆ, ਮਧਾਣੀ ਉਹਦੇ ਵਿੱਚ ਪਾਈ, ਕੁੜ ਪਾਇਆ ਅਤੇ ਕੁੜ ਨੂੰ ਬੰਨਿਆ, ਨੇਤੀ ਦੇ ਪੀੜ੍ਹੀ ਡਾਹ ਕੇ ਬੈਠ ਕੇ ਪੀੜ੍ਹੀ 'ਤੇ ਨੇਤੀ ਖਿੱਚਣੀ ਸ਼ੁਰੂ ਕਰ ਦਿੱਤੀ। ਕਾਫ਼ੀ ਦੇਰ ਤੱਕ ਜਿਹੜਾ ਸੱਜਾ ਹੱਥ ਹੈ ਜਦੋਂ ਖਿੱਚਦੀ ਹੈ ਤਾਂ ਸਤਨਾਮ ਕਹਿੰਦੀ ਹੈ, ਜਦ ਖੱਬਾ ਖਿੱਚਦੀ ਹੈ ਵਾਹਿਗੁਰੂ ਕਹਿੰਦੀ ਹੈ। ਸਮਝ 'ਚ ਆ ਗਿਆ ਵੀ ਕੋਈ ਭਜਨ ਕਰਦੀ, ਅਤੇ ਅਜੇ ਸੁਣਦੇ ਹੀ ਨੇ। ਅਤੇ ਨਾਲ ਦੀ ਨਾਲ ਬੀਬੀ ਨੇ ਨਾਮ ਜਪਣ ਤੋਂ ਬਾਅਦ ਆਸਾ ਜੀ ਦੀ ਵਾਰ, ਜੋ ਉਸ ਵੇਲੇ ਕੇਵਲ ਸਲੋਕਾਂ ਅਤੇ ਪੌੜੀਆਂ ਦੀ ਸੀ, ਉਸ ਵੇਲੇ ਆਪਨੇ ਬੜੇ ਪਿਆਰ ਦੇ ਨਾਲ ਇਸ ਤਰ੍ਹਾਂ ਪੜ੍ਹਨਾ ਸ਼ੁਰੂ ਕਰ ਦਿੱਤਾ। ਪੜ੍ਹੋ ਸਾਰੇ। ਜਾਵਾਂ ਬਲਿਹਾਰ ਜੀ ਮੈਂ ਆਪਣੇ।
ध्यान नाल सुन लिया के बीबी पहला अपने गुरु का मंगल करती हुई कहती है कि बलिहारी गुरा अपने देवाड़ी सदवार जिन मानस ते देवते किए करत नाला की। ऐसे गुरु का जिक्र जिन्हें मनुख नू एक दम देवता बनाता ते देर भी कोई नहीं लगी। हौका आया भी शायद हुण मैनू कोई गुरु का भेत लग जाए। ये जिहड़ी लड़की है साडी नौ ए तो ही मैनू किसे गुरु का भेत लगे। अजे इन्हां सोचां दे विचे सी उसे वेले दूसरी धुन सुनाई दित्ती। बिना गुरां तों न मिटे दाग नेरा चंद पावे सौ चढ़े दे। ਜਿਵੇਂ ਛੁੱਟੜ ਤਿਲ ਹੁੰਦਾ ਇਸ ਤਰ੍ਹਾਂ ਦਾ ਹੁੰਦਾ ਜੀਵਨ। ਛੁੱਟੜ ਤਿਲ ਕਿਸਾਨ ਉਸ ਤਿਲ ਨੂੰ ਛੱਡਦਾ ਹੈ ਜਿਹਦੇ ਵਿੱਚ ਸੁਆਹ ਪੈ ਜਾਵੇ ਡੋਡੀਆਂ 'ਚ, ਉਹਨੂੰ ਫਿਰ ਡੰਗਰ ਚਾਰਨ ਵਾਲੇ ਮੁੰਡੇ ਡੰਡੇ ਮਾਰ ਮਾਰ ਕੇ ਤੋੜ ਦਿੰਦੇ ਨੇ। ਇਹੋ ਜਿਹਾ ਜੀਵਨ ਬੇਕੀਮਤ, ਕੁਛ ਵੀ ਕੀਮਤ ਨਾ ਹੋਈਏ ਤਾਂ ਕੌਡੀ ਦੀ ਕੀਮਤ ਤੋਂ ਵੀ ਘੱਟ ਹੋਇਆ। ਅਫਸੋਸ ਲੱਗਿਆ ਕਿ ਮਨਾ
ਨਗੁਰਾ ਰਹਿ ਕੇ ਤੇਰੀ ਤਾਂ ਜੀਵਨ ਤੇਰਾ ਤੇਰੀ ਕੀਮਤ ਇੰਨੀ ਕੁ ਹੈ ਜਿੰਨੀ ਬੁਆੜ ਤਿਲ ਦੀ ਹੁੰਦੀ ਹੈ। ਬਾਣੀ ਸੁਣੀ ਜਾਂਦਾ, ਪੌੜੀਆਂ 'ਚ ਆਈ ਜਾਂਦਾ ਗੁਰੂ ਬਾਰੇ, ਅਖੀਰ ਜਾ ਕੇ ਆਪਦੇ ਕੰਨਾਂ ਦੇ ਅੰਦਰ ਫਿਰ ਬਹੁਤ ਪ੍ਰਤੱਖ ਰੂਪ 'ਚ ਇਹ ਸ਼ਬਦ ਪਿਆ, ਗੁਰਬਿਨ ਗਿਆਨ ਨਾ ਹੋਵੇ ਪਿਆਰੇ। ਗਿਆਨ ਕਾ ਵਧਾ ਮੰਨ ਰਹੇ ਗੁਰਬਿਨ ਗਿਆਨ। ਇਸ ਤਰ੍ਹਾਂ ਕਾਫੀ ਦਰਵਾਸ ਆ ਗਿਆ ਕਿ ਇਹ ਬੀਬੀ ਤੋਂ ਮੈਨੂੰ ਕਿਸੇ ਪੂਰੇ ਗੁਰੂ ਦਾ ਪਤਾ ਲੱਗੂ। ਹੌਲੀ ਹੌਲੀ ਦਿਨ ਚੜ ਗਿਆ, ਪਸ਼ੂ ਤੁਰਨ ਲੱਗ ਗਏ, ਲੋਕਾਂ ਦੀ ਆਵਾਜਾਈ ਹੋ ਗਈ, ਪੈੜ ਚਾਲ ਹੋ ਗਈ, ਆਵਾਜ਼ ਮੱਧਮ ਹੋਣ ਲੱਗ ਗਈ। ਉਸ ਵੇਲੇ ਆਪ ਕੋਠੇ ਤੋਂ ਉਤਰ ਕੇ ਜਾ ਕੇ ਓਟੇ ਦੀ ਕੰਧ ਦੇ ਉੱਲੇ ਹੋ ਕੇ ਖੜ ਗਏ ਵੀ ਕਿਤੇ ਦੇਖ ਨਾ ਲਵੇ ਮੈਨੂੰ, ਐਸਾ ਨਾ ਹੋਵੇ ਪੜ੍ਹਨ ਤੋਂ ਬੰਦ ਹੋ ਜਾ। ਉਹਦੋਂ ਬਾਅਦ ਆਪਨੇ ਕਈ ਹੋਰ ਸ਼ਬਦ ਸੁਣੇ, ਕਾਇਆ ਆਰਣ ਮਨ ਵਿੱਚ ਲੋਹਾ ਪੰਚ ਅਗਨ ਤੇ ਤਲਾਕ ਰਹੀ। ਵਿਚਾਰ ਕਰਦੇ ਨੇ, ਵਿਦਵਾਨ ਸੀ, ਸਮਝ ਗਏ ਵੀ ਇਹ ਤਾਂ ਬਹੁਤ ਉੱਤਮ ਬਚਨ ਆ ਰਹੇ ਨੇ। ਅਖੀਰ ਉਹ ਬੀਬੀ ਨੇ ਦੁੱਧ ਰਿੜਕ ਲਿਆ, ਦੁੱਧ ਰਿੜਕਣ ਤੋਂ ਬਾਅਦ ਗੁੜ ਕੱਢਿਆ ਅਤੇ ਮੱਖਣ ਲਾਹਿਆ, ਮਧਾਣੀ ਤੋਂ ਲਾਇਆ ਅਤੇ ਰੱਖ ਦਿੱਤਾ, ਅਤੇ ਉਹਦੇ ਬਾਅਦ ਬਰਤਨ 'ਚ ਪਾ ਲਿਆ, ਲੱਸੀ ਵਗੈਰਾ ਢੱਕ ਦਿੱਤੀ। ਜਿਸ ਵਕਤ ਉੱਠਣ ਲੱਗੀ ਉਸ ਵੇਲੇ ਆਪਨੇ ਕੰਗੂਰਾ ਮਾਰਿਆ, ਦੇਖਿਆ ਵੀ ਕੋਈ ਬੰਦਾ ਖੜਾ ਹੈ ਪਿੱਛੇ, ਅਤੇ ਨਾਲ ਦੀ ਨਾਲ ਪਤਾ ਲੱਗ ਗਿਆ ਉਹਨਾਂ ਨੂੰ ਕਿ ਇਹ ਤਾਂ ਮੇਰੇ ਪਿਤਾ ਜੀ ਦੇ ਸਹੁਰਾ ਸਾਹਿਬ ਦੇ ਛੋਟੇ ਭਰਾ ਨੇ, ਇਹ ਵੀ ਪਿਤਾ ਦੇ ਯੋਗ ਨੇ। ਉਸ ਵੇਲੇ ਬਾਬਾ ਜੀ ਨੇ ਕਿਹਾ ਕਿ ਬੀਬਾ ਆਹ ਕਿਹਦੇ ਤੂੰ ਵਿਸ਼ਨ ਪਦੇ ਪੜੇ ਨੇ, ਕਿਸਦੇ ਨੇ ਇਹ ਜੋ ਤਾਂ ਬਚਨ ਪੜ੍ਹ ਕੇ ਪੜੇ ਨੇ, ਮੈਂ ਬੜੀ ਦੇਰ ਦਾ ਸੁਣਦਾ, ਇਹ ਕਿਹਦੇ ਨੇ? ਕਹਿਣ ਲੱਗੀ ਪਿਤਾ ਜੀ ਇਹ ਕੁਛ ਮੇਰੇ ਪਿਤਾ ਜੀ ਦੇ ਨੇ, ਕੁਛ ਮੇਰੇ ਪਿਤਾ ਜੀ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਸਾਰਾ ਸੰਸਾਰ ਜਾਣਦਾ, ਸੁਣਿਆ ਸੀ ਇਹਨਾਂ ਨੇ ਵੀ, ਇੱਕ ਵਾਰੀ ਵਾਹ ਵੀ ਪਿਆ ਸੀ, ਕੁਝ ਚੀਜ਼ਾਂ ਦੇ ਆਏ ਸੀ। ਤਾਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਵੀ ਸੀ ਕਿ ਇਹ ਖੱਤਰੀ ਦਾ ਆਪਾਂ ਕਰਜ਼ਾ ਦੇਣਾ, ਸਮਾਜ 'ਤੇ ਦੇਣਾ ਪੈਣਾ ਇਹਨੂੰ, ਵੀ ਗੁਰਗੱਦੀ ਇਹਦੇ ਹਿੱਸੇ ਆਉਣੀ ਆ। ਯਾਦ ਆ ਗਿਆ ਵੀ ਖੂਹ 'ਤੇ ਬੈਠੇ ਮੈਨੂੰ ਇੱਕ ਫਿਰ ਮਿਲੇ ਸੀ, ਬੜੀ ਮੇਰੀ ਮਾੜੀ ਕਿਸਮਤ ਹੈ, ਮੈਨੂੰ ਪਿੱਛੋਂ ਪਤਾ ਲੱਗਿਆ ਵੀ ਇਹ ਗੁਰੂ ਨਾਨਕ ਨੇ ਉਸ ਵੇਲੇ ਮੇਰੇ ਭਾਅ ਕਿਉਂ ਸੌਂ ਗਏ, ਅਤੇ ਜਿਸ ਵਕਤ ਗੁਰੂ ਨਾਨਕ ਸੀ ਇੰਨਾ ਵਚਨ ਕਹਿ ਕੇ ਕਹਿੰਦੇ ਬੀਬਾ ਹੁਣ ਗੁਰੂ ਨਾਨਕ ਕਿੱਥੇ ਨੇ? ਕਹਿਣ ਲੱਗੀ ਪਿਤਾ ਜੀ ਉਹ ਤਾਂ ਆਪਣੇ ਜੋਤ ਵਿੱਚ ਸਮਾ ਗਏ ਨੇ, ਬਾਕੀ ਉਹਨਾਂ ਦੀ ਜੋ ਗੁਰੂ ਜੋਤ ਹੈ ਉਹ ਮੇਰੇ ਪਿਤਾ ਜੀ ਵਿੱਚ ਪ੍ਰਵੇਸ਼ ਕਰ ਗਈ ਹੈ। ਕਹਿਣ ਲੱਗੀ ਅੰਗਦ ਜੀ ਵਿੱਚ? ਕਹਿੰਦੇ ਹਾਂ। ਕਹਿੰਦੇ ਬੇਟਾ ਮੈਨੂੰ ਉਹਨਾਂ ਕੋਲ ਲੈ ਚੱਲ।
ਉਹ ਕਹਿਣ ਲੱਗੀ ਦੇਖੋ ਪਿਤਾ ਜੀ, ਮੈਂ ਜਿੱਥੇ ਆਪਣੇ ਪਿਤਾ ਨੂੰ ਪਿਤਾ ਸਮਝਦੀ ਹਾਂ ਉੱਥੇ ਨਾਲ ਮੈਂ ਉਹਨਾਂ ਨੂੰ ਪੂਰਨ ਗੁਰੂ ਵੀ ਸਮਝਦੀ ਹਾਂ, ਅਤੇ ਮੈਂ ਉਹਨਾਂ ਦਾ ਬਚਣ ਵਾਲਾ ਤਾਂ ਦਿੱਤਾ, ਮੇਰਾ ਕੋਈ ਨਾ ਦੀਨ ਬਚਣਾ ਹੈ ਨਾ ਦੁਨੀਆ ਬਚਣੀ ਹੈ। ਸੋ ਸਮਰੱਥ ਨੇ, ਪਿਤਾ ਦੀ ਥਾਂ ਪਿਤਾ ਨੇ ਲੇਕਿਨ ਗੁਰੂ ਨੇ ਉਹ। ਮੇਰੇ ਪਿਤਾ ਜੀ ਨੇ ਜਦ ਮੈਨੂੰ ਵਿਦਾ ਕਰਿਆ ਉਸ ਵੇਲੇ ਇੱਕ ਬਚਨ ਕਿਹਾ ਸੀ ਕਿ ਬੀਬਾ ਦੇਖ ਤੇਰਾ ਘਰ ਅੱਗੇ ਤਿਆਰ ਹੈ, ਤੈਂ ਉਸ ਘਰ 'ਚ ਰਹਿਣਾ ਬਸਣਾ, ਸੁਖੀ ਰਹੀਂ ਦੁਖੀ ਰਹੀਂ ਇਹ ਤੇਰੇ ਕਰਮਾਂ ਦੀ ਖੇਡ ਹੈ, ਆਪੇ ਨਾ ਹੀ ਬਿਨਾਂ ਬੁਲਾਏ ਕਦੇ ਵੀ ਦੁੱਖ ਸੁੱਖ ਉਸ ਆਪਣੇ ਘਰ ਵਿੱਚ ਸਹਿਲ। ਸੋ ਪਿਤਾ ਜੀ, ਅਤੇ ਜੋ ਮੇਰੇ ਪਿਤਾ ਜੀ ਦਾ ਬਚਨ ਹੈ ਉਹ ਮੈਂ ਬਚਨ ਲੱਦ ਨਹੀਂ ਸਕਦੀ, ਜਦ ਤੱਕ ਮੈਨੂੰ ਉੱਥੋਂ ਸੁਨੇਹਾ ਨਹੀਂ ਆਉਂਦਾ ਉਹਨਾਂ 'ਚ ਨਹੀਂ ਮੈਂ ਜਾ ਸਕਦਾ। ਕਹਿਣ ਲੱਗੇ ਬੇਟਾ, ਮੈਂ ਵੀ ਤਾਂ ਤੇਰਾ ਕੁਛ ਲੱਗਦਾ ਹੀ ਹੋਊਗਾ। ਕਹੇ ਤੁਸੀਂ ਵੀ ਮੇਰੇ ਧਰਮ ਦੇ ਪਿਤਾ? ਕਹਿੰਦੇ ਚਲੋ ਅਤੇ ਮੇਰੇ ਨਾਲ ਚੱਲੋ, ਮੈਂ ਤਾਂ ਮੇਰੀ ਜਾਨ ਨਿਕਲ ਰਹੀ ਹੈ, ਮੇਰੀ ਹਾਲਤ ਜੋ ਹੈ ਉਹ ਇਸ ਵੇਲੇ ਇਹੀ ਜੀ ਹੈ। ਗਲਤੀ ਹੋ ਗਈ ਤੇਰੇ ਪਿਤਾ ਜੀ ਦੇ ਚਰਨਾਂ 'ਤੇ ਸੀਸ ਨਵਾ ਕੇ ਮੈਂ ਖਿਮਾ ਮੰਗਾਂਗਾ, ਮੈਨੂੰ ਬਚਾ ਲੈ, ਮੇਰੀ ਹਾਲਤ ਉਸ ਮੱਛੀ ਵਰਗੀ ਹੈ ਜਿਹੜੀ ਪਾਣੀ 'ਚੋਂ ਨਿਕਲ ਕੇ ਤੜਫ ਰਹੀ ਹੈ, ਕਿਰਪਾ ਕਰ। ਉਸ ਵੇਲੇ ਮਾਤਾ ਵੀ ਨਿਕਲੀ ਆਈ, ਸੱਸ ਉਹਨਾਂ ਦੀ, ਕਹਿਣ ਲੱਗੀ ਵੀ ਬੇਟੀ ਅਮਰੋ, ਇਹ ਤਾਂ 3 ਦਿਨ ਦੇ ਰੋ ਰਹੇ ਨੇ, ਕਿਸੇ ਨੂੰ ਇਹਨਾਂ ਦੇ ਦੁੱਖ ਦਾ ਪਤਾ ਨਹੀਂ ਲੱਗਿਆ, ਅਤੇ ਬੇਟਾ ਸਾਡੇ ਵੱਲੋਂ ਖੁਸ਼ੀ ਹੈ, ਅਤੇ ਅਸੀਂ ਤੂੰ ਜਾ ਉੱਥੇ। ਸੋ ਉਸ ਵੇਲੇ ਮੰਗਾ ਲਈ ਗਈ ਡੋਲੀ, ਡੋਲੀ ਦੇ ਵਿੱਚ ਬਿਠਾ ਕੇ ਬਾਬਾ ਜੀ ਨਾਲ ਤੁਰ ਪਏ, ਖਡੂਰ ਸਾਹਿਬ ਪਹੁੰਚ ਜਾਂਦੇ ਨੇ। ਕਹਿਣ ਲੱਗੀ ਦੇਖੋ ਮੇਰੇ ਪਿਤਾ ਜੀ, ਖਬਰ ਹੈ ਮੈਨੂੰ ਕੀ ਕਹਿਣ, ਤੁਹਾਨੂੰ ਦੁੱਖ ਹੋਏਗਾ,
ਤੇ ਦੂਸਰਾ ਉਹ ਕਿਸ ਭਾਵ ਦੇ ਵਿੱਚ ਨੇ, ਸਮਾਂ ਪਏ ਤੇ ਮੈਂ ਤੁਹਾਨੂੰ ਬੁਲਾ ਲਾਂਗੀ, ਤੁਸੀਂ ਇੱਥੇ ਬੈਠੋ। ਬੜੀ ਸਿਆਣੀ ਬਾਤ ਸੀ, ਸਿਆਣੀ ਲੜਕੀ ਸੀ, ਪਤਾ ਨਹੀਂ ਕੀ ਫੀਲ ਕਰਨ। ਸੋ ਉਸ ਵੇਲੇ ਆਪ ਚਲੇ ਜਾਂਦੇ ਨੇ ਤੇ ਜਾ ਕੇ ਜਿਸ ਵਕਤ ਮਹਾਰਾਜ ਦੇ ਸਾਹਮਣੇ ਹੋਈ, ਬੜੇ ਪਿਆਰ ਦੇ ਨਾਲ ਆਪ ਨੇ ਨਮਸਕਾਰ ਕਰੀ। ਉਹਨਾਂ ਨੇ ਪਹਿਲਾਂ ਹੀ ਸਵਾਲ ਕਰਿਆ, ਕਹਿੰਦੇ ਬੀਬਾ ਬਿਨ ਬੁਲਾਏ ਕਿਉਂ ਆ ਗਏ ਤੁਸੀਂ? ਸਾਡਾ ਤਾਂ ਵਚਨ ਸੀ ਕਿ ਬਿਨ ਬੁਲਾਏ ਤੁਸੀਂ ਆਉਣਾ ਨਹੀਂ। ਕਹਿਣ ਲੱਗੇ ਫਿਰ ਦੂਜੀ ਗੱਲ, ਜਦੇ ਹੀ ਕਹਿਣ ਲੱਗੇ ਫਿਰ ਜੇ ਤੁਸੀਂ ਆ ਗਏ ਸੀ ਜਿਹਨਾਂ ਨੂੰ ਨਾਲ ਲੈ ਕੇ, ਉਹਨਾਂ ਨੂੰ ਬਾਹਰ ਕਿਉਂ ਬਿਠਾਇਆ? ਜਾਓ ਲੈ ਕੇ ਆਓ ਉਹਨਾਂ ਨੂੰ। ਉਸ ਵੇਲੇ ਬੀਬੀ ਅਮਰੋ ਜਾਂਦੀ ਹੈ, ਜਾ ਕੇ ਬਾਬਾ ਜੀ ਨੂੰ ਲਿਆਉਂਦੀ ਹੈ। ਉਹ ਜਿਸ ਵਕਤ ਅੰਦਰ ਦਾਖਲ ਹੁੰਦੇ ਨੇ ਕਮਰੇ ਦੇ, ਤਾਂ ਗੁਰੂ ਮਹਾਰਾਜ ਨੇ ਕਿਹਾ ਵੀ ਇਸ ਵੇਲੇ ਸਾਕ ਸੰਬੰਧੀਆਂ ਦੇ ਹਿਸਾਬ ਨਾਲ ਕੁੜ ਮਾਰ ਰਹੇ ਨੇ, ਚਲੋ ਦੁਨੀਆਂਦਾਰੀ ਦੇ ਹਿਸਾਬ ਨਾਲ ਮੈਂ ਉੱਠ ਕੇ ਮਿਲਾਂ ਇਹਨਾਂ ਨੂੰ, ਕਿਉਂਕਿ ਰਿਸ਼ਤੇਦਾਰ ਭਾਈ ਭਰਾਵਾਂ ਦੇ ਮਨ 'ਚ ਹੁੰਦਾ ਸਾਡਾ ਹੀ ਹੈ। ਉਹਨਾਂ ਨੂੰ ਪਤਾ ਨਹੀਂ ਹੁੰਦਾ ਅੰਦਰਲੀ ਬਾਤ ਦਾ ਵੀ ਇਹ ਕਿੱਥੇ ਹੈ, ਕਿੱਡਾ ਕੁਛ ਹੈ, ਉਹ ਆਪਣੀ ਰਿਸ਼ਤੇਦਾਰੀ ਦੇ ਗਜ ਨਾਲ ਨਾਪਦੇ ਨੇ। ਸੋ ਉਸ ਵੇਲੇ ਜਿਸ ਵਕਤ ਮਹਾਰਾਜ ਉੱਠਣ ਲੱਗੇ, ਦੌੜ ਕੇ ਆਪ ਨੇ ਜਾ ਕੇ ਚਰਨ ਫੜ ਲਏ, ਪਾਤਸ਼ਾਹ ਮੈਂ ਰਿਸ਼ਤੇਦਾਰ ਬਣ ਕੇ ਨਹੀਂ ਆਇਆ, ਮੈਂ ਮੰਗਤਾ ਬਣ ਕੇ ਆਇਆ, ਮੈਂ ਪਿਆਸਾ ਖੂਹ ਦੇ ਕੋਲ ਆਇਆ, ਮੇਰੇ ਨੂੰ ਬਚਾ ਲਓ, ਕਿਰਪਾ ਕਰੋ ਮੇਰੇ ਉੱਤੇ, ਮੈਂ ਰਿਸ਼ਤੇਦਾਰ ਨਹੀਂ ਹਾਂ ਸੱਚੇ ਪਾਤਸ਼ਾਹ, ਮੈਂ ਕੁਛ ਲੈਣ ਆਇਆ ਤੁਹਾਤੋਂ, ਕਿਰਪਾ ਕਰੋ ਮੇਰੀ ਝੋਲੀ ਦੇ ਵਿੱਚ ਪਾ ਦਿਓ।
ਨਾਮ ਅਧਾਰਾ ਤੁਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸ ਪਾਤਸ਼ਾਹ ਮੈਂ ਕੁੜਮ ਬਣ ਕੇ ਨਹੀਂ ਆਇਆ ਮੈਂ ਰਿਸ਼ਤੇਦਾਰ ਬਣ ਕੇ ਨਹੀਂ ਆਇਆ ਮੈਂ ਤਾਂ ਤੇਰੇ ਦਰ ਦਾ ਮੰਗਤਾ ਬਣ ਕੇ ਚੌਲੀ ਲੈ ਕੇ ਤੇਰੇ ਦਰ 'ਤੇ ਆਇਆ ਕਿਰਪਾ ਕਰ ਮੈਨੂੰ ਖੈਰ ਪਾ ਦੇ ਉਸ ਵੇਲੇ ਗੁਰੂ ਮਹਾਰਾਜ ਕਹਿਣ ਲੱਗੇ ਬਾਬਾ ਅਮਰਦਾਸ ਇਹ ਬੜੀ ਕੀਮਤੀ ਚੀਜ਼ ਹੈ ਨਾਮ ਇੰਨਾ ਸੁਖਾਲਾ ਨਹੀਂ ਮਿਲਿਆ ਕਰਦਾ ਨਾਮ ਲੈਣ ਵਾਸਤੇ ਜੇ ਤੇਰਾ ਤੂੰ ਯਤਨਸ਼ੀਲ ਹੈ ਤਾਂ ਬੜੀ ਭਾਰੀ ਕੀਮਤ ਦੇਣੀ ਪੈਂਦੀ ਹੈ ਇਸ ਤਰ੍ਹਾਂ ਨਾਲ ਪਾਵਾ ਮਰਨਾ ਪੈਂਦਾ ਆਪਣੇ ਵੱਟੇ ਨਾਮ ਮਿਲਦਾ ਆਪ ਗਵਾਈ ਹੈ ਤਾਂ ਸਭ ਪਾਈ ਹੈ ਔਰ ਕੈਸੀ ਚਤਰਾਈ ਮੈਂ ਰਿਸ਼ਤੇਦਾਰ ਹਾਂ ਮੈਂ ਕੁੜਮਾ ਮੇਰੇ ਘਰ ਇਹਦੀ ਲੜਕੀ ਵਿਆਹੀ ਹੋਈ ਹੈ ਇਹ ਗੱਲਾਂ ਨਹੀਂ ਚੱਲਣੀਆਂ ਭਾਈ ਕਿਉਂਕਿ ਤੂੰ ਸੌਦਾ ਮੰਗਦਾ ਜਿਹੜਾ ਹੱਦ ਤੋਂ ਜ਼ਿਆਦਾ ਕੀਮਤੀ ਹੈ ਸਾਈ ਨਾਮ ਬੋਲ ਕੀਮ ਨਾ ਕੋਈ ਜਾਣ ਪਹਿਲਾਂ ਤਿਆਰ ਹੋ ਉਹਦੇ ਵਾਸਤੇ ਉਹ ਗੁਣ ਹੋਣੇ ਚਾਹੀਦੇ ਹੈ ਜਦ ਤੱਕ ਗੁਣ ਨਹੀਂ ਹੈ ਰਾਮ ਪਦਾਰਥ ਪਾਏ ਕੇ ਕਬੀਰਾ ਗਾਂਠ ਨਾ ਖੋਲ ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਬੋਲ ਚਾਰ ਵਾਰੀ ਲਿਖਤਾ ਵੀ ਇਹ ਤਾਂ ਔਖੀ ਚੀਜ਼ ਹੈ ਕੋਈ ਸਖਾਲੀ ਚੀਜ਼ ਨਹੀਂ ਹੈ ਜਿਹਨੇ ਇਸ ਜੀਵ ਨੂੰ ਪਰਮੇਸ਼ਰ ਬਣਾ ਦੇਣਾ ਹੈ ਕੁੱਲ ਦੁਨੀਆ ਦਾ ਮਾਲਕ ਬਣਾ ਦੇਣਾ ਹੈ ਕਿਤੇ ਉਹ ਛੋਟੀ ਜਿਹੀ ਚੀਜ਼ ਹੈ ਮੰਗਣ ਵਾਸਤੇ ਜਾਂਦਾ ਉਹ ਤਾਂ ਮਰਨਾ ਪੈਂਦਾ ਜਦ ਤੱਕ ਮੈਂ ਇਹਦੇ ਵਿੱਚ ਜਦ ਤੱਕ ਨਹੀਂ ਮਿਲਦਾ ਮੈਂ ਇਹਨੂੰ ਖਤਮ ਕਰਨਾ ਪੈਂਦਾ ਕਈ ਪ੍ਰੇਮੀ ਕਹੇ ਸਰੀਰ ਨਹੀਂ ਮਹਾਰਾਜ ਸਰੀਰ ਨਹੀਂ ਕਿਸੇ ਦਾ ਵੀ ਖਤਮ ਕਰਾਉਂਦੇ ਉਹ ਕਹਿੰਦੇ ਮੈਂ ਖਤਮ ਕਰੋ
ਜਿਹੜਾ ਤੇਰੇ ਅੰਦਰ ਮੈਂ ਭਾਵ ਹੈ ਇਹਨੂੰ ਖਤਮ ਕਰ, ਫੇਰ ਜਾ ਕੇ ਪਹਿਲਾਂ ਕਬੂਲ ਲੈ ਦਾਦਾ ਪਿਆਰਿਆ, ਤੈਨੂੰ ਨਾਮ ਦੀ ਦਾਤ ਮਿਲ ਜਾਏਗੀ। ਜੇ ਤੈਂ ਜਿਉਂਦਾ ਰਹਿਣਾ ਫਿਰ ਜਿਉਂਦਿਆਂ ਦਾ ਕੰਮ ਨਹੀਂ, ਇਹ ਤਾਂ ਮਰਿਆ ਹੋਇਆ। ਗੁਰੂ ਕੋਲ ਮਰ ਕੇ ਆਵੇ, ਮੈਂ ਨੂੰ ਮਾਰ ਕੇ ਆਵੇ, ਫਿਰ ਨਾਮ ਦੀ ਦਾਤ ਮਿਲਦੀ। ਕਹਿੰਦੇ ਬਾਬਾ ਅਮਰਦਾਸ, ਇਹ ਜੇ ਚੱਲਦਾ ਹੈ ਤਾਂ ਦੇਖ ਮੈਂ ਤੈਨੂੰ ਦੱਸਾਂ, ਪਹਿਲੀ ਗੱਲ ਪ੍ਰਤੀਤ ਦੀ ਹੁੰਦੀ ਹੈ। ਜਾ ਕੇ ਮਨ ਗੁਰ ਕੀ ਪ੍ਰਤੀਤ ਤਿਸ ਜਨ ਆਵੈ ਹਰ ਪ੍ਰ। ਗੁਰੂ ਅੰਗਦ ਸਾਹਿਬ ਮਹਾਰਾਜ, ਸਾਰੀ ਸੰਗਤ ਬੈਠੀ ਹੈ, ਕਹਿੰਦੇ ਕਿਉਂ ਭਾਈ ਬਾਲਾ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਨੌ ਅਖੰਡਾਂ ਸਾਰਿਆਂ ਦੀਪਾਂ ਦੇ ਅੰਦਰ ਗਏ, ਜਿੱਥੇ ਤੱਕ ਧਰਤੀ ਸੀ ਉੱਥੇ ਤੱਕ ਫਿਰੇ, ਤੁਸੀਂ ਗੁਰੂ ਨਾਨਕ ਨੂੰ ਕੀ ਸਮਝਦੇ ਰਹੇ? ਕਹਿਣ ਲੱਗੇ, ਸੱਚੇ ਪਾਤਸ਼ਾਹ ਉਹ ਤਾਂ ਬਹੁਤ ਉੱਚ ਕੋਟੀ ਦੇ ਸੰਤ ਸੀਗੇ। ਮਹਾਰਾਜ ਕਹਿੰਦੇ, ਤੂੰ ਸੰਤ ਹੋਇਆ ਭਾਈ। ਬਾਬਾ ਬੁੱਢਾ ਜੀ, ਤੁਸੀਂ ਗੁਰੂ ਨਾਨਕ ਪਾਤਸ਼ਾਹ ਨੂੰ ਕੀ ਸਮਝਦੇ ਰਹੇ? ਕਹਿੰਦੇ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਤਾਂ ਪੂਰਨ ਬ੍ਰਹਮ ਗਿਆਨੀ ਸੀਗੇ। ਕਹਿੰਦੇ, ਭਾਈ ਤੂੰ ਬ੍ਰਹਮ ਗਿਆਨੀ ਹੋਇਆ, ਅਤੇ ਭਾਈ ਭਗੀਰਥ ਜੀ, ਤੁਸੀਂ ਗੁਰੂ ਨਾਨਕ ਨੂੰ ਕੀ ਸਮਝਦੇ ਰਹੇ? ਕਹਿੰਦੇ, ਉਹ ਤਾਂ ਜੀ ਰੱਬ ਵਰਗੇ ਹੀ ਸੀ। ਕਹਿੰਦੇ, ਅੱਛਾ ਠੀਕ ਹੈ। ਸਾਰਿਆਂ ਨੇ ਪੁੱਛਿਆ ਵੀ ਸੱਚੇ ਪਾਤਸ਼ਾਹ ਆਪ ਵੀ ਦੱਸੋ ਨਾ ਵੀ ਆਪ ਗੁਰੂ ਨਾਨਕ ਪਾਤਸ਼ਾਹ ਨੂੰ ਕੀ ਸਮਝਦੇ ਰਹੇ, ਤਾਂ ਕਿ ਸਾਨੂੰ ਮੱਤ ਆਵੇ। ਉਸ ਵੇਲੇ ਮਹਾਰਾਜ ਚੁੱਪ ਕਰ ਗਏ। ਬੜਾ ਲੰਮਾ ਹੌਕਾ ਲੈਣ ਤੋਂ ਬਾਅਦ ਨੇਤਰਾਂ ਚੋਂ ਕੋਇਆਂ ਚੋਂ ਦੋ ਜਲ ਦੇ ਕਤਰੇ ਚੱਲ ਪਏ। ਜਿਸ ਵਕਤ ਆਪ ਬੋਲੇ, ਉਸ ਵੇਲੇ ਇਸ ਭਾਵ ਦਾ ਆਪ ਨੇ ਬਚਨ ਕੀਤਾ, ਗੁਰੂ ਜੋਤੀ ਆਪ ਇਹ ਆਏ ਸਨ। ਸਾਰਿਆਂ ਨੇ ਨਮਸਕਾਰ ਕਰ ਦਿੱਤੀ, ਕਿਉਂਕਿ ਚਾਰ ਨਿਸ਼ਚੇ ਹੁੰਦੇ ਨੇ ਗੁਰੂ ਬਾਰੇ। ਪਹਿਲਾ ਹੁੰਦਾ, ਮੇਰਾ ਗੁਰੂ ਜਿਹੜਾ ਹੈ ਉਹ ਬਹੁਤ ਉੱਚਾ ਸੰਤ ਹੈ। ਦੂਸਰਾ ਹੋਇਆ ਕਰਦਾ, ਸਾਰੇ ਸੰਤਾਂ ਤੋਂ ਚੰਗਾ ਸੰਤ ਹੈ। ਤੀਸਰਾ ਹੋਇਆ ਕਰਦਾ ਕਿ ਮੇਰਾ ਗੁਰੂ ਰੱਬ ਵਰਗਾ ਹੈ। ਚੌਥਾ ਹੋਇਆ ਕਰਦਾ, ਮੇਰਾ ਤਾਂ ਗੁਰੂ ਆਪ ਹੀ ਪਰਮੇਸ਼ਰ ਹੈ। ਸੋ ਜਦ ਤੱਕ ਇਹ ਪ੍ਰਤੀਤ ਨਹੀਂ ਨਾ ਆਉਂਦੀ, ਗੁਰੂ ਤੇ ਪਰਮੇਸ਼ਰ ਵਿੱਚ ਭੇਦ ਸਮਝਦਾ ਨਹੀਂ ਜਿਗਿਆਸੂ ਤਰਿਆ ਕਰਦਾ। ਗੁਰੂ ਤੇ
परमेश्वर इको ही ने, दो नहीं है, वह साकार रूप है उहदा, वह निराकार है। दूसरा भाई प्रेमिया परमेश्वर ते भरोसा, कहा जा भरोसा होना चाहिए वाहगुरु ते। असीं कहिंदे आ सारे वाहगुरु असीं सब मानते हाँ रब नूं, महाराज कहिंदे नहीं मानते, जे तुसीं मानते हो ना कोई दुख ना होवे, कोई तोटा ना होवे, कोई घाटा ना होवे, कोई शिकवा ना होवे, कोई हौल ना पवे, ना फ्रस्ट्रेशन होवे। कहिंदे जिहड़ा परमेश्वर उहदे उत्ते पहला नेचा लियाओ बई वाहगुरु जय जय पेखो तय हजूर दूर कते ना जाए, एक लाइन मैं बोली है तो एहदे उत्ते कोशिश करो बई एहदी गल दे उत्ते भरोसा लियाउणा है। जय जय पेखो तय हजूर, जिधर मैं देखदा वह हाजिर है। कहिंदे दूर नहीं हो जांदा, रब रहा सर्वत्र मैं ते मन तिसे ते आई, वह सारयां दे अंदर रविया होया उहदा ध्यान कर। एक बारी एक महात्मा दो चेले सी उहदे, एक तां बहुत गल्लां बातां च होशियार सी, एक बेचारा सेवा करदा हुंदा। महात्मा दा जिहड़ा निगाह सी उह जिहड़ा थोड़ा बोलदा सी उहदे वल सी, गल्लां बातां वाला। कहिंदे इह नहीं जिगिआसुआं नूं तार सकदा, इह बातां चीतां दा खांदा। उस वेले संगत बुला ली, कहण लगे भाई प्रेमियो असीं शरीर छड्डणा है, ते आए दो मुखी चेले ने साडे, तुसीं वी सारे इहनां दे बारे कहिंदे रहिंदे हो, आओ अज इहनां नूं आपां परत्या के देखदे आ। कहिंदे सुणो बई भाईओ, मैं गद्दी देनी है अपनी, पर उहनूं देनी है जिहड़ा आ दो कबूतर ने, कबूतर दा गल घुट के छेती तो छेती लियावे, शर्त इह है वी उत्थे देखण वाला कोई ना होवे। जिहड़ा गल्लां बातां करदा सी उह तां इकदम हथ कढ ले उहने, ਬਈ ਹੁਣੇ ਫੜ ਕੇ ਨੱਠ ਚੱਲੀਏ, ਹੁਣੇ ਲਿਆਉਂਦੇ ਆ ਤਾਂ ਮਾਮੂਲੀ ਗੱਲ ਹੈ, ਕੋਠੇ ਦੇ ਵਿੱਚ ਪਿੱਛੇ ਕਿਹੜਾ ਦੇਖਦਾ, ਉਹਦੇ ਪਿੱਛੇ ਗੰਨੇ ਦਾ ਖੇਤ ਹੈ ਵੀ ਉੱਥੇ ਦੇਖਣ ਵਾਲਾ ਹੀ ਨਹੀਂ ਕੋਈ। ਕਹਿੰਦਾ ਸਕਿੰਟ ਆ ਬਸ, ਪੈਰਾਂ ਦੀ ਚਲਾਕੀ ਚਾਹੀਦੀ ਹੈ। ਉਹ ਤਾਂ ਰੈਲੀ ਰੇਸ ਮੰਗਣ ਤਿਆਰ ਹੋ ਗਿਆ। ਦੂਆ ਜਿਹੜਾ ਸੀ ਉਹਨੇ, ਮਹਾਤਮਾ ਨੇ ਕਿਹਾ ਵੀ ਤੂੰ ਵੀ ਚੱਕ ਲੈ, ਉਹ ਅਜੇ ਉੱਥੇ ਹੀ ਖੜਾ ਹੈ, ਅਤੇ ਜਾ ਕੇ ਮਾਰ ਕੇ ਲਿਆ ਕੇ ਸਿੱਟ ਵੀ ਦਿੱਤਾ। ਕਹਿੰਦਾ ਲਓ ਮਹਾਰਾਜ। ਜਿਹੜਾ ਦੂਸਰਾ ਸੀ ਉਹ ਸਾਰਾ ਹੀ ਦਿਨ ਨਾ ਆਇਆ, ਆਥਣੇ ਜਦ ਆਇਆ ਤਾਂ ਜਿਉਂਦਾ ਹੀ ਕਬੂਤਰ ਮਹਾਤਮਾ ਨੂੰ ਦੇਤਾ। ਕਹਿੰਦੇ ਕਿਉਂ ਬਈ ਪ੍ਰੇਮੀਆ, ਹੁਣ ਮੇਰੀ ਸ਼ਰਤ ਦੇ ਮੁਤਾਬਕ ਤਾਂ ਫਿਰ ਜਿਹੜਾ ਮਾਰ ਲਿਆ ਆ ਪਹਿਲਾਂ ਉਹੀ ਬੈਠਿਆ ਨਾ ਸਾਡੀ ਗੱਦੀ 'ਤੇ, ਪਰ ਪ੍ਰੇਮੀਆ ਤੂੰ ਕਿਉਂ ਨਹੀਂ ਮਾਰ ਕੇ ਲਿਆ? ਕਹਿੰਦਾ ਮਹਾਰਾਜ ਮੈਂ ਕੋਠੇ ਦੇ ਪਿੱਛੇ ਗਿਆ ਸੀ, ਉਹ ਗੰਨੇ ਦੇ ਵਿੱਚ ਮੈਂ ਵੜਿਆ, ਉੱਥੇ ਟਿੱਡੀਆਂ ਦੇਖਦੀਆਂ ਸੀ, ਉੱਪਰ ਛਾਲਾਂ ਮਾਰਦੀਆਂ ਸੀ। ਕਹਿੰਦਾ ਫਿਰ ਮੈਂ ਪਰੇ ਜੰਗਲ ਚਲਿਆ ਗਿਆ, ਉੱਥੇ ਜਦ ਮੈਂ ਆਲਾ ਦੁਆਲਾ ਦੇਖਿਆ ਮੈਂ ਕੀ ਦੇਖਦਾ, ਉੱਤੇ ਚਿੜੀਆਂ ਗਟਾਰਾਂ ਬੈਠੀਆਂ ਨੇ, ਕੌਮ ਬੈਠੇ ਨੇ, ਉਹ ਸਾਰੇ ਹੀ ਮੇਰੇ ਵੱਲ ਦੇਖਦੇ ਸੀ। ਫਿਰ ਮਹਾਰਾਜ ਮੈਂ ਅੱਗੇ ਚਲਿਆ ਗਿਆ ਬੜੇ ਡੂੰਘੇ ਟੋਇਆਂ ਦੇ ਵਿੱਚ, ਉੱਥੇ ਜਦ ਮੈਂ ਗਿਆ ਤਾਂ ਮੈਂ ਕਿਹਾ ਵੀ ਇੱਥੇ ਨਹੀਂ ਕਿਸੇ ਨੇ ਦੇਖਣਾ। ਕਹਿੰਦਾ ਉੱਥੇ ਮੈਂ ਇਹਦੇ ਵੱਲ ਦੇਖਦਾ ਸੀ, ਇਹ ਮੇਰੇ ਵੱਲ ਦੇਖਦਾ ਸੀ, ਤੁਸੀਂ ਕਿਹਾ ਸੀ ਉੱਥੇ ਮਾਰੀ ਜਿੱਥੇ ਕੋਈ ਦੇਖਣ ਵਾਲਾ ਨਾ ਹੋਵੇ। ਕਹਿੰਦਾ ਮਹਾਰਾਜ ਫਿਰ ਮੈਂ ਆਪਣੀਆਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਜਦ ਇਸ ਨੂੰ ਦੇਖਿਆ ਵੀ ਹੁਣ ਕੋਈ ਦੇਖਦਾ ਤਾਂ ਨਹੀਂ ਹੈ, ਫਿਰ ਮੈਨੂੰ ਤੁਹਾਡਾ ਵਚਨ ਯਾਦ ਆ ਗਿਆ, ਵੇਖਤ ਸੁਣਤ ਸਦਾ ਹੈ ਸੰਗੇ ਮੈਂ ਮੂਰਖ ਜਾਂਦਿਆਂ ਕਿ ਪੇਖਤ ਸੁਨਤ ਸਦਾ ਹੈ ਸੰਗੇ।
ਉਹਦਾ ਕਦੇ ਦੂਰ ਹੁੰਦਾ ਹੀ ਨਹੀਂ ਹੈ। ਗਹਿ ਗਏ ਪੇਖੋ ਤੈ ਹਦੂਰ ਦੂਰ ਕਤੇ ਨਾ ਜਾਈ, ਰਬ ਰਿਹਾ ਸਰਵਤਰ ਮੈਂ ਮਨ ਤਿਸੇ ਤਿਆਈ। ਈ ਤੂਤ ਨਹੀਂ ਵਿਛੜੈ ਸੋ ਸੰਗੀ ਗਨੀਐ, ਬਿੰਦ ਜਾਏ ਜੋ ਨਿਨਖਵੈ ਸੋ ਅਲਪ ਸੁਖ ਪਨੀਐ। ਕਹਿੰਦਾ ਮਹਾਰਾਜ ਉਹ ਤਾਂ ਫਿਰ ਜਾਂਦਾ ਹੀ ਨਹੀਂ ਕਿਤੇ। ਜਦ ਮੈਂ ਆਪਣੀਆਂ ਅੱਖਾਂ 'ਤੇ ਪੱਟੀ ਬੰਨ ਲਈ ਅਤੇ ਫਿਰ ਮੈਂ ਵਿਚਾਰ ਕਰੀ ਵੀ ਹੁਣ ਤਾਂ ਨਹੀਂ ਕੋਈ ਦੇਖਦਾ, ਫਿਰ ਤੁਹਾਡਾ ਬਚਨ ਆ ਗਿਆ ਵੀ ਵਾਹਿਗੁਰੂ ਤਾਂ ਕੋਈ ਥਾਂ ਨਹੀਂ ਜਿੱਥੇ ਉਹ ਨਹੀਂ ਦੇਖਦਾ, ਉਹ ਤਾਂ ਹਰ ਥਾਂ ਦੇ ਉੱਤੇ ਦੇਖਦਾ, ਕੋਈ ਥਾਂ ਐਸਾ ਨਹੀਂ ਹੈ, ਹਰ ਥਾਂ ਦੇ ਉੱਤੇ ਹੈ। ਕਹਿੰਦਾ ਮਹਾਰਾਜ ਫਿਰ ਮੈਂ ਦੁਨੀਆਂ 'ਚ ਕਿੱਥੇ ਥਾਂ ਪਾਲਦਾ ਜਿੱਥੇ ਕੋਈ ਨਾ ਦੇਖਦਾ, ਇਸ ਕਰਕੇ ਮੈਨੂੰ ਥਾਂ ਲੱਭੀ ਨਹੀਂ। ਆਹ ਫੜੋ ਆਪਣਾ ਕਬੂਤਰ। ਕਿਉਂ ਸਾਧ ਸਿੰਘ ਜੀ, ਹੁਣ ਤੁਸੀਂ ਫੈਸਲਾ ਕਰੋ। ਐ ਪ੍ਰੇਮੀ ਦੇ ਤਾਂ ਨੇਤਰ ਬੰਦ ਨੇ, ਅੰਨਾ ਹੈ ਇਹ, ਇਹਨੂੰ ਨਹੀਂ ਪਤਾ ਹੈ ਵੀ ਵਾਹਿਗੁਰੂ ਨਾਲ ਹੈ। ਐ ਪ੍ਰੇਮੀ ਦੇ ਨੇਤਰ ਖੁੱਲ੍ਹੇ ਨੇ, ਇਹਨੂੰ ਪਰਮੇਸ਼ੁਰ ਹਰ ਥਾਂ ਦੇ ਉੱਤੇ ਹਾਜ਼ਰ ਨਜ਼ਰ ਆਉਂਦਾ। ਸੋ ਉਹ ਪ੍ਰਵਾਨ ਹੋ ਗਿਆ ਕਿਉਂਕਿ ਉਹਦਾ ਨਿਸ਼ਚਾ ਵਾਹਿਗੁਰੂ 'ਤੇ ਸੀ। ਸੋ ਗੁਰੂ ਅੰਗਦ ਪਾਤਸ਼ਾਹ ਕਹਿਣ ਲੱਗੇ, ਬਾਬਾ ਅਮਰ ਦੇਵ, ਇਹ ਵਿਸ਼ਵਾਸ ਗੁਰੂ 'ਤੇ ਹੋਣਾ ਚਾਹੀਦਾ ਵੀ ਹਰ ਵਕਤ ਅੰਦਰ ਬਾਹਰ, ਸੋ ਅੰਤਰ ਸੋ ਬਾਹਰ ਅਨੰਤ, ਘੱਟ ਘੱਟ ਵਿਆਪ ਰਿਹਾ ਭਗਵੰਤ, ਤਰਨ ਮਾਹੇ ਆਕਾਸ਼ ਪਿਆਲ, ਸਰਵ ਲੋਕ ਪੂਰਨ ਪ੍ਰਤਿਭਾ, ਬਨ ਤਿੰਨ ਪਰਬਤ ਹੈ ਪਾਰ ਬ੍ਰਹਮ, ਜੈਸੀ ਆਗਿਆ ਤੈਸਾ ਕਰਮ, ਪੌਣ ਪਾਣੀ ਵੈ ਸੰਤਨ ਮਾਹੇ, ਚਾਰ ਕੁੰਟ ਦੈਤ ਸੇ ਸਮਾਏ, ਤਿਸ ਤੇ ਭਿੰਨ ਨਾਹੀ ਕੋ ਥਾਂ, ਗੁਰ ਪ੍ਰਸ਼ਾਦ ਨਾਨਕ ਸੁਖ। ਵੀ ਉਸ ਤੋਂ ਤਾਂ ਕੋਈ ਭਿੰਨ ਹੈ ਹੀ ਨਹੀਂ ਜਗ੍ਹਾ, ਇੰਨਾ ਨੇਚਾ ਹੋਵੇ ਤਾਂ ਪਿਆਰਿਆ ਨਾਮ ਚੱਲਿਆ ਕਰਦਾ। ਫਿਰ ਆਦਮੀ ਨੂੰ ਪਤਾ ਹੈ ਵੀ ਮੈਨੂੰ ਵਾਹਿਗੁਰੂ ਦੇਖਦਾ, ਮੈਂ ਉਹੀ ਵਾਹਿਗੁਰੂ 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 ਕਰਦਾ ਅਤੇ ਵਾਹਿਗੁਰੂ ਜੀ ਤਾਂ ਮੈਨੂੰ ਦੇਖ ਰਹੇ ਨੇ ਵੀ ਇਹ ਤਾਂ ਨੱਠਿਆ ਫਿਰਦਾ, ਇਹ ਜੀਵ ਇਹ ਜੀ ਹਿਲਦੀ ਹੈ ਅਤੇ ਜਿਹਨੇ ਨਾਮ ਜਪਣਾ ਹੈ ਉਹ ਤਾਂ ਦੌੜਿਆ ਫਿਰਦਾ, ਛਲਾਂਗਾ ਮਾਰਦਾ ਫਿਰਦਾ, ਕਦੇ ਉੱਧਰ ਕਦੇ ਉੱਧਰ। ਕਹਿੰਦੇ ਇਹ ਨੇਚਾ ਹੋਣਾ ਚਾਹੀਦਾ। ਤੀਸਰਾ ਹੈ ਮੰਤਰ 'ਤੇ ਨੇਚਾ। ਚੌਥਾ ਹੈ ਦੁੱਖ ਵਿੱਚ ਸਮ ਰਹਿਣਾ, ਦੁੱਖ ਆ ਜੇ ਸੁੱਖ ਆ ਜੇ। ਧਰਮ ਦਾ ਧਾਰਨੀ ਹੋਣਾ, ਦਸ ਗੁਣ ਹੁੰਦੇ ਨੇ ਧਰਮ ਦੇ, ਦਸੇ ਗੁਣ ਧਾਰਨ ਕਰਕੇ ਰੱਖੇ। ਸੋ ਇਸ ਤਰ੍ਹਾਂ ਦੇ ਨਾਲ ਬੜੇ ਵਿਸਥਾਰ ਦੇ ਨਾਲ ਮਹਾਰਾਜ ਜੀ ਦੱਸ ਰਹੇ ਨੇ। ਹੁਣ ਕਿਉਂਕਿ ਸਮਾਂ ਜਾਤ ਨਹੀਂ ਦਿੰਦਾ, ਇੱਥੇ ਹੀ ਮੈਂ ਸਮਾਪਤ ਕਰਦਾ। ਕੱਲ੍ਹ ਨੂੰ ਇਸ 'ਤੇ ਅੱਗੇ ਇਹ ਬੰਦਗੀ ਕਰਨ ਵਾਲੇ, ਨਾਮ ਜਪਣ ਵਾਲੇ ਖਾਸ ਧਿਆਨ ਦੇ ਕੇ ਵਚਨ ਸੁਣ ਲੈਣ, ਕਿਉਂਕਿ ਉਹਨਾਂ ਨੂੰ ਬੜੀ ਇਹ ਸ਼ਿਕਾਇਤ ਰਹਿੰਦੀ ਹੈ ਬਈ ਜੀ ਬਾਣੀ 'ਚ ਮਨ ਨਹੀਂ ਲੱਗਦਾ, ਨਾਮ ਤਾਂ ਜਪੇ ਨਹੀਂ ਹੁੰਦਾ, ਰਸ ਨਹੀਂ ਆਉਂਦਾ, ਰਸ ਕਿਵੇਂ ਨਹੀਂ ਆਉਂਦਾ, ਕਿਉਂਕਿ ਰਹਿਤਾ ਨਹੀਂ ਰੱਖਦਾ। ਇਹ ਬਾਹਰਲੀਆਂ ਰਹਿਤਾਂ ਨਹੀਂ ਕੁਛ ਕਰਦੀਆਂ, ਅੰਦਰਲੀ ਰਹਿਤ ਬੜੀ ਜ਼ਰੂਰੀ ਹੈ ਨਾਮ ਜਪਣ ਵਾਸਤੇ। ਜਦ ਤੱਕ ਅਸੀਂ ਅੰਦਰਲੀ ਰਹਿਤ ਨਹੀਂ ਰੱਖਦੇ, ਸਾਡੀ ਪਰਮੇਸ਼ੁਰ ਨਾਲ ਬਣ ਨਹੀਂ ਆਉਂਦੀ। ਸੋ ਇਹਦੀ ਵਿਚਾਰ ਮਹਾਰਾਜ ਨੇ ਚਾਹਿਆ ਤਾਂ ਕੱਲ੍ਹ ਨੂੰ ਆਪਾਂ ਮਹਾਰਾਜ ਇਕੱਠੇ ਕਰਨ, ਫਿਰ ਆਪਾਂ ਸੰਗਤ ਦੇ ਰੂਪ 'ਚ ਬੈਠੀਏ। ਹੁਣ ਕਿਉਂਕਿ ਸਮਾਂ ਜਾਤ ਨਹੀਂ ਹੁੰਦਾ, ਮੈਂ ਇੱਥੇ ਸਮਾਪਤ ਕਰਦਾ। ਹੁਣ ਸਾਰੇ ਪ੍ਰੇਮੀ ਜਿੰਨੇ ਵੀ ਬੈਠੇ ਨੇ, ਆਨੰਦ ਸਾਹਿਬ 'ਚ ਬੋਲ ਕੇ ਭਾਈ ਆਪਣੀ ਰਸਨਾ ਪਵਿੱਤਰ ਕਰ ਲਓ। ਬਾਕੀ ਇੱਕ ਬੇਨਤੀ ਮੈਂ ਕਰਨੀ ਹੈ, ਉਹ ਰੋਜ਼ ਕਰਦੇ ਨੇ, ਉਹ ਇਹ ਹੈ ਕਿ ਜਦ ਤੱਕ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਨਾ, ਉਸ ਵੇਲੇ ਇੱਕ ਕੰਮ ਤਾਂ ਅਸੀਂ ਕਰ ਸਕਦੇ ਹਾਂ, ਜੇ ਜਾਣਾ ਹੋਵੇ ਅਰਦਾਸ ਕਰਕੇ ਆਗਿਆ ਲੈ ਸਕਦੇ ਹਾਂ ਵੀ ਸੱਚੇ ਪਾਤਸ਼ਾਹ ਮੈਨੂੰ ਆਹ ਬੜਾ ਜ਼ਰੂਰੀ ਕੰਮ ਹੈ ਅਤੇ ਕਿਰਪਾ ਕਰ ਮੈਨੂੰ ਆਗਿਆ ਦੇ ਕਿ ਮੈਂ ਮੇਰੀ ਪਿੱਠ ਹੋਊਗੀ ਤੁਹਾਡੇ ਵੱਲ ਜਾਂ ਮੈਂ ਜਾਣਾ ਅਤੇ ਅਵੱਗਿਆ ਕਰੂੰਗਾ ਕਿ ਤੁਸੀਂ ਇਸ ਵੇਲੇ ਪ੍ਰਕਾਸ਼ਮਾਨ ਹੋ ਅਤੇ ਮੈਂ ਬੇਅਦਬੀ ਕਰਕੇ ਪਿੱਠ ਦੇ ਰਿਹਾ। ਉਹੋ ਜਿਹਾ ਹਾਲਤ ਹੋ ਜੇ, ਕਿਸੇ ਨੇ ਸੇਵਾ 'ਤੇ ਜਾਣਾ, ਕਿਸੇ ਨੇ ਹੋਰ ਕਰਨਾ, ਉਹ ਆਗਿਆ ਲੈ ਕੇ ਜਾ ਸਕਦਾ। ਜਿਹੜਾ ਐਵੇਂ ਹੀ ਜਾਣਾ ਉਹ ਤਾਂ ਦਿਨ ਸਾਡੇ ਲੰਘਦੇ ਹੀ ਜਾਂਦੇ ਆ, ਤੁਸੀਂ ਤਾਂ ਇੱਥੇ ਨੇੜੇ ਤੇੜੇ ਜਾਣਾ, ਅਸੀਂ 83 ਕਿਲੋਮੀਟਰ 'ਤੇ ਜਾਣਾ। ਹਨੇਰਾ ਹੋ ਜਾਂਦਾ, ਲਾਈਟਾਂ ਚਮਕਦੀਆਂ ਨੇ, ਦੂਰ ਜਾਂਦੇ ਹਾਂ ਸਪੀਡ ਘੱਟ ਜਾਂਦੀ ਹੈ, ਲੇਕਿਨ ਜਦ ਤੱਕ ਮਹਾਰਾਜ ਜੀ ਦਾ ਪ੍ਰਕਾਸ਼ ਹੈ ਜਦ ਤੱਕ ਅਰਦਾਸ ਨਹੀਂ ਹੁੰਦੀ, ਪਿੱਠ ਦੇ ਕੇ ਜਾਣਾ ਬੜਾ ਔਖਾ ਹੈ। ਇਸ ਕਰਕੇ ਪਿੱਠ ਨਾ ਦਿਆ ਕਰੋ ਗੁਰੂ ਨਾਨਕ ਪਾਤਸ਼ਾਹ ਨੂੰ, ਸਨਮੁਖ ਰਿਹਾ ਕਰੋ। ਵਚਨ ਮੁੱਕ ਜਾਣਗੇ, ਥੋੜ੍ਹਾ ਜਿਹਾ ਹੋਰ 10 ਮਿੰਟ ਲਾ ਦੇਣਗੇ, ਕੋਈ ਫਰਕ ਨਹੀਂ ਪੈਂਦਾ, ਪਰ ਉਹ ਜਿਹੜਾ ਪਿੱਠ ਦੇ ਕੇ ਜਾਂਦੇ ਹਾਂ ਉਹਦੇ ਨਾਲ ਬਹੁਤਾ ਫਰਕ ਪੈ ਜਾਂਦਾ। ਇਸ ਕਰਕੇ ਜਦ ਤੱਕ ਅਰਦਾਸ ਹੋ ਕੇ ਗੁਰੂ ਮਹਾਰਾਜ ਦੀ ਸਵਾਰੀ ਨਾ ਜਾਵੇ, ਜਦ ਤੱਕ ਨਜ਼ਰ ਆਉਂਦੀ ਹੈ ਉਹਨਾਂ ਚਿਰ ਖੜੋ, ਫਿਰ ਉਹਦੇ ਬਾਅਦ ਮਸਤਕ ਨਵਾ ਕੇ ਮੱਥਾ ਟੇਕ ਕੇ ਫਿਰ ਆਪ ਜਾਇਆ ਕਰੋ ਅਤੇ ਨਾਲ ਕਿਹਾ ਕਰੋ ਵੀ ਸੱਚੇ ਪਾਤਸ਼ਾਹ ਹੁਣ ਆਗਿਆ ਦੇ ਅਸੀਂ ਆਪਣੇ ਘਰਾਂ ਨੂੰ ਜਾਈਏ, ਕਾਰੋਬਾਰ ਜੋ ਤੈਂ ਸਾਨੂੰ ਦਿੱਤਾ ਹੋਇਆ ਉਹਦਾ ਅਸੀਂ ਉਹਦੀ ਖਬਰ ਸਾਰ ਲਈ। ਸੋ ਇਸ ਤਰ੍ਹਾਂ ਉੱਠਿਆ ਨਾ ਕਰੋ, ਵਿਆਦ ਵੀ ਹੋ ਜਾਂਦੀ ਹੈ। ਰਾਮ ਕਲੀ ਮਹਲਾ ਤੀਜਾ, ਆਨੰਦ ਕਿਉਂ ਕਰ ਸਤਿਗੁਰ ਪ੍ਰਸਾਦ।